तेरे कवन कवन गुण कह कह गावा। तू साहिब गुणी निधाना तुमरी महिमा वर्ण न साकूं। तू ठाकर उच भगवाना बेशुमार अथा अगणत तोले। ज्यों बुलावो त्यों नानक दास बोले। ज्यों बुलावो त्यों नानक दास बोले। जोगो जोग टल चबर शतर तख दे मालक। लोक परलोक के सहायक हाजिर नाजिर दसां पातशाहियां दे सरूप साहिब श्री गुरु ग्रंथ साहिब जी महाराज तिन्हां दे पवित्र चरणां विच संगरान दा पवित्र दिहाड़ा मनाउण वास्ते सिख धर्म की जो मत मर्यादा चली आ रही है उहदे अनुसार बारह माह जी का पाठ किया गया। उपरंत मर्यादा के अनुसार आज सारे सिख धर्म के विश्व के अंदर इस पवित्र दिहाड़े नूं बड़ी श्रद्धा के नाल लोग मना रहे हैं। तो इस पवित्र स्थान पर भी पिछलिया महीनों की तरह इस बार भी श्रद्धा के नाल संगरान के दिहाड़े नूं मनाउण वास्ते संगत एकत्र हुई है। जीवन के मिले सवासा नूं सफल करन वास्ते अपने तन के सुखां नूं प्राप्त करन वास्ते मन की शांति प्राप्त करन वास्ते मन दीआं इच्छावां नूं लै के मनुख धार्मिक स्थानां ते जांदा है और अपनी इच्छा के मुताबक ही गुरुआं पीरां दे अगे अरदास बेनती मनुख की हुंदी है। भावना वाले गुरमुखां की अरदास बेनती संपूर्ण हो जाती है। जिन्हां दे विच कोई कमी होवे अरदास विच कमी होवे जां कोई होर किसी ढंग तरीके दे नाल गुरमत के अनुसार मनुख के अंदर कमी होवे उन्हां दीआं अरदासां अधूरियां भी रह जांदियां। ये जरूरी नहीं कि गुरु अरदास सुनदा नहीं। ये जरूरी नहीं है कि इत्थे इस स्थान ते शक्ति नहीं है। जरूरी नहीं है कि गुरु ग्रंथ साहिब जी महाराज एक कागज़ ते लिखे हुए अक्षर ने। साहिब श्री गुरु गोबिंद सिंह साहिब जी महाराज ने इस नूं अपना पवित्र स्वरूप दसिया है। जिस तरह मेरा शरीर है साहिब गुरु गोबिंद सिंह साहिब कहिंदे मेरा शरीर ही इस नूं मानना। और गुरु ग्रंथ साहिब जी के कथन अनुसार पोथी परमेश्वर का थान गुरबाणी परमेश्वर का शरीर है। जिहड़े भी पुरख भावना के नाल गुरु ग्रंथ साहिब जी के चरणों में आ के अरदास बेनती तनो मनो करते हैं उन्हां दी संपूर्ण हुंदी है। बहुत सारे गुरसिखां दी अरदास सिख के अंदर कमी ना कोई होवे तां सिख की अरदास कदी वृथी नहीं जाती। महाराजा रणजीत सिंह मुल्तान का किला फतेह नहीं हुंदा सी। उस किले नूं फतेह करन वास्ते उन्हें बहुत बारी कोशिश की पर फतेह ना होया। जदों इस बार चलिया रस्ते भी दरिया के कंढे ते एक छोटा जिहा गुरद्वारा सी, छोटा जिहा कमरा सी। उस कमरे के छोटा जिहा साहिब श्री गुरु ग्रंथ साहिब जी महाराज का वो छोटे जिहे कमरे में प्रकाश किया होया सी। और पाठी सिंह भी उन्हां समयां अंदर भावना वाले भी सन और सुचम वाले भी शुद्धता रखने वाले भी सन, गुरु का भय करने वाले भी सन। उस ग्रंथी का नाम सी निका सिंह। महाराजा रणजीत सिंह ने अपनियां फौजां उत्थे लिजा के उतारियां ते सारा घोड़ियां नूं दाणा पाया ते होर उन्हां दीआं फौजां ने अपना जो भी प्रसादा छकना सी, भोजन छकना सी, वो छकिया। तो महाराजा रणजीत सिंह तुरन वेले कहन लग्या उस ग्रंथी निका सिंह नूं कि मेरा मोर्चा मुल्तान दा किला फतेह नहीं हो रहा। मैं बहुत बार मेहनत कीती है, इस बार तुसीं अरदास करो गुरु ग्रंथ साहिब जी दे अगे मेरा मुल्तान दा किला फतेह हो जाए।
ਉਸ ਗ੍ਰੰਥੀ ਨਿੱਕਾ ਸਿੰਘ ਨੇ ਜਿਨ੍ਹਾਂ ਪੁਰਖਾਂ ਦੇ ਅੰਦਰ ਸਤ ਸੰਤੋਖ ਅਤੇ ਗਿਆਨ ਇਹ ਤਿੰਨੇ ਚੀਜ਼ਾਂ ਪ੍ਰਪੱਕ ਹੁੰਦੀਆਂ ਨੇ ਉਹਨਾਂ ਪੁਰਖਾਂ ਦੀ ਅਰਦਾਸ ਕੀਤੀ ਹੋਈ ਵਿਰਥੀ ਨਹੀਂ ਜਾਂਦੀ। ਤਿੰਨ ਵੱਡੇ ਗੁਣ ਨੇ ਇੱਕ ਸੱਚ ਬੋਲਣਾ ਅਤੇ ਸੰਤੋਖੀ ਰਹਿਣਾ ਅਤੇ ਗਿਆਨ ਗੁਰੂ ਦੀ ਬਾਣੀ ਦੀ ਵਿਚਾਰ ਮਨੁੱਖ ਦੇ ਅੰਦਰ ਹੋਣੀ ਚੰਗੇ ਮਾੜੇ ਵਿਚਾਰਾਂ ਨੂੰ ਪਰਖਣਾ ਸੋ ਦੇਖਣਾ ਅਤੇ ਉਹਦੇ ਅਨੁਸਾਰ ਸੰਸਾਰ ਵਿੱਚ ਜੀਵਨ ਆਪਣੇ ਜੀਵਨ ਨੂੰ ਚਲਾਉਣਾ ਕਰਨਾ। ਜਿਨ੍ਹਾਂ ਪੁਰਖਾਂ ਅੰਦਰ ਹੀ ਕਮੀ ਹੁੰਦੀ ਹੈ ਸੰਤੋਖੀ ਨਹੀਂ ਹੁੰਦੀ ਲੋਭੀ ਹੁੰਦੇ ਨੇ। ਜਿਹੜੇ ਬੰਦੇ ਝੂਠ ਬੋਲਦੇ ਨੇ ਹਰ ਵੇਲੇ ਝੂਠ ਦਾ ਆਸਰਾ ਲੈਂਦੇ ਨੇ ਜਿਨ੍ਹਾਂ ਦੇ ਅੰਦਰ ਚੰਗੇ ਮੰਦੇ ਵਿਚਾਰਾਂ ਦੀ ਅੰਦਰ ਵਿਚਾਰ ਨਹੀਂ ਹੈ ਚੰਗੇ ਮੰਦੇ ਜਿਹੜੇ ਸੋ ਸੰਸਾਰ ਦੇ ਕਰਮ ਕਰਨ ਕਿਹੜੇ ਕਰਮ ਕਰਨੇ ਯੋਗ ਨੇ ਕਿਹੜੇ ਨਹੀਂ ਕਰਨੇ ਯੋਗ ਅੰਦਰ ਵਿਚਾਰ ਨਹੀਂ ਚੰਗੇ ਮਾੜੇ ਦੀ ਉਹਨਾਂ ਪੁਰਖਾਂ ਦੀਆਂ ਅਰਦਾਸਾਂ ਵਿੱਚ ਕਮੀਆਂ ਰਹਿ ਜਾਂਦੀਆਂ। ਇਹ ਤਿੰਨੇ ਗੱਲਾਂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਨੇ ਜਪਜੀ ਸਾਹਿਬ ਜੀ ਦੇ ਵਿੱਚ ਵੀ ਲਿਖਿਆ ਸੁਣਿਆ ਸਤ ਸੰਤੋਖ ਗਿਆਨ ਔਰ ਗੁਰਬਾਣੀ ਦੇ ਅੰਤ ਵਿੱਚ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਇਹ ਤਿੰਨੇ ਗੱਲਾਂ ਇਕੱਠੀਆਂ ਲਿਖੀਆਂ ਨੇ ਸਤ ਸੰਤੋਖ ਅਤੇ ਵਿਚਾਰ। ਥਾਲ ਵਿੱਚ ਤਿੰਨ ਵਸਤੂ ਪਈ ਹੈ ਉਹ ਸਤ ਸੰਤੋਖ ਵਿਚਾਰੋ ਇਹ ਤਿੰਨੇ ਚੀਜ਼ਾਂ ਦਾ ਇਕੱਠਾ ਸੁਮੇਲ ਵੀ ਹੈ ਤਿੰਨੇ ਇਕੱਠੀਆਂ ਰਹਿੰਦੀਆਂ ਨੇ ਔਰ ਤਿੰਨੇ ਕਿਸੇ ਪੁਰਖ ਦੇ ਅੰਦਰ ਆ ਜਾਣ ਅਤੇ ਉਹਦੀ ਅਰਦਾਸ ਵਿਰਥੀ ਨਹੀਂ ਜਾਂਦੀ। ਕਮੀਆਂ ਹੁੰਦੀਆਂ ਨੇ ਜਦੋਂ ਮਨੁੱਖ ਦੇ ਅੰਦਰ ਆਪਣੇ ਅੰਦਰ ਕਮੀ ਹੈ ਅਤੇ ਗੁਰੂ ਉਸਦੀ ਕਮੀ ਨੂੰ ਤੁਸੀਂ ਦੇਖ ਲਓ ਜਿਸ ਪੁੱਤਰ ਦੇ ਉੱਤੇ ਪਿਤਾ ਨੂੰ ਵਿਸ਼ਵਾਸ ਨਹੀਂ ਹੁੰਦਾ ਉਹ ਫਿਰ ਪਿਤਾ ਆਪਣੇ ਪੁੱਤਰ ਨੂੰ ਚਾਬੀ ਨਹੀਂ ਦਿੰਦਾ ਉਹਦੀ ਗੱਲ ਨਹੀਂ ਮੰਨਦਾ ਉਹਦਾ ਕਿਹਾ ਨਹੀਂ ਮੰਨਦਾ ਉਹਦੇ ਕਹੇ ਮੁਤਾਬਕ ਤੁਰਦਾ ਨਹੀਂ। ਜਿਸ ਪੁੱਤਰ ਦੇ ਅੰਦਰ ਗੁਣ ਹੋਣ ਜਿਹੜਾ ਝੂਠ ਨਾ ਬੋਲਦਾ ਹੋਵੇ ਸੰਤੋਖੀ ਹੋਵੇ ਜਿਹੜਾ ਹੈ ਚੰਗੇ ਮੰਦੇ ਗੱਲ ਨੂੰ ਸਮਝਦਾ ਹੋਵੇ ਔਰ ਚੰਗੇ ਮੰਦੇ ਵਿਚਾਰਾਂ ਦੀ ਉਹਦੇ ਅੰਦਰ ਸਮਝ ਹੋਵੇ ਉਹ ਬੱਚੇ ਨੂੰ ਮਾਤਾ ਪਿਤਾ ਚਾਬੀ ਫੜਾ ਦਿੰਦੇ ਆ ਉਹ ਆਪਣੀ ਮਰਜ਼ੀ ਮੁਤਾਬਕ ਸਾਰੇ ਪਦਾਰਥ ਨੂੰ ਵਰਤਦਾ ਹੈ। ਇੱਕ ਗੁਣ ਨੇ ਜਿਹਦੇ ਅੰਦਰ ਤਿੰਨ ਕਮੀਆਂ ਹੁੰਦੀਆਂ ਉਹਨੂੰ ਪਿਤਾ ਚੰਗਾ ਨਹੀਂ ਸਮਝਦਾ ਕਹਿੰਦਾ ਝੂਠ ਬੋਲਦਾ ਗੱਲ ਗੱਲ 'ਤੇ ਝੂਠ ਬੋਲਦਾ ਪਤਾ ਨਹੀਂ ਇਹਨੇ ਕੀ ਕਰਨਾ ਅਤੇ ਕੀ ਦੱਸਣਾ। ਜਿਹੜਾ ਸੰਤੋਖੀ ਨਹੀਂ ਹੈ ਉਹਦੇ 'ਤੇ ਵੀ ਪਿਤਾ ਨੂੰ ਵਿਸ਼ਵਾਸ ਨਹੀਂ ਹੈ ਲੋਭੀ ਹੈ ਲੋਭ ਦੇ ਕਾਰਨ ਮਨੁੱਖ ਦੇ ਅੰਦਰ ਝੂਠ ਦੀ ਅੰਸ਼ ਆਪਣੇ ਆਪ ਹੀ ਵਸ ਜਾਂਦੀ ਹੈ। ਲੋਭੀ ਪੁਰਖ ਕਿਸੇ ਦਾ ਮਿੱਤਰ ਵੀ ਨਹੀਂ ਹੁੰਦਾ ਅਤੇ ਜਿਹੜਾ ਲੋਭੀ ਹੈ ਉਹਦੇ ਅੰਦਰ ਚੰਗੇ ਮੰਦੇ ਵਿਚਾਰਾਂ ਦਾ ਵੀ ਖਿਆਲ ਨਹੀਂ ਹੁੰਦਾ। ਕਈ ਵਾਰੀ ਮਨੁੱਖ ਨਾ ਕਰਮ ਕਰਨ ਯੋਗ ਵੀ ਮਨੁੱਖ ਕਈ ਵਾਰੀ ਕਰ ਜਾਂਦਾ ਲੋਭ ਦੇ ਅੰਦਰ ਆ ਕੇ। ਤਾਂ ਫਿਰ ਸਤਿਗੁਰੂ ਜੀ ਨੇ ਇਹ ਤਿੰਨੇ ਗੱਲਾਂ ਇਕੱਠੀਆਂ ਦੱਸੀਆਂ ਨੇ ਜਿਨ੍ਹਾਂ ਮਨੁੱਖਾਂ ਦੇ ਅੰਦਰ ਸੱਚ ਬੋਲਣਾ ਜਿਹੜੇ ਸੱਚ ਬੋਲਦੇ ਨੇ ਝੂਠ ਕਦੀ ਨਹੀਂ ਬੋਲਦੇ ਉਹ ਕੁਦਰਤੀ ਗੱਲ ਹੈ ਸੰਤੋਖੀ ਹੋਣਗੇ। ਲੋਭੀ ਪੁਰਖ ਝੂਠ ਦਾ ਆਸਰਾ ਲੈਂਦਾ ਜਿਹੜਾ ਸੰਤੋਖੀ ਹੈ ਉਹਦੇ ਅੰਦਰ ਚੰਗੇ ਮਾੜੇ ਵਿਚਾਰਾਂ ਦੀ ਪਰਖ ਹੈ ਚੰਗੇ ਮਾੜੇ ਵਿਚਾਰ ਸੋਚਦਾ ਹੈ ਅੰਦਰ ਚੰਗੀ ਵਿਚਾਰ ਪੈਦਾ ਹੁੰਦੀ ਹੈ ਸ਼ੁੱਧ ਉਹਦੇ ਫੁਰਨੇ ਸ਼ੁੱਧ ਬਣਦੇ ਨੇ ਉਹਦੀ ਮਨ ਦੀ ਭਾਵਨਾ ਚੰਗੀ ਬਣਦੀ ਹੈ। ਤਾਂ ਜਦੋਂ ਫਿਰ ਇਹ ਕਮੀਆਂ ਹੁੰਦੀਆਂ ਨੇ ਤਾਂ ਪਿਤਾ ਉਹਦੀ ਅਰਦਾਸ ਨਹੀਂ ਮੰਨਦਾ ਇਸ ਕਰਕੇ ਅਰਦਾਸ ਸੰਪੂਰਨ ਨਹੀਂ ਹੋਈ। 71 ਸਾਲ ਇੱਕ ਅਰਦਾਸ ਹੁੰਦੀ ਨੂੰ ਹੋ ਗਈ ਹੈ ਹਲੇ ਪੂਰਨ ਨਹੀਂ ਹੋਈ ਦਾ ਮਤਲਬ ਅਰਦਾਸ ਕਰਨ ਵਾਲਿਆਂ ਦੇ ਅੰਦਰ ਕਮੀ ਸੀ। ਇੱਕੋ ਅਰਦਾਸ ਕਰਨ 'ਤੇ ਮੋਰਚਾ ਫਤਿਹ ਹੋ ਜਾਵੇ ਉਹ ਪੁਰਖਾਂ ਦੇ ਅੰਦਰ ਕਮੀ ਕੋਈ ਨਹੀਂ ਹੁੰਦੀ। ਗ੍ਰੰਥੀ ਨਿੱਕਾ ਸਿੰਘ ਨੂੰ ਬੇਨਤੀ ਕੀਤੀ ਮਹਾਰਾਜਾ ਰਣਜੀਤ ਸਿੰਘ ਨੇ ਉਸ ਗ੍ਰੰਥੀ ਸਿੰਘ ਨੇ ਅੱਜ ਤਾਂ ਭਾਵੇਂ ਕਮੀਆਂ ਨੇ ਕੜਾ ਪ੍ਰਸ਼ਾਦ ਦੀ ਮਰਜ਼ਾਦਾ ਹੈ ਰਸਦ ਨੂੰ ਤੋਲ ਕੇ ਪਾਇਆ ਜਾਂਦਾ ਅਗਰ ਤੋਲ ਕੇ ਨਹੀਂ ਪਾਈ ਜਾਂਦੀ ਤਾਂ ਗੁਰੂ ਭੋਗ ਨਹੀਂ ਲਵਾਉਂਦਾ। ਪਹਿਲੀ ਵਾਰ ਸਮੇਰ ਪਰਬਤ 'ਤੇ ਗੁਰੂ ਨਾਨਕ ਸਾਹਿਬ ਜੀ ਨੇ ਸਿੱਧਾਂ ਦੀ ਮੰਗ 'ਤੇ ਸਿੱਧਾਂ ਨੇ ਆਪਣੇ ਸਰੀਰ ਬਿਰਧ ਬਣਾ ਲਏ ਸਨ ਅਤੇ ਮੂੰਹ ਵਿੱਚ ਦੰਦ ਨਹੀਂ ਹਨ ਕਹਿਣ ਲੱਗੇ ਅਸੀਂ ਭੋਜਨ ਛਕਣਾ ਹੈ ਦੰਦ ਸਾਡੇ ਨਹੀਂ ਹਨ ਅਤੇ ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਇਹ ਪਹਿਲੀ ਵਾਰ ਕੜਾਹ ਪ੍ਰਸ਼ਾਦ ਸਮੇਰ ਪਰਬਤ ਦੇ ਉੱਤੇ ਸਿੱਧਾਂ ਵਾਸਤੇ ਬਣਾਇਆ ਸੀ। ਵਿਸ਼ਨੂੰ ਜੀ ਘੇ ਲੈ ਕੇ ਆਏ ਬ੍ਰਹਮਾ ਜੀ ਖੰਡ ਲੈ ਕੇ ਆਏ ਜਲ ਦੇਵਤਾ ਜਲ ਲੈ ਕੇ ਆਇਆ ਅਤੇ ਅੰਨ ਦੇਵਤਾ ਅੰਨ ਲੈ ਕੇ ਪਹੁੰਚਿਆ ਅਤੇ ਇਹ ਸਾਰੀਆਂ ਚੀਜ਼ਾਂ ਦੇਵਤੇ ਇਕੱਠੇ ਹੋਏ ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਇਹ ਸਾਰੇ ਦੇਵਤੇ ਇਕੱਠੇ ਹੋਏ ਅਤੇ ਪਵਿੱਤਰ ਪ੍ਰਸ਼ਾਦ ਤਿਆਰ ਹੋਇਆ। ਇਹ ਚਾਰੇ ਚੀਜ਼ਾਂ ਇਕੱਠੀਆਂ ਹੋਣ ਇੱਕੋ ਬਰਾਬਰ ਪਾਈਆਂ ਜਾਣ ਕਿਲੋ ਘੇ ਹੋਵੇ ਕਿਲੋ ਖੰਡ ਹੋਵੇ ਕਿਲੋ ਆਟਾ ਹੋਵੇ ਅਤੇ ਉਹਦਾ ਮਿਣਕੇ ਪਾਣੀ ਜਿਸ ਤਰ੍ਹਾਂ ਚਾਰ ਗੁਣਾ ਪਾਣੀ ਪੈਂਦਾ ਉਹਦੇ ਅਨੁਸਾਰ ਹੀ ਮਰਜ਼ਾਦਾ ਅਨੁਸਾਰ ਕੜਾਹ ਪ੍ਰਸ਼ਾਦ
ਮਨੁੱਖ ਜਿਹੜੇ ਬਣਾਉਣ ਜਾਣਦੇ ਆ ਭਾਵਨਾ ਦੇ ਅਨੁਸਾਰ ਇਹਨਾਂ ਗੱਲਾਂ ਨੂੰ ਜਾਣਦੇ ਆ, ਮੂੰਹ ਬੰਨ੍ਹ ਕੇ ਬਾਣੀ ਪੜ੍ਹ ਕੇ ਉਸ ਪ੍ਰਸ਼ਾਦ ਨੂੰ ਤਿਆਰ ਕਰਨਾ, ਕੋਈ ਪ੍ਰਸ਼ਾਦ ਦੇਖੇ ਨਾ। ਬਹੁਤ ਸਾਰੇ ਕਈ ਵਾਰੀ ਪਾਠੀ ਲੋਕਾਂ ਦੇ ਸਾਹਮਣੇ ਪ੍ਰਸ਼ਾਦ ਠੰਡਾ ਕਰਨ ਲੱਗ ਜਾਂਦੇ ਆ, ਫਿਰ ਗੁਰੂ ਨੇ ਜਿਸ ਕਦੇ ਕਿਸੇ ਨੇ ਦੇਖ ਲਿਆ ਤਾਂ ਉਹਨੇ ਗੁਰੂ ਨੇ ਭੋਗ ਨਹੀਂ ਲਾਉਣਾ। ਬੜੀ ਮਰਿਆਦਾ ਹੈ ਇਸ ਦੀ, ਇਹ ਮਰਿਆਦਾ ਮਹਾਂਪੁਰਸ਼ਾਂ ਤੋਂ ਪਤਾ ਚੱਲਦੀਆਂ, ਆਪ ਮਨੁੱਖ ਨੂੰ ਪਤਾ ਨਹੀਂ ਲੱਗਦਾ। ਮਹਾਂਪੁਰਸ਼ ਤਾਂ ਇੱਥੇ ਤੱਕ ਦੱਸਦੇ ਸੀ ਅਗਰ ਪ੍ਰਸ਼ਾਦਾ ਗੁਰੂ ਲਈ ਬਣਾਉਣਾ ਅਤੇ ਅਗਰ ਕਿਸੇ ਨੇ ਦੇਖ ਲਿਆ ਤਾਂ ਗੁਰੂ ਨੇ ਭੋਗ ਨਹੀਂ ਲਾਉਣਾ। ਅਤੇ ਉਹ ਜਦੋਂ ਕੜਾ ਪ੍ਰਸ਼ਾਦ ਮਰਿਆਦਾ ਅਨੁਸਾਰ ਤਿਆਰ ਕਰਕੇ ਗੁਰਸਿੱਖ ਦੇ ਅੰਦਰ ਵੀ ਜੀਵਨ ਹੋਵੇ, ਕੜਾ ਪ੍ਰਸ਼ਾਦ ਵੀ ਸਵੱਛ ਹੋਵੇ, ਗੁਰੂ ਨੂੰ ਸੱਦਿਆ ਜਾਵੇ ਅਤੇ ਗੁਰੂ ਪਹੁੰਚ ਕੇ ਜ਼ਰੂਰ ਭੋਗ ਲਾ ਦਿੰਦਾ। ਨਾਮਦੇਵ ਦੇ ਦੁੱਧ ਨੂੰ ਭੋਗ ਲਾਇਆ, ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵਿੱਚ ਉਹਦਾ ਜ਼ਿਕਰ ਹੈ। ਭਗਤ ਧੰਨਾ ਜੀ ਦੇ ਪ੍ਰਸ਼ਾਦੇ ਨੂੰ ਛਕਿਆ, ਉਹਨਾਂ ਦੇ ਅੰਦਰ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜ਼ਿਕਰ ਹੈ। ਜਿਨ੍ਹਾਂ ਜਿਨ੍ਹਾਂ ਨੇ ਭਾਵਨਾ ਨਾਲ ਗੁਰੂ ਨੂੰ ਆਰਾਧਨ ਕੀਤਾ, ਗੁਰੂ ਨੇੜੇ ਸੀ, ਉਸ ਗ੍ਰੰਥੀ ਸਿੰਘ ਨੇ ਭਾਵਨਾ ਦੇ ਅਨੁਸਾਰ ਸ਼ਰਧਾ ਦੇ ਅਨੁਸਾਰ ਕੜਾ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਲਿਜਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਖੜ੍ਹਾ ਕੀਤਾ। ਅਰਦਾਸ ਕੀਤੀ, ਮਹਾਰਾਜ ਰਾਜਾ ਤੁਹਾਡੇ ਸਾਹਮਣੇ ਭਿਖਾਰੀ ਬਣ ਕੇ ਆਇਆ, ਅੱਜ ਇਹਦਾ ਮੋਰਚਾ ਫਤਿਹ ਨਹੀਂ ਹੁੰਦਾ, ਕਿਰਪਾ ਕਰਕੇ ਮੋਰਚਾ ਫਤਿਹ ਕਰ ਦਿਓ। ਰਾਜਿਆਂ ਦੇ ਕੋਲ ਸਾਰੀ ਪਾਵਰ ਨਹੀਂ ਹੁੰਦੀ, ਭਾਵੇਂ ਠੀਕ ਹੈ ਦੁਨੀਆਂ ਦੇ ਉੱਤੇ ਆਪਣਾ ਹੁਕਮ ਚਲਾਉਂਦੇ ਆ, ਪਰ ਜਦੋਂ ਰਾਜੇ ਨੂੰ ਕੋਈ ਕਮੀ ਪੈ ਜਾਂਦੀ, ਉਹ ਕਮੀ ਨੂੰ ਪੂਰਨ ਰਾਜਾ ਆਪ ਨਹੀਂ ਕਰ ਸਕਦਾ, ਰੱਬ ਦਾ ਆਸਰਾ ਲੈਂਦਾ। ਡਾਕਟਰ ਬੜੀ ਸਾਇੰਸ ਤਰੱਕੀ ਕਰ ਗਈ ਹੈ, ਡਾਕਟਰ ਵੀ ਅਖੀਰ 'ਤੇ ਗੱਲ ਨੂੰ ਮੰਨ ਜਾਂਦੇ ਆ ਵੀ ਰੱਬ ਦੇ ਅੱਗੇ ਅਰਦਾਸ ਕਰੋ। ਆਪਰੇਸ਼ਨ ਕਰਨ ਵੇਲੇ ਵੀ ਡਾਕਟਰ ਅਰਦਾਸ ਕਹਿੰਦੇ, ਅਰਦਾਸ ਕਰ ਲਓ ਵੀ ਰੱਬ ਸਾਡੇ ਉੱਪਰ ਇੱਕ ਪਾਵਰ ਬੈਠੀ ਹੈ, ਉਹਦੀ ਮਰਜ਼ੀ ਹੈ ਤਾਂ ਆਪਰੇਸ਼ਨ ਸਹੀ ਹੋ ਜਾਵੇਗਾ, ਨਹੀਂ ਮਰਜ਼ੀ ਤਾਂ ਨਹੀਂ ਹੋਵੇਗਾ। ਇੱਕ ਉੱਪਰ ਪਾਵਰ ਬੈਠੀ ਹੈ, ਰਾਜਿਆਂ ਦੇ ਉੱਪਰ ਵੀ ਇੱਕ ਪਾਵਰ ਬੈਠੀ ਹੈ, ਰਾਜੇ ਵੀ ਇਸ ਗੱਲ ਨੂੰ ਮੰਨਦੇ ਆ। ਜਿੰਨੇ ਬੜੇ ਬੜੇ ਰਾਜੇ ਸਭ ਮਹਾਂਪੁਰਸ਼ਾਂ ਦੇ ਨੇੜੇ ਹੋ ਕੇ ਰਹੇ, ਬੜੇ ਬੜੇ ਜਿਹੜੇ ਬੜੇ ਵੀ ਉੱਪਰ ਰਾਜ ਕਰਨ ਵਾਲੇ, ਲੋਕਾਂ 'ਤੇ ਰਾਜ ਕਰਨ ਵਾਲੇ ਮਹਾਂਪੁਰਸ਼ਾਂ ਦੇ ਅਨੁਸਾਰੀ ਹੋ ਕੇ ਰਹੇ। ਮਹਾਰਾਜਾ ਰਣਜੀਤ ਸਿੰਘ, ਬਾਬਾ ਸਾਹਿਬ ਸਿੰਘ ਬੇਦੀ ਉਹਨਾਂ ਸਾਹਿਬ ਵਾਲਿਆਂ ਦੇ ਬਚਨ ਤੋਂ ਅੱਗੇ ਨਹੀਂ ਤੁਰਦਾ ਸੀ, ਖੜ੍ਹਦਾ ਸੀ, ਉਹਨਾਂ ਦੇ ਬਚਨ 'ਤੇ ਖੜ੍ਹਾ ਰਹਿੰਦਾ ਸੀ। ਗ੍ਰੰਥੀ ਨਿਕਾ ਸਿੰਘ ਨੇ ਅਰਦਾਸ ਕੀਤੀ ਅਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਕੜਾ ਪ੍ਰਸ਼ਾਦ ਦੀ ਦੇਗ ਵਰਤਾਈ ਅਤੇ ਮੁਲਤਾਨ ਦੇ ਕਿਲੇ 'ਤੇ ਚੜ੍ਹਾਈ ਕੀਤੀ। ਕਿਲ੍ਹਾ ਫਤਿਹ ਹੋ ਗਿਆ, ਮਹਾਰਾਜਾ ਰਣਜੀਤ ਸਿੰਘ ਵਾਪਸ ਆਇਆ। ਉਸੇ ਜਗ੍ਹਾ 'ਤੇ ਫਿਰ ਫੌਜਾਂ ਰੁਕੀਆਂ, ਰੁਕਣ ਤੋਂ ਬਾਅਦ ਫਿਰ ਫੌਜਾਂ ਦੇ ਮਹਾਰਾਜਾ ਰਣਜੀਤ ਸਿੰਘ ਨੇ ਫਿਰ ਕੜਾ ਪ੍ਰਸ਼ਾਦ ਦੀ ਦੇਗ ਕਰਾਈ ਔਰ ਦੇਖ ਕਰਾ ਕੇ ਉਹਨੇ ਗ੍ਰੰਥੀ ਨਿਕਾ ਸਿੰਘ ਨੂੰ ਕਿਹਾ ਕਿ ਇਸ ਅਸਥਾਨ ਨੂੰ ਮੈਂ ਕਿੰਨੀ ਕੁ ਜ਼ਮੀਨ ਇਹਦੇ ਨਾਲ ਲਵਾ ਦੇਵਾਂ, ਕਿਉਂਕਿ ਗੁਰਦੁਆਰਾ ਛੋਟਾ ਹੈ, ਆਮਦਨ ਘੱਟ ਹੋਵੇਗੀ, ਵਧਿਆ ਨਹੀਂ ਹੈ, ਅਤੇ ਤੁਸੀਂ ਦੱਸੋ ਕਿੰਨੀ ਕੁ ਜ਼ਮੀਨ ਇਸ ਗੁਰਦੁਆਰੇ ਦੇ ਨਾਲ ਲਵਾ ਦਿੱਤੀ ਜਾਵੇ। ਜਿਨ੍ਹਾਂ ਪੁਰਖਾਂ ਦੇ ਅੰਦਰ ਸੰਤੋਖ ਹੈ, ਉਹ ਗ੍ਰੰਥੀ ਨਿਕਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਵੱਲ ਦੇਖਿਆ ਔਰ ਮੂੰਹ ਤੋਂ ਬਚਨ ਬੋਲਿਆ, ਕਹਿਣ ਲੱਗਿਆ ਉਹ ਕੱਲ੍ਹ ਤਾਂ ਤੂੰ ਭਿਖਾਰੀ ਬਣ ਕੇ ਇੱਥੇ ਬੇਨਤੀ ਕਰਦਾ ਸੀ ਕਿ ਮੇਰਾ ਕਿਲ੍ਹਾ ਫਤਿਹ ਹੋ ਜਾਵੇ ਅਤੇ ਅੱਜ ਤੂੰ ਜਗੀਰਾਂ ਲਵਾਉਣ ਵਾਸਤੇ ਇਹਨੂੰ ਆ ਗਿਆ, ਜਾਂ ਜਿਹੜੇ ਤੇਰੇ ਕਿਲ੍ਹੇ ਫਤਿਹ ਕਰਾ ਸਕਦਾ, ਜਿਹੜਾ ਤੇਰੇ ਤੈਨੂੰ ਤਾਕਤਾਂ ਦੇ ਸਕਦਾ, ਉਹਦੇ ਵਿੱਚ ਵੱਡੀ ਪਾਵਰ ਹੈ, ਉਹ ਆਪਣੇ ਜਗੀਰਾਂ ਵੀ ਲਵਾ ਸਕਦਾ, ਉਹਦੀ ਆਪਣੀ ਮਰਜ਼ੀ ਹੈ। ਤੂੰ ਇਹ ਆਪਣੇ ਅੰਦਰ ਹੰਕਾਰ ਲੈ ਕੇ ਆਇਆ ਕਿ ਮੈਂ ਜ਼ਮੀਨ ਦਾ ਮਾਲਕ ਹੈ, ਮੁਲਕ ਦਾ ਮਾਲਕ ਹੈ, ਮੈਂ ਇਸ ਨੂੰ ਜ਼ਮੀਨ ਲਵਾ ਦੇਵਾਂ, ਵੱਡਾ ਬਣਾ ਦੇਵਾਂ। ਨਹੀਂ, ਜਿਨ੍ਹਾਂ ਨੂੰ ਗੁਰੂ 'ਤੇ ਵਿਸ਼ਵਾਸ ਹੈ, ਭਾਵਨਾ ਹੈ, ਗੁਰੂ ਅੱਗੇ ਅਰਦਾਸ ਕੀਤੀ ਜਾਂਦੀ ਹੈ, ਸੰਪੂਰਨ ਹੋ ਜਾਂਦੀ ਹੈ। ਅਰਦਾਸ ਕਰਨ ਦੇ ਅੰਦਰ ਇੱਕ ਜਦੋਂ ਜੱਜ ਦੇ ਅਗਰ ਕੋਈ ਅਪੀਲ ਕੀਤੀ ਜਾਂਦੀ ਹੈ, ਵਕੀਲ ਨੂੰ ਲੱਭਦੇ ਆ, ਵਕੀਲ ਅੱਗੇ ਜਾ ਕੇ ਉਹਦੀ ਅਰਦਾਸ ਦੀ ਉਹਦੀ ਬਣਾ ਕੇ ਸਾਰੇ ਡਾਕੂਮੈਂਟ ਪੂਰੇ ਕਰਕੇ ਅੱਗੇ ਪੇਸ਼ ਕਰਦਾ ਹੈ। ਜੇ ਆਪ ਹੀ ਕਰ ਦੇਵੇ ਤਾਂ ਵਕੀਲ ਦੀ ਜ਼ਰੂਰਤ ਨਹੀਂ ਹੈ, ਵਕੀਲ ਨੂੰ ਅੱਗੇ ਕੇਸ ਜਿੱਤਣ ਵਾਸਤੇ ਅੱਗੇ ਕਰਦੇ ਆ। ਇਸੇ ਤਰ੍ਹਾਂ ਹੈ, ਗੁਰੂ ਘਰ ਦੇ ਅੰਦਰ ਵੀ ਇੱਕ ਮਰਿਆਦਾ ਹੈ, ਜਿਨ੍ਹਾਂ ਨੂੰ ਕੁਛ ਕਿਸੇ ਗੱਲ ਦਾ ਕੋਈ ਪਤਾ ਨਹੀਂ ਹੈ, ਧਾਰਮਿਕ ਪੱਖ ਦਾ ਪਤਾ ਨਹੀਂ ਹੈ, ਉਹ ਫਿਰ ਧਾਰਮਿਕ ਪੱਖ ਦੇ ਜਾਣੂ ਪੁਰਖਾਂ ਦੀ ਸੰਗਤ ਕਰਦਾ, ਉਹਨਾਂ ਦੇ ਕੋਲ ਜਾ ਕੇ ਗੁਰੂ ਦੇ ਨੇੜੇ ਪਹੁੰਚਣ ਦੀ ਉਹਨਾਂ ਦੇ ਕੋਲੋਂ ਮਤ ਮਰਿਆਦਾ ਪੁੱਛਦਾ। ਇਹ ਇੱਕ ਦੁਆਬੇ ਦੀ ਧਰਤੀ ਨੂੰ ਮਾਣ ਹੈ। ਸ਼ੇਖ ਪ੍ਰੀਤ ਸਾਹਿਬ ਜੀ ਦੀ ਪਵਿੱਤਰ ਬਾਣੀ, ਇਸਲਾਮ ਧਰਮ ਦੇ ਨਾਲ ਸੰਬੰਧ ਰੱਖਦੇ ਸਨ ਸ਼ੇਖ ਪ੍ਰੀਤ ਸਾਹਿਬ ਜੀ,
ਇਸਨਾਮ ਮਤ ਦੇ ਅੰਦਰ ਵੀ ਬੜੇ ਮਹਾਤਮਾ ਹੋਏ ਆ, ਸਨਾਤਨ ਮਤ ਦੇ ਅੰਦਰ ਵੀ ਸਤਿਯੁਗ ਤੋਂ ਲੈ ਕੇ ਬੜੇ ਮਹਾਤਮਾ ਬਹੁਤ ਬੜੇ ਬੜੇ ਪਾਵਰਾਂ ਵਾਲੇ ਹੋਏ। ਸਨਾਤਨ ਮਤ ਬਹੁਤ ਲੰਮੇ ਸਮੇਂ ਤੋਂ ਹੈ, ਇਹ ਸਤਿਯੁਗ ਤੋਂ ਹੈ। ਧਰੂ ਅਤੇ ਪ੍ਰਹਲਾਦ ਸਨਾਤਨ ਮਤ ਨਾਲ ਸੰਬੰਧਿਤ ਸਨ। ਮੁਸਲਮਾਨ ਧਰਮ ਨੂੰ ਚੱਲੇ ਨੂੰ ਤਕਰੀਬਨ 1400 ਸਾਲ ਹੋਏ ਆ, ਸਿੱਖ ਧਰਮ ਨੂੰ ਚੱਲੇ ਨੂੰ ਥੋੜ੍ਹਾ ਸਮਾਂ ਹੋਇਆ। ਇਹ ਨਹੀਂ ਕਿ ਸਿੱਖ ਧਰਮ ਦੇ ਅੰਦਰ ਹੀ ਮਤ ਮਰਜ਼ਾਦਾ ਸਹੀ ਹੈ, ਮਤ ਮਰਜ਼ਾਦਾ ਉਹਨਾਂ ਦੀ ਵੀ ਸਹੀ ਸੀ। ਜੇ ਉਹਨਾਂ ਦੀ ਸਹੀ ਨਾ ਹੁੰਦੀ, ਗੁਰੂ ਨਾਨਕ ਸਾਹਿਬ ਜੀ ਨੇ ਮਾਨਤਾ ਨਹੀਂ ਸੀ ਦੇਣੀ। ਉਹਨਾਂ ਨੇ ਉਹਨਾਂ ਦੇ ਵਿੱਚ ਜਿਹੜੀ ਕੋਈ ਕਮੀ ਸੀ ਉਹਨੂੰ ਦੂਰ ਕਰ ਦਿੱਤਾ। ਕਹਿਣ ਲੱਗੇ ਠੀਕ ਹੈ, ਤੁਹਾਡਾ ਧਰਮ ਵੀ ਠੀਕ ਹੈ। 1400 ਸਾਲ ਹੋਏ ਨੇ ਉਹਨਾਂ ਦੀ ਮਤ ਮਰਜ਼ਾਦਾ ਦੇ ਵਿੱਚ, ਉਹਨਾਂ ਦੇ ਵਿੱਚ ਵੀ ਬੜੇ ਬੜੇ ਮਹਾਂਪੁਰਸ਼ ਹੋਏ ਹੈ। ਕੋਈ ਮਨੁੱਖ ਘਰ ਬੈਠਾ ਪੜ੍ਹਾਈ ਪੜ੍ਹ ਸਕਦਾ ਹੈ, ਘਰ ਬੈਠਾ ਮਨੁੱਖ MA BA ਤੱਕ ਕਿਤਾਬਾਂ ਪੜ੍ਹ ਕੇ ਨੌਲੇਜ ਪ੍ਰਾਪਤ ਕਰ ਸਕਦਾ, ਪਰ ਉਹਨੂੰ ਅੱਗੇ ਜਾਣ ਵਾਸਤੇ ਇੱਕ ਰੁਕਾਵਟ ਪੈਂਦੀ ਹੈ। ਛੋਟੀ ਮੋਟੀ ਨੌਕਰੀ ਚਪੜਾਸੀ ਦੀ ਵੀ ਲੈਣੀ ਹੋਵੇ, ਰੁਕਾਵਟ ਪੈਂਦੀ ਹੈ। ਉਹਦਾ ਸਰਟੀਫਿਕੇਟ ਦੇਖਦੇ ਆ, ਵਿਸ਼ਵਾਸ ਨਹੀਂ ਕਰਦਾ ਕਿ ਇਹਨੇ ਸਰਟੀਫਿਕੇਟ ਦਿਖਾੜੋ ਅਤੇ ਪਤਾ ਲੱਗੇ ਕਿੰਨੀਆਂ ਕਲਾਸਾਂ ਪੜ੍ਹੀਆਂ ਨੇ। ਭਾਵੇਂ ਨੌਲੇਜ ਕਿਸੇ ਨੂੰ ਗੱਲ ਨਾ ਵੀ ਕਰਨ ਦਿੰਦਾ ਹੋਵੇ, ਕਿਸੇ ਨੂੰ ਬੰਦਾ ਆਪਣੀ ਨੌਲੇਜ ਦੇ ਮੁਤਾਬਕ ਕਿਸੇ ਨੂੰ ਅੱਗੇ ਨਾ ਲੰਘਣ ਦਿੰਦਾ ਹੋਵੇ, ਪਰ ਉਹਦੇ ਕੋਲ ਇੱਕ ਜ਼ਰੂਰੀ ਕਾਗਜ਼ ਮੰਗਦੇ ਆ, ਡਾਕੂਮੈਂਟ ਮੰਗਦੇ ਆ ਕਿ ਤੇਰੇ ਕੋਲ ਸਰਟੀਫਿਕੇਟ ਨਹੀਂ, 10ਵੀਂ ਦਾ ਹੋਵੇ, 8ਵੀਂ ਦਾ ਹੋਵੇ, ਇਹਦਾ ਮਤਲਬ ਕੋਈ ਨਹੀਂ ਕਿੰਨੀ ਪੜ੍ਹਾਈ ਹੈ ਉਹਦੀ। ਨੌਕਰੀ ਦੇ ਮੁਤਾਬਕ ਪੜ੍ਹਾਈ ਦੇਖੀ ਜਾਂਦੀ ਹੈ। ਉਹਦੇ ਵਿੱਚ ਕਮੀ ਹੋਵੇ ਤਾਂ ਉਹਨੂੰ ਕੋਈ ਪ੍ਰਵਾਨ ਨਹੀਂ। ਇਸ ਤਰ੍ਹਾਂ ਜਿੱਦਾਂ ਦੁਨੀਆ ਦੇ ਅੰਦਰ ਇੱਕ ਪੜ੍ਹੇ ਹੋਏ ਮਨੁੱਖ ਦੀ ਨੌਲੇਜ ਨਹੀਂ ਦੇਖਦੇ, ਉਹਦਾ ਸਰਟੀਫਿਕੇਟ ਦੇਖਦੇ ਆ, ਕਿਸ ਨੇ ਤੈਨੂੰ ਪਾਸ ਕਰਕੇ ਤੋਰਿਆ। ਇਸ ਤਰ੍ਹਾਂ ਧਾਰਮਿਕ ਪੱਖ ਦੇ ਅੰਦਰ ਵੀ ਇੱਕ ਸਰਟੀਫਿਕੇਟ ਦੀ ਜ਼ਰੂਰਤ ਪੈਂਦੀ ਹੈ। ਉਹ ਸਰਟੀਫਿਕੇਟ ਹਰੇਕ ਪੁਰਸ਼ ਨੂੰ ਨਹੀਂ ਮਿਲ ਜਾਂਦਾ, ਬਹੁਤ ਕਮੀਆਂ ਨੇ ਪੁਰਸ਼ਾਂ ਦੇ ਅੰਦਰ। ਅਤੇ ਉਹ ਸਰਟੀਫਿਕੇਟ ਦੀ ਪ੍ਰਾਪਤੀ ਵਾਸਤੇ ਧਾਰਮਿਕ ਪੱਖ ਦੇ ਅੰਦਰ ਵੀ ਬੜੀ ਮਿਹਨਤ ਕਰਨੀ ਪੈਂਦੀ ਹੈ। ਐਵੇਂ ਨਹੀਂ ਮਨੁੱਖ ਗਾਹਾਂ ਪਹੁੰਚ ਜਾਂਦਾ, ਕਲਾਸਾਂ ਪਾਸ ਕਰਦਾ। ਇਸ ਬਾਬੇ ਦੀ ਧਰਤੀ ਦੇ ਅੰਦਰ ਇਸਲਾਮ ਮਤ ਦੇ ਨਾਲ ਸੰਬੰਧਿਤ ਸ਼ੇਖ ਫਰੀਦ ਸਾਹਿਬ ਜੀ ਨੇ ਇੱਥੇ ਭਗਤੀ ਕੀਤੀ ਹੈ। 36 ਵਰਸਾਂ ਬਾਬਾ ਸ਼ੇਖ ਫਰੀਦ ਸਾਹਿਬ ਜੀ ਪੁੱਠੇ ਲਟਕ ਕੇ ਸ਼ਬਦ ਦੀ ਕਮਾਈ ਕੀਤੀ ਔਰ ਪਾਵਰ ਆ ਗਈ। ਪਾਵਰ ਆ ਗਈ ਅਤੇ ਪਾਵਰ ਜਿਸ ਤਰ੍ਹਾਂ ਕੋਈ ਮਨੁੱਖ ਆਪਣੀ ਮਿਹਨਤ ਕਰਕੇ ਪੈਸੇ ਇਕੱਠੇ ਕਰ ਲੈਂਦਾ, ਉਹ ਆਪਣੇ ਪੈਸਿਆਂ ਦੇ ਨਾਲ ਕਈ ਵਾਰੀ ਗਰੀਬ ਆਦਮੀਆਂ ਦੇ ਕੰਮ ਕਰ ਦਿੰਦਾ। ਜਿਹੜੇ ਕੋਲ ਪਾਵਰ ਹੈ, ਜਿਹੜਾ ਮਨੁੱਖ ਜਿਸ ਤਰ੍ਹਾਂ ਇੱਕ ਅਮੀਰ ਆਦਮੀ ਹੈ, ਕਿਸੇ ਪਿੰਡ ਦੇ ਅੰਦਰ ਜਾਂਦਾ, ਉਹ ਪਿੰਡ ਦੇ ਲੋਕ ਕਹਿੰਦੇ ਜੀ ਸਾਡੇ ਨਲਕਾ ਲਵਾ ਦਿਓ, ਅਤੇ ਆਪਣੀ ਕਮਾਈ ਵਿੱਚੋਂ ਨਲਕਾ ਲਵਾ ਦਿੰਦਾ। ਪਿੰਡ ਦੇ ਲੋਕ ਕਹਿ ਦਿੰਦੇ ਆ ਜੀ ਸਾਡੀ ਗਲੀ ਬਣਨੇ ਵਾਲੀ ਗਲੀ ਬਣਾ ਦਿਓ, ਅਮੀਰ ਆਦਮੀ ਆਪਣੇ ਕੋਲੋਂ ਪੈਸੇ ਲਾ ਕੇ ਗਲੀ ਬਣਾ ਦਿੰਦਾ, ਆਪਣੇ ਕੋਲੋਂ ਪੈਸੇ ਲਾਉਣੇ ਪੈਂਦੇ ਆ। ਜਿਹਦੇ ਕੋਲ ਸਰਕਾਰੀ ਸਰਟੀਫਿਕੇਟ ਹੈ, ਸਰਕਾਰੀ ਨੌਕਰੀ ਹੈ, DC ਹੈ, ਪਿੰਡ ਵਿੱਚ ਜਾਂਦਾ ਅਤੇ ਉਹ ਸੜਕਾਂ ਸੁੜਕਾਂ ਬਣਾ ਦਿੰਦਾ, ਉਹਨੂੰ ਮਨਜ਼ੂਰੀ ਦੇ ਦਿੰਦਾ, ਪਰ DC ਦੇ ਕੋਲੋਂ ਇੱਕ ਵੀ ਪੈਸਾ ਜਾਂਦਾ ਨਹੀਂ ਹੈ। ਉਹ ਸਰਕਾਰੀ ਖਜ਼ਾਨੇ ਵਿੱਚੋਂ ਪੈਸੇ ਦਿੰਦਾ ਅਤੇ ਸਤਿਕਾਰ ਲੋਕ DC ਦਾ ਕਰਦੇ ਆ, ਪੜ੍ਹਿਆ ਲਿਖਿਆ ਕਰਕੇ। ਉਹਨੇ ਪ੍ਰਵਾਨਗੀ ਦੇਣੀ ਹੈ, ਖਜ਼ਾਨਾ ਗੌਰਮੈਂਟ ਦਾ ਹੈ, ਪ੍ਰਵਾਨਗੀ ਜਿਹੜਾ ਮੂਹਰੇ ਬੰਦਾ ਰੱਖਿਆ ਹੋਇਆ ਉਹਨੇ ਦੇਣੀ ਹੈ। ਉਹਦੇ ਵਿੱਚ ਮੂਹਰੇ ਰੱਖੇ ਹੋਏ ਬੰਦੇ ਦੇ ਕੋਲ ਕੋਈ ਪਾਵਰ ਨਹੀਂ ਹੈ, ਸਿਰਫ ਗੌਰਮੈਂਟ ਨੇ ਪਾਵਰ ਦਿੱਤੀ ਹੈ, ਖਜ਼ਾਨਾ ਜਿਹਨੂੰ ਮਰਜ਼ੀ ਦੇ ਦੇਵੇ, ਜਿਹਨੂੰ ਨਾ ਦੇਵੇ ਮਰਜ਼ੀ ਹੈ ਉਹਦੀ, ਉਹਨੂੰ ਖੁਸ਼ ਕਰਨ ਦੀ ਗੱਲ ਹੈ। ਜੇ ਉਹ ਖੁਸ਼ ਨਹੀਂ ਹੁੰਦਾ ਤਾਂ ਕਈ ਵਾਰੀ ਪਿੰਡ ਵਾਲਿਆਂ ਨੂੰ ਕੁਛ ਨਹੀਂ ਦਿੰਦਾ। ਅਮੀਰ ਆਦਮੀ ਦੇ ਆਪਣੇ ਖਜ਼ਾਨੇ 'ਚੋਂ ਜਾਣਾ, ਉਹਦੇ ਕੋਲ ਸਰਟੀਫਿਕੇਟ ਨਹੀਂ, ਉਹਦੇ ਕੋਲ ਨੌਕਰੀ ਨਹੀਂ ਹੈ, ਉਹਦਾ ਸੰਬੰਧ ਪਰਮੇਸ਼ਰ ਦੇ ਨਾਲ ਜਿੱਦਾਂ ਗੌਰਮੈਂਟ ਦੇ ਨਾਲ ਨਹੀਂ ਹੈ। ਅਤੇ ਇਸ ਤਰ੍ਹਾਂ ਜਿਨ੍ਹਾਂ ਦਾ ਧਾਰਮਿਕ ਪੱਖ ਦੇ ਅੰਦਰ ਆਪਣੇ ਪਤੀ ਪਰਮੇਸ਼ਰ ਦੇ ਨਾਲ ਸੰਬੰਧ ਨਹੀਂ, ਉਹਨਾਂ ਪੁਰਖਾਂ ਨੂੰ ਵੀ ਫਿਰ ਆਪਣੀ ਸਾਰੀ ਸੰਪਤੀ ਜਿਹੜੀ ਹੈ ਆਪਣੇ ਪਤੀ ਦੀ ਵਰਤਣ ਦਾ ਹੁਕਮ ਨਹੀਂ ਹੈ। 36 ਵਰਸਾਂ ਬਾਬਾ ਫਰੀਦ ਸਾਹਿਬ ਜੀ ਬੰਦਗੀ ਕੀਤੀ ਹੈ ਅਤੇ ਉਹਨਾਂ ਦੇ ਬਚਨ ਦੇ ਨਾਲ ਚਿੜੀਆਂ ਥੱਲੇ ਡਿੱਗ ਗਈਆਂ ਅਤੇ ਬਚਨ ਦੇ ਨਾਲ ਚਿੜੀਆਂ ਉੜ ਗਈਆਂ। ਧਰਤੇ 'ਤੇ ਚਿੜੀਆਂ ਡਿੱਗੀਆਂ ਅਤੇ ਉੱਠ ਕੇ ਉੜ ਗਈਆਂ, ਪਾਵਰ ਜੀਵ ਦੇ ਉੱਤੇ ਪਾਵਰ ਆ ਗਈ, ਆਪਣੀ ਕਮਾਈ ਕਰ ਲਈ, ਮਿਹਨਤ ਕਰ ਲਈ, ਮਿਹਨਤ ਦੇ ਨਾਲ ਸਰੀਰ ਦੇ ਅੰਦਰ ਐਸੀ ਸ਼ਕਤੀ ਪੈਦਾ ਹੋਈ ਜਿਹੜੀ ਸ਼ਕਤੀ ਦੇ ਨਾਲ ਚਿੜੀਆਂ ਮਰੀਆਂ ਅਤੇ ਉੜੀਆਂ। ਅੰਦਰ ਸ਼ਕਤੀ ਪੈਦਾ ਹੋ ਜਾਂਦੀ ਹੈ। ਸੁਖਦੇਵ ਮੁਨੀ 33 ਯੁੱਗ ਦੇ ਅੰਦਰ ਉਹਦੇ 12 ਕਲਾਂ ਸੰਪੂਰਨ ਘਰ ਬੈਠਾ ਹੀ ਹੋ ਗਿਆ ਸੀ ਗੁਰੂ ਤੋਂ ਬਿਨਾਂ।
ਉਹਦੇ ਪਿਤਾ ਬਿਆਸ ਨੇ ਕਿਹਾ ਸੀ ਕਿ ਇਹ ਭਾਵੇਂ ਜਿੰਨੀ ਮਰਜ਼ੀ ਪਾਵਰ ਆ ਸਕਦੀ ਹੈ ਪਰ ਕਿਸੇ ਧਾਰਮਿਕ ਪੱਖ ਦੇ ਨਾਲ ਜੁੜੇ ਹੋਏ ਜਿਹਦੇ ਕੋਲ ਪਰਮੇਸ਼ਰ ਦੀ ਪਾਵਰ ਹੈ ਉਹਦੇ ਦਸਤਾਂ ਤੋਂ ਬਿਨਾਂ ਤੈਨੂੰ ਪ੍ਰਵਾਨਗੀ ਨਹੀਂ ਮਿਲ ਸਕਦੀ। ਉਹ ਸੁਖਦੇਵ ਮੁਨੀ ਨੇ ਰਾਜਾ ਜਨਕ ਜੀ ਤੋਂ ਆਪਣੀ ਪ੍ਰਵਾਨਗੀ ਲਈ ਅਤੇ ਉਹ ਸੁਖਦੇਵ ਮੁਨੀ ਨੇ ਫਿਰ ਉਹਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਵੀ ਆਪਣੀ ਬਾਣੀ ਵਿੱਚ ਲਿਖਿਆ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਉਹਦਾ ਜ਼ਿਕਰ ਆਇਆ। ਅਤੇ ਬਾਬਾ ਫਰੀਦ ਸਾਹਿਬ ਜੀ ਨੇ ਜਦੋਂ ਫਿਰ ਪਾਵਰ ਆ ਗਈ, ਚਿੜੀਆਂ ਮਰ ਗਈਆਂ, ਕਈਆਂ ਤੋਂ ਇੱਥੇ ਸੰਪੂਰਨਤਾ ਹੀ ਮੰਨ ਲੈਂਦੇ ਆ, ਸੰਪੂਰਨਤਾ ਹੀ ਨਹੀਂ, ਦਿਹਾੜੀਆਂ ਕਰ ਕਰਕੇ, ਮਿਹਨਤ ਕਰਕੇ, ਕੋਈ ਪੈਸੇ ਇਕੱਠੇ ਕਰਕੇ, ਉਹ ਪੈਸਿਆਂ ਦੇ ਨਾਲ ਮਨੁੱਖ ਚਾਹੇ ਨਗਰ ਨੂੰ ਸੁੱਖ ਦੇ ਦੇਵੇ, ਚਾਹੇ ਨਗਰ ਨੂੰ ਅੱਗ ਲਾ ਕੇ ਸਾੜ ਦੇਵੇ, ਉਹਦੀ ਮਰਜ਼ੀ ਆ। ਉਹ ਪੈਸੇ ਉਹਦੇ ਕੋਲ ਆਪਣੀ ਕਮਾਈ ਸੀ, ਉਹ ਕਮਾਈ ਖਤਮ ਹੋ ਜਾਂਦੀ ਹੈ ਜਦੋਂ ਕਿਤੇ ਕਮਾਈ ਵਰਤਦਾ ਅਤੇ ਕਮਾਈ ਖਤਮ ਹੋ ਜਾਂਦੀ ਹੈ। ਉਹਦਾ ਜਿਹੜਾ ਸੰਬੰਧ ਹੈ ਭਾਖੜਾ ਡੈਮ ਦੀ ਬਿਜਲੀ ਦੇ ਨਾਲ ਨਹੀਂ, ਆਪਣੀ ਬੈਟਰੀ ਲਾ ਕੇ, ਬੈਟਰੀ ਚਾਰਜ ਕੀਤੀ ਹੈ ਅਤੇ ਬੈਟਰੀ ਦੇ ਨਾਲ ਲੈਟ ਕਰ ਲਈ। ਇਹ ਨਹੀਂ ਕਿ ਲੈਟ ਹੋ ਗਈ ਅਤੇ ਉਹਦਾ ਸੰਬੰਧ ਪਿੱਛੇ ਭਾਖੜੇ ਦੇ ਨਾਲ ਹੈ, ਐਡੇ ਇਨਵਰਟਰ ਆ, ਇਹਨਾਂ ਨੂੰ ਵੀ ਬਿਜਲੀ ਲਾ ਕੇ ਤਾਂ ਚਾਰਜ ਕੀਤੇ ਜਾਂਦੇ ਆ, ਸਿੱਧੇ ਚਾਰਜ ਨਹੀਂ ਹੈ। ਜਿਹੜੀ ਬੈਟਰੀ ਆ ਉਹਦੇ ਵਿੱਚ ਤੇਜ਼ਾਬ ਪਾਉਣਾ ਪੈਂਦਾ, ਜਦੋਂ ਤੇਜ਼ਾਬ ਮੁੱਕ ਜਾਂਦਾ ਮੁੜ ਕੇ ਫਿਰ ਪਾਉਣਾ ਪੈਂਦਾ। ਇਸੇ ਤਰ੍ਹਾਂ ਬਾਬਾ ਫਰੀਦ ਸਾਹਿਬ ਜੀ ਨੇ ਜਦੋਂ ਚਿੜੀਆਂ ਮਰ ਗਈਆਂ, ਉੜ ਗਈਆਂ, ਉਹਨਾਂ ਨੇ ਕਿਹਾ ਸੰਪੂਰਨਤਾਈ ਹੋ ਗਈ ਹੈ। ਬਾਬਾ ਫਰੀਦ ਸਾਹਿਬ ਜੀ ਵਾਪਸ ਆਪਣੇ ਘਰ ਨੂੰ ਜਾਣ ਲੱਗੇ, ਮਨ ਦੇ ਅੰਦਰ ਬਣ ਗਈ ਗੱਲ ਕਿ ਮੈਂ ਸੰਪੂਰਨ ਹੋ ਗਿਆ, ਬੜਾ ਔਖਾ ਕੰਮ ਹੈ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂ ਆਣੇ ਵਾਲੇ ਕਈ ਵਾਰੀ ਆਪਣੇ ਜਦੋਂ ਕੀਰਤਨ ਕਰਦੇ ਹੁੰਦੇ ਸੀ ਉਹਦੇ ਵਿੱਚ ਇੱਕ ਪ੍ਰਮਾਣ ਦਿੰਦੇ ਹੁੰਦੇ ਸੀ, ਕਹਿੰਦੇ ਭਾਈ ਕਈ ਵਾਰੀ ਮਨੁੱਖ ਨੂੰ ਲੱਗਣ ਲੱਗ ਜਾਂਦਾ ਮੈਂ ਸੰਪੂਰਨ ਹੋ ਗਿਆ, ਕੋਈ ਬਚਨ ਸੱਤ ਹੋ ਜਾਵੇ ਮਨੁੱਖ ਸਮਝਦਾ ਮੇਰੇ ਕੋਲ ਪਾਵਰ ਆ ਗਈ ਹੈ। ਉਹ ਪਾਵਰ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਥੋੜ੍ਹੇ ਦਿਨ ਮਿਹਨਤ ਕਰ ਲਓ, ਆਪਣੀ ਬਾਣੀ ਪੜ੍ਹ ਲਓ, ਉਹਦੇ ਨਾਲ ਪਾਵਰ ਤਾਂ ਬਣੇ ਹੀ ਜਾਣੇ, ਤੁਸੀਂ ਮਿਹਨਤ ਕਰਕੇ ਕਮਾਈ ਕਰਕੇ ਉਹਦੇ ਨਾਲ ਤੁਹਾਡੇ ਕੋਲ ਪਾਵਰ ਪੈਸੇ ਤਾਂ ਹੋ ਹੀ ਜਾਣੇ, ਪਰ ਉਹ ਕੋਈ ਸੀਮਤ ਹੱਦ ਹੈ, ਇੰਨੀ ਕੁ ਕਮਾਈ ਹੈ। ਉਹ ਦੱਸਦੇ ਹੁੰਦੇ ਸੀ, ਕਹਿੰਦੇ ਭਾਈ ਇੱਕ ਮਨੁੱਖ ਦਰਖਤ 'ਤੇ ਚੜ੍ਹਿਆ ਸੀ, ਦਰਖਤ ਦੇ ਡਾਲੇ ਨੂੰ ਵੱਢਦਾ ਸੀ, ਇੱਕ ਤੁਰਿਆ ਹੋਇਆ ਦਾਨਾ ਪੁਰਸ਼ ਕੋਈ ਸਿਆਣਾ ਪੁਰਸ਼ ਕੋਲੋਂ ਲੰਘਿਆ ਜਾਂਦਾ ਸੀ। ਉਹ ਸਿਆਣੇ ਪੁਰਸ਼ ਨੇ ਉੱਪਰ ਨੂੰ ਨਿਗਾਹ ਮਾਰੀ ਅਤੇ ਦਰਖਤ ਦੇ ਉੱਪਰ ਇੱਕ ਬੰਦਾ ਡਾਲੀ ਵੱਢ ਰਿਹਾ ਦਰਖਤ ਦੀ। ਉਹ ਤੁਰਿਆ ਜਾਂਦੇ ਬੰਦੇ ਨੇ ਦੇਖਿਆ ਕਿ ਇਹ ਜਿਹੜੀ ਡਾਲੀ 'ਤੇ ਚੜ੍ਹਿਆ ਉਸੇ ਪਾਸੇ ਡਾਲੀ ਨੂੰ ਵੱਢ ਰਿਹਾ ਅਤੇ ਇਹ ਬੰਦੇ ਨੇ ਥੱਲੇ ਡਿੱਗ ਜਾਣਾ। ਉਹ ਬੰਦੇ ਨੇ ਉਹਨੂੰ ਕਿਹਾ, ਉਹ ਮੂਰਖਾ ਜਿਹੜੀ ਡਾਲੀ 'ਤੇ ਚੜ੍ਹਿਆ, ਡਾਲੀ ਵੱਢਣ ਲੱਗਿਆ ਤੈਂ ਥੱਲੇ ਡਿੱਗ ਜਾਣਾ, ਮੂਰਖ ਦਾ ਗੁਣ ਹੈ, ਮੂਰਖ ਦੇ ਵਿੱਚ ਗੁਣ ਹੈ, ਉਹਨੇ ਮੰਨਣੀ ਕਿਸੇ ਦੀ ਨਹੀਂ, ਆਪਣੀ ਮਰਜ਼ੀ ਕਰਨੀ ਹੈ, ਜਿਹੜਾ ਮਰਜ਼ੀ ਕੋਈ ਕਹਿ ਦੇਵੇ। ਉਹ ਮੋਹਰਿਓਂ ਬੋਲਿਆ, ਜਾਂ ਤੇਰੇ ਵਰਗੇ ਸਾਨੂੰ ਬਥੇਰੇ ਮਤਾਂ ਦਿੰਦੇ ਜਾਂਦੇ ਆ, ਅਸੀਂ ਤੇਰੇ ਵਰਗਿਆਂ ਨੂੰ ਕੀ ਜਾਣਦੇ ਹਾਂ। ਉਹ ਹਲੇ ਥੋੜ੍ਹੀ ਦਸ ਕਰਮਾਂ ਗਿਆ ਅਤੇ ਡਾਲੀ ਥੱਲੇ ਆ ਕੇ ਡਿੱਪੀ ਅਤੇ ਬੰਦਾ ਥੱਲੇ ਡਿੱਗਿਆ। ਉਹਨੇ ਕਿਹਾ ਵੀ ਜੇ ਬੰਦੇ ਨੇ ਮੈਨੂੰ ਕਿਹਾ ਸੀ ਤਾਂ ਡਿੱਗ ਪੈਣਾ, ਇਹਦੇ ਕੋਲ ਪਾਵਰ ਹੈ, ਇਹਦੇ ਬਚਨ ਦੇ ਨਾਲ ਮੈਂ ਥੱਲੇ ਡਿੱਗ ਪਿਆ, ਮੈਂ ਡਿੱਗਣਾ ਤਾਂ ਹੈ ਨਹੀਂ ਸੀ ਉੱਦਾਂ, ਇਹਨੇ ਬਚਨ ਕਰਤਾ ਮੈਂ ਥੱਲੇ ਡਿੱਗ ਗਿਆ। ਉਹਨੇ ਜਾ ਕੇ ਉਹ ਬੰਦੇ ਦੇ ਪੈਰ ਫੜ ਲਏ, ਕਹਿੰਦਾ ਭਰਾਵਾ ਤੂੰ ਤਾਂ ਰੱਬ ਹੈ, ਤੂੰ ਤਾਂ ਰੱਬ ਹੈ, ਤੂੰ ਕਹਿੰਦਾ ਸੀ ਮੈਂ ਥੱਲੇ ਡਿੱਪਣਾ ਤਾਂ ਮੈਂ ਥੱਲੇ ਡਿੱਪਿਆ, ਤੇਰੀ ਜੀਵ ਦੇ ਵਿੱਚ ਸੱਤਿਆ, ਤੂੰ ਮੈਨੂੰ ਇਹ ਦੱਸ ਮੈਂ ਕਦੋਂ ਮਰਨਾ। ਉਹ ਬੰਦੇ ਨੇ ਕਿਹਾ ਮੂਰਖਾ, ਮੈਂ ਤਾਂ ਤੈਨੂੰ ਜਿਹੜੀ ਡਾਲੀ 'ਤੇ ਤੂੰ ਚੜ੍ਹਿਆ ਸੀ ਉਹ ਤਾਂ ਡਿੱਗੇ ਹੀ ਪੈਣੀ ਸੀ, ਹਰੇਕ ਬੰਦਾ ਹੀ ਦੱਸ ਦੂਗਾ ਤੈਨੂੰ, ਮੈਂ ਇਕੱਲੇ ਨੇ ਥੋੜ੍ਹਾ ਦੱਸਣਾ ਸੀ। ਪਰ ਮੂਰਖ ਦੀ ਇਹ ਨਿਸ਼ਾਨੀ ਹੁਣ ਮੰਨਣੀ ਕਿਸੇ ਦੀ ਹੈ ਨਹੀਂ, ਮੂਰਖੇ ਨਾਲ ਨਾ ਲੁੱਝੀਏ, ਗੁਰਬਾਣੀ ਦੱਸਦੀ ਹੈ ਇਹਨਾਂ ਪੁਰਖਾਂ ਦੇ ਨਾਲ ਚੁੱਪ ਕਰ ਜਾਵੇ, ਮੂਰਖ ਨਾਲ ਚੰਗੇਰੀ ਚੁੱਪ ਹੈ, ਫਿਰ ਚੁੱਪ ਕਰਨਾ ਹੀ ਚੰਗਾ, ਮੂਰਖ ਨਾਲ ਬਾਹ ਪਿਆ ਹੀ ਜਾਣੀਏ, ਜਦ ਉਹ ਖਹਿੜੇ ਪੈ ਜਾਵੇ ਇਹਨਾਂ ਤੋਂ ਛੁੱਟਣਾ ਬੜਾ ਔਖਾ। ਉਹ ਖਹਿੜੇ ਹੀ ਪੈ ਗਿਆ, ਤੂੰ ਮੈਨੂੰ ਦੱਸ ਮੈਂ ਮਰਨਾ ਕਦੋਂ। ਉਹਨੇ ਆਪਣੀ ਜਾਨ ਛਡਾਈ, ਉਹਨੇ ਕਿਹਾ ਮੂਰਖ ਤੋਂ ਜਾਨ ਛਡਾਈਏ। ਉਹ ਕਹਿੰਦਾ ਜਾ ਉਹ ਟੋਏ ਵਿੱਚ ਜਾ ਕੇ ਲੰਮਾ ਪੈ ਕੇ ਮਰ ਜਾ, ਉਹਨੇ ਤਾਂ ਬਚਨੇ ਮੰਨਣਾ ਸੀ, ਮੂਰਖ ਨੇ ਬਚਨ ਪੁੱਠਾ, ਜਾ ਕੇ ਟੋਏ ਵਿੱਚ ਲੰਮਾ ਪੈ ਗਿਆ। ਗਰਮੀਆਂ ਦੇ ਦਿਨ ਸੀ, ਧੁੱਪੇ ਲੰਮਾ ਪਿਆ ਰਿਹਾ, ਉਹ ਜਾਣੇ ਵਾਲੇ ਨੇ ਜਾਨ ਛਡਾਈ, ਖਹਿੜਾ ਛਡਾਇਆ ਅਤੇ ਮੂਰਖ ਥੱਲੇ ਲੰਮਾ ਪੈ ਗਿਆ। ਦੁਪਹਿਰ ਸੀਗੀ ਅਤੇ ਦਰਿਕਿਆ ਦੁਪਹਿਰਾ ਸੀ, ਇੱਕ ਬੰਦੇ ਨੇ ਸਿਰ 'ਤੇ ਘੇ ਦਾ ਕੜਾ ਚੱਕਿਆ ਹੋਇਆ ਅਤੇ ਕਹਿੰਦਾ ਵੀ ਕੋਈ ਬੰਦਾ ਮਿਲ ਜਾਂਦਾ 2 ਰੁਪਈਏ ਦੇ ਦਿੰਦੇ, ਅੱਜ ਕੋਈ ਬੰਦਾ ਵੀ ਨਹੀਂ ਦਿਸਦਾ, ਘੇ ਦਾ ਕੜਾ ਹੀ ਚੁਕਾ ਦਿੰਦੇ। ਜਾਂ 2 ਰੁਪਈਆਂ ਦੀ ਆਵਾਜ਼ ਸੁਣੀ ਇਹਦੇ ਕੰਨ 'ਚ ਪਈ, 2 ਰੁਪਈਆਂ ਦੀ ਸੁਣੀ ਗੱਲ, ਲੋਭ ਦੀ ਅੰਸ ਨੇ ਆਪਣਾ ਰੰਗ ਫੜ ਲਿਆ,
ਅਤੇ ਉਹ ਮਰਿਆ ਹੋਇਆ ਬੋਲਣ ਲੱਗਿਆ। ਕਹਿੰਦਾ ਲੈ ਵੀ ਜਦੋਂ ਜੀਂਦੇ ਸੀ ਤਾਂ ਚੱਕ ਚੁੱਕ ਲਈਦਾ ਸੀ, ਹੁਣ ਤਾਂ ਮਰੇ ਪਏ, ਹੁਣ ਚੱਕ ਨਹੀਂ ਹੋਣਾ। ਹੁਣ ਉਹ ਬੋਲਿਆ, ਮੂਹਰਿਓਂ ਤੁਰਿਆ ਜਾਂਦਾ ਘੜੇ ਵਾਲਾ, ਕਹਿੰਦਾ ਮਰੇ ਤਾਂ ਬੋਲਦੇ ਨਹੀਂ ਹੁੰਦੇ। ਤਾਂ ਥੱਲੇ ਮੂਰਖ ਬੋਲਿਆ, ਕਹਿੰਦਾ ਤਾਜ਼ੇ ਹੀ ਮਰੇ ਹਾਂ, ਹਲੇ ਮਾੜਾ ਮੋਟਾ ਸਾਹ ਚੱਲਦਾ। ਅਤੇ ਬਾਬਾ ਅਤਰ ਸਿੰਘ ਜੀ ਮਹਾਰਾਜ ਕਹਿੰਦੇ, ਕਈ ਵਾਰੀ ਬੰਦੇ ਨੂੰ ਭੁਲੇਖਾ ਪੈ ਜਾਂਦਾ, ਮੈਂ ਅਵਸਥਾ ਮੇਰੀ ਬਣ ਗਈ ਆ। ਅਵਸਥਾ ਨਹੀਂ ਬਣੀ ਹੁੰਦੀ, ਕਹਿੰਦੇ ਉਹ ਸਮਝ ਬੈਠਦਾ, ਉਹਦੇ ਅੰਦਰ ਜਿਹੜੇ ਕੀਟਾਣੂ ਹੈ ਉਹ ਸਹਿਮ ਜਾਂਦੇ ਆ। ਜਦੋਂ ਉਹਨੂੰ ਕੋਈ ਮੂਹਰੇ ਉਹਦੀ ਖੁਰਾਕ ਦਿਸਦੀ ਆ, ਖੁਰਾਕ ਦੇ ਨਾਲ ਉਹਦੇ ਕੀਟਾਣੂ ਫਿਰ ਜਾਗ ਜਾਂਦੇ। ਮਿਸਾਲ ਦੇ ਤੌਰ 'ਤੇ ਸੁੰਦਰਤਾ ਦੇਖ ਕੇ ਮਨੁੱਖ ਦੇ ਅੰਦਰ ਭਾਵਨਾ ਬਦਲ ਜਾਂਦੀ, ਉਹਦੇ ਕੀਟਾਣੂ ਜਾਗ ਜਾਂਦੇ। ਜਦ ਕਿਤੇ ਧਨ ਦੌਲਤ ਕਿਸੇ ਦੀ ਦਿਸਦੀ ਹੈ, ਸੋਨਾ ਹੈ, ਧਨ ਹੈ, ਦੌਲਤ ਹੈ, ਅੰਦਰ ਲੋਭ ਦੇ ਕੀਟਾਣੂ ਜਾਗਦੇ ਹੈ, ਉਹ ਉੱਠ ਕੇ ਪ੍ਰਬਲ ਹੋ ਜਾਂਦੇ ਮਨੁੱਖ ਦੇ ਅੰਦਰ। ਜਦੋਂ ਕੋਈ ਹੋਰ ਕੋਈ ਮੋਹ ਦੀ ਅੰਸ ਹੈ, ਧੀ ਪੁੱਤ ਹੈ, ਕਿਸੇ ਨੂੰ ਤਕਲੀਫ ਹੁੰਦੀ ਹੈ, ਭਾਵੇਂ ਬਰਾਗੀ ਛੱਡ ਜਾਵੇ ਘਰ, ਕਈ ਵਾਰੀ ਮੋਹ ਪਿੱਛੇ ਨੂੰ ਦੇਖਦਾ, ਫਿਰ ਉਹ ਮੋਹ ਦੇ ਕੀਟਾਣੂ ਅੰਦਰ ਪੈਦਾ ਹੋ ਜਾਂਦੇ ਆ। ਅੰਦਰ ਜਦ ਉਹਨੂੰ ਖੁਰਾਕ ਮਿਲਦੀ ਉੱਠ ਕੇ ਫਿਰ ਬਹਿ ਜਾਂਦੇ, ਉਹਨੂੰ ਜਿੰਨਾ ਚਿਰ ਖੁਰਾਕ ਨਹੀਂ ਮਿਲਦੀ ਉਹ ਕੀਟਾਣੂ ਸਹਿਮੇ ਰਹਿੰਦੇ ਆ। ਉਹ ਫਿਰ ਬਾਬਾ ਫਰੀਦ ਸਾਹਿਬ ਤੁਰੇ ਜਾ ਰਹੇ ਆ, ਰਸਤੇ ਵਿੱਚ ਇਹ ਜਿੱਥੇ ਬਾਬਾ ਖਾਕੀ ਸ਼ਾਹ ਜੀ ਦਾ ਮਕਬਰਾ, ਇਹਦੇ ਕੋਲ ਰਸਤੇ ਦੇ ਉੱਤੇ ਇੱਕ ਬਾਬਾ ਮਹਿੰਦਰ ਸਿੰਘ ਜੀ ਨੰਗੇ ਪੈਰਾਂ ਵਾਲਿਆਂ ਨੇ ਇੱਕ ਛੋਟੀ ਜਿਹੀ ਖੂਹੀ ਬਣਾਈ ਸੀ। ਉਹ ਖੂਹੀ 'ਤੇ ਇੱਕ ਲੜਕੀ ਪਾਣੀ ਖਿੱਚਦੀ ਆ, ਇਸ ਵਿੱਚੋਂ ਡੋਲ ਕੱਢਦੀ ਆ, ਬਾਹਰ ਡੋਲ ਦਿੰਦੀ ਆ, ਡੋਲ ਕੱਢਦੀ ਆ, ਡੋਲ ਦਿੰਦੀ ਆ। ਬਾਬਾ ਜੀ ਕਹਿਣ ਲੱਗੇ, ਕੁੜੀਏ ਪਾਣੀ ਪਿਲਾ ਦੇ। ਉਹ ਕਹਿਣ ਲੱਗੀ, ਪਾਣੀ ਤਾਂ ਪਿਲਾ ਦਿੰਦੇ ਹਾਂ ਬਾਬਾ ਜੀ, ਰੁਕ ਲਓ ਜ਼ਰਾ, ਪਿਲਾ ਦਿੰਦੇ ਹਾਂ। ਕੁੜੀ ਨੇ ਫਿਰ ਡੋਲ ਕੱਢਿਆ, ਧਰਤੀ 'ਤੇ ਡੋਲ ਦਿੱਤਾ, ਫਿਰ ਡੋਲ ਕੱਢਿਆ, ਧਰਤੀ 'ਤੇ ਡੋਲ ਦਿੱਤਾ। ਬਾਬਾ ਜੀ ਨੇ ਫਿਰ ਦੁਬਾਰਾ ਕਿਹਾ, ਕਹਿੰਦੇ ਕੁੜੀਏ ਪਾਣੀ ਪਿਲਾ ਦੇ। ਉਹ ਕੁੜੀ ਨੇ ਚੂੜਾ ਪਾਇਆ ਅਤੇ ਕੱਪੜੇ ਉਹਨੂੰ ਲੱਗਦੀ ਹੈ ਨਵੀਂ ਵਿਆਹੀ ਕੁੜੀ ਹੈ। ਉਹਨੇ ਫਿਰ ਡੋਲ ਕੱਢਿਆ, ਧਰਤੀ 'ਤੇ ਡੋਲ ਦਿੱਤਾ ਅਤੇ ਬਾਬਾ ਜੀ ਨੇ ਥੋੜ੍ਹਾ ਗੁੱਸੇ 'ਚ ਆ ਕੇ ਕਹਿਣ ਲੱਗੇ, ਉਹ ਕੁੜੀਏ ਤੈਨੂੰ ਕਿਹਾ ਪਾਣੀ ਪਿਲਾ ਦੇ, ਧਰਤੀ 'ਤੇ ਡੋਲੀ ਜਾਂਦੀ। ਉਹ ਕੁੜੀ ਮੂਹਰਿਓਂ ਬੋਲੀ, ਕਹਿੰਦੀ ਬਾਬਾ ਪਿਲਾ ਦਿੰਦੇ ਹਾਂ ਪਾਣੀ, ਇੱਥੇ ਮਰ ਜਾਓ ਚਿੜੀਓ ਤਾਂ ਉੜ ਜਾਓ ਚਿੜੀਓ ਨਹੀਂ ਹੈ, ਪਿਲਾ ਦਿੰਦੇ ਹਾਂ। ਬਾਬੇ ਦੇ ਪੈਰਾਂ ਤੋਂ ਮਿੱਟੀ ਨਿਕਲ ਗਈ। ਜਿੱਥੇ ਮੈਂ ਇਹ ਗੱਲ ਕੀਤੀ ਉੱਥੇ ਤਾਂ ਕੋਈ ਬੰਦਾ ਹੀ ਹੈ ਨਹੀਂ ਸੀ, ਜਿੱਥੇ ਇਹ ਗੱਲ ਹੋਈ ਹੈ ਉੱਥੇ ਤਾਂ ਕੋਈ ਬੰਦਾ ਹੈ ਨਹੀਂ ਸੀ। ਇਹ ਕੁੜੀ ਨੇ ਚੂੜਾ ਪਾਇਆ, ਨਵੀਂ ਵਿਆਹੀ ਕੁੜੀ ਹੈ, ਸਾਰੇ ਹਾਰ ਸ਼ਿੰਗਾਰ ਇਹਦੇ ਵਿਆਹੀ ਕੁੜੀ ਦੇ ਆ, ਔਰ ਇਹਨੂੰ ਕਿੱਦਾਂ ਪਤਾ ਲੱਗਿਆ ਕਿ ਚਿੜੀਆਂ ਮੈਂ ਮਾਰੀਆਂ ਅਤੇ ਉਡਾਈਆਂ। ਉਹ ਕੁੜੀ ਨੇ 10-15 ਮਿੰਟ ਹੋਰ ਪਾਣੀ ਕੱਢਿਆ ਅਤੇ ਕੱਢ ਕੇ ਕਹਿਣ ਲੱਗੀ, ਬਾਬਾ ਪਾਣੀ ਪੀ ਲਾ, ਬਾਬਾ ਜੀ ਪਾਣੀ ਪੀ ਲਓ। ਉਹ ਬਾਬਾ ਜੀ ਕਹਿਣ ਲੱਗੇ, ਕੁੜੀਏ ਪਿਆਸ ਨਹੀਂ ਰਹੀ, ਪਿਆਸ ਹੈ ਨਹੀਂ ਹੁਣ, ਤੂੰ ਮੈਨੂੰ ਇਹ ਦੱਸ ਵੀ ਤੈਨੂੰ ਕਿੱਦਾਂ ਪਤਾ ਲੱਗਿਆ ਵੀ ਚਿੜੀਆਂ ਮੈਂ ਉੱਥੇ ਮਾਰੀਆਂ ਅਤੇ ਉੜੀਆਂ, ਤੈਨੂੰ ਕਿੱਦਾਂ ਪਤਾ ਲੱਗਿਆ। ਉਹ ਕੁੜੀ ਕਹਿਣ ਲੱਗੀ, ਬਾਬਾ ਤੈਨੂੰ ਪਤੀ ਨਹੀਂ ਮਿਲਿਆ, ਮੈਨੂੰ ਆਪਣੇ ਪਤੀ ਤੋਂ ਪ੍ਰਾਪਤੀ ਹੋਈ ਹੈ। ਲੰਮੀ ਚੌੜੀ ਕਥਾ ਹੈ। ਕਹਿਣ ਲੱਗੀ, ਇੱਕ ਰਾਤ ਦੇ ਅੰਦਰ ਮੈਂ ਨਵੀਂ ਵਿਆਹੀ ਆਈ ਸੀ ਅਤੇ ਮੇਰੇ ਪਤੀ ਨੇ ਪਾਣੀ ਮੰਗਿਆ ਅਤੇ ਮੈਂ ਪਾਣੀ ਲੈ ਕੇ ਖੜ੍ਹੀ ਹੋ ਗਈ ਅਤੇ ਉਹਦੀ ਅੱਖ ਲੱਗ ਗਈ, ਉਹਦੀ ਮੁੜ ਕੇ ਅੱਖ ਖੁੱਲ੍ਹੀ ਨਾ, ਅਤੇ ਮੈਂ ਜਿਹੜਾ ਉਹ ਪਾਣੀ ਸੀ ਲੈ ਕੇ ਉਹਦੇ 'ਤੇ ਕੋਰਾ ਜੰਮ ਗਿਆ, ਬਰਫ਼ ਬਣ ਗਈ। ਜਦ ਦਿਨ ਦੇ ਚੜਾਅ ਉਹਦੀ ਅੱਖ ਖੁੱਲ੍ਹੀ ਅਤੇ ਮੈਂ ਪਾਣੀ ਲੈ ਕੇ ਖੜ੍ਹੀ, ਉਹਨੇ ਇੱਕੋ ਨਜ਼ਰ ਨਾਲ ਮੈਨੂੰ ਦੇਖਿਆ ਅਤੇ ਸਾਰੀ ਸ੍ਰਿਸ਼ਟੀ ਦੀ ਸੋਝੀ ਹੋ ਗਈ। ਤੇਰਾ ਕੀ ਖਿਆਲ, ਮੈਂ ਪਾਣੀ ਉੱਦਾਂ ਹੀ ਡੋਲਦੀ ਸੀ, ਇੱਥੋਂ 10 ਕੋਹਾਂ 'ਤੇ ਮੇਰੀ ਸਕੀ ਭੈਣ ਦਾ ਘਰ ਹੈ, ਉੱਥੇ ਅੱਗ ਲੱਗੀ ਹੋਈ ਹੈ, ਮੈਂ ਪਾਣੀ ਉੱਥੇ ਪਾਉਂਦੀ ਸੀ, ਤੇਰਾ ਇਹ ਨਹੀਂ ਮਤਲਬ ਵੀ ਮੈਂ ਪਾਣੀ ਧਰਤੀ 'ਤੇ ਡੋਲਦੀ ਸੀ। ਜਦ ਮੈਨੂੰ ਸਾਰੀ ਦੁਨੀਆ ਬੈਠੀ ਨੂੰ ਇੱਥੇ ਦਿਸਦੀ ਹੈ ਕਿ ਮੈਨੂੰ ਤੇਰੀਆਂ ਮਰੀਆਂ ਚਿੜੀਆਂ, ਉੜਦੀਆਂ ਚਿੜੀਆਂ ਨਹੀਂ ਦਿਸੀਆਂ, ਜਾਂ ਬਾਬਾ ਤੈਨੂੰ ਹਲੇ ਪਤੀ ਨਹੀਂ ਮਿਲਿਆ, ਤੇਰੇ ਕੋਲ ਪਾਵਰ ਤਾਂ ਜੀਭ 'ਤੇ ਆ ਗਈ, ਪਤੀ ਤੋਂ ਬਿਨਾਂ ਪ੍ਰਵਾਨਗੀ ਨਹੀਂ ਹੋਣੀ, ਪਤੀ ਤੋਂ ਬਿਨਾਂ ਇਸਤਰੀ ਦੀ ਭਾਵੇਂ ਜਿੰਨੇ ਮਰਜ਼ੀ ਸ਼ਿੰਗਾਰ ਕਰ ਲਵੇ, ਕੰਤੇ ਬਾਅਦ ਸ਼ਿੰਗਾਰ ਬਿਰਥਾ ਜਾਏ, ਕੰਤ ਤੋਂ ਬਿਨਾਂ ਸ਼ਿੰਗਾਰ ਬਿਰਥਾ ਹੈ, ਸ਼ਿੰਗਾਰ ਕਰਨਾ ਹੀ ਨਹੀਂ ਕੀਤਾ ਵੀ ਕਿਸੇ ਨੂੰ ਦਿਖਾ ਲੈਣਾ ਕਿਹਨੂੰ ਹੈ। ਕਹਿਣ ਲੱਗੇ, ਤੈਨੂੰ ਜਾਂ ਕਿਸੇ ਮਿਲਿਆ ਹੋਇਆਂ ਨੂੰ ਮਿਲ, ਜਿਹੜੇ ਮਿਲੇ ਹੋਏ ਨੇ ਜਾਏ ਪੁੱਛੋ ਸੁਹਾਗਣੀ ਬਾਹੇ ਕਿੰਨੀ ਬਾਤੀ ਸ਼ੋਹ ਪਾਈਏ, ਸੁਹਾਗਣੀ ਨੂੰ ਮਿਲ, ਉਹ ਤੈਨੂੰ ਦੱਸੂਗੀ ਤੈਨੂੰ ਕਿੱਦਾਂ ਮੈਨੂੰ ਪਤੀ ਦੀ ਪ੍ਰਾਪਤੀ ਹੋਈ। ਮੈਂ ਤੈਨੂੰ ਦੱਸ ਦਿੱਤਾ, ਮੈਂ ਪਤੀ ਦੀ ਸੇਵਾ ਕਰਕੇ ਪ੍ਰਾਪਤੀ ਕੀਤੀ ਆ, ਉਹਦੀ ਖੁਸ਼ੀ ਹੋ ਗਈ, ਮੈਨੂੰ ਪ੍ਰਾਪਤੀ ਹੋ ਗਈ, ਮੈਨੂੰ ਸਾਰੀ ਦੁਨੀਆ ਬੈਠੇ ਨੂੰ ਦਿਸਦੀ ਆ, ਇੱਥੇ ਬੈਠਿਆਂ ਨੂੰ ਸਾਰਾ ਸੰਸਾਰ ਦਿਸਦਾ,
ਬਾਬਾ ਫਰੀਦ ਸਾਹਿਬ ਦੇ ਕਹਾਣੇ ਲੱਗੀ ਗੱਲ, ਫਿਰ ਬਾਬਾ ਫਰੀਦ ਸਾਹਿਬ ਜੀ ਨੇ ਮਹਾਂਪੁਰਸ਼ਾਂ ਦੀ ਸੰਗਤ ਕੀਤੀ। ਫਿਰ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਬਾਬਾ ਸ਼ੇਖ ਫਰੀਦ ਸਾਹਿਬ ਜੀ ਨੇ ਉਹਨਾਂ ਦੀ ਸੇਵਾ ਸੀ, ਪਾਣੀ ਲਿਆ ਕੇ ਗੁਰੂ ਦਾ ਇਸ਼ਨਾਨ ਕਰਾਉਣਾ, ਪਾਣੀ ਗਰਮ ਕਰਨਾ, ਤੜਕੇ ਨੂੰ ਪਾਣੀ ਗਰਮ ਕਰਕੇ ਅਤੇ ਗੁਰੂ ਦਾ ਇਸ਼ਨਾਨ ਕਰਾਉਣਾ, ਰੋਜ਼ ਦੀ ਸੇਵਾ ਸੀ। ਪਤਾ ਨਹੀਂ ਪੇਪਰ ਕਿਹੜੇ ਵੇਲੇ ਪੈ ਜਾਣਾ, ਮਨੁੱਖ ਦਾ ਪੇਪਰ ਧਾਰਮਿਕ ਪੱਖ ਦਾ ਪਤਾ ਨਹੀਂ ਪੇਪਰ ਕਿਹੜੇ ਵੇਲੇ ਪੈਣਾ। ਜੇ ਮਨੁੱਖ ਨੂੰ ਪਤਾ ਹੋਵੇ ਤਾਂ ਪਾਸ ਕਰ ਜਾਵੇ, ਪਰ ਜੇ ਪਤਾ ਨਾ ਹੋਵੇ। ਇੱਕ ਵਾਰੀ ਇੱਥੇ ਇੱਕ ਮਸਤਾਨਾ ਸੀ, ਸੰਤ ਮਹਾਰਾਜ ਬੈਠੇ ਸੀ, ਉਹ ਮਸਤਾਨੇ ਨਾਲ ਕਿਸੇ ਦਾ ਝਗੜਾ ਹੋ ਗਿਆ ਇੱਥੇ ਅੰਦਰ ਲੰਗਰ 'ਚ, ਤਾਂ ਉਹਨੇ ਮਰਦਾਨੇ ਨੂੰ ਥਾਪੜਾ, ਉਹਨੇ ਮਸਤਾਨੇ ਨੂੰ ਥਾਪੜਾ ਲਾਇਆ ਚੰਗਾ। ਉਹ ਕੁੱਟ ਕੱਟ ਕੇ ਮਸਤਾਨਾ ਫਿਰ ਕੱਪੜੇ ਕੁੱਪੜੇ ਝਾੜ ਕੇ ਕਹਿੰਦਾ, ਉਹ ਹੁਣ ਪਾਣ ਦੋ ਪ੍ਰਸ਼ਾਦਾ ਤਾਂ ਛਕਾ ਦਿਓ। ਉਹ ਮਹਾਰਾਜ ਕਹਿੰਦੇ, ਲੈ ਪਾਸ ਹੋ ਗਿਆ, ਪਾਸ ਹੋ ਗਿਆ। ਕੋਈ ਗੁੱਸਾ ਮਨ 'ਚ ਕੀਤਾ ਹੀ ਨਹੀਂ, ਲਿਆ ਕੇ ਫਿਰ ਉਸੇ ਹੀ ਭਾਵ ਨਾਲ ਕਹਿੰਦਾ, ਹੁਣ ਪ੍ਰਸ਼ਾਦਾ ਤਾਂ ਛਕਾ ਦਿਓ। ਕੁੱਟ ਤਾਂ ਲਿਆ ਬਥੇਰਾ, ਪੇਪਰ ਦਾ ਪਤਾ ਨਹੀਂ ਕਿਹੜੇ ਵੇਲੇ ਪੈ ਜਾਣਾ, ਕਿਹੜੇ ਵੇਲੇ ਮੂਲੇ ਦਾ ਪੇਪਰ ਪੈ ਗਿਆ, ਫੇਲ ਹੋ ਗਿਆ। ਦੁਨੀ ਚੰਦ ਦਾ ਪੇਪਰ ਪੈ ਗਿਆ, ਫੇਲ ਹੋ ਗਿਆ। ਗੁਲਾਬ ਸਿੰਘ ਪੰਜਾਬ ਸਿੰਘ ਦਾ ਪੇਪਰ ਪੈ ਗਿਆ, ਫੇਲ ਹੋ ਗਿਆ। ਬੜੇ ਬੜੇ ਗੁਰਸਿੱਖਾਂ ਦੇ ਜੀਵਨ ਪੜ੍ਹੋ, ਅਵਸਥਾ 'ਤੇ ਜਾ ਕੇ ਉੱਪਰ ਬੀ ਏ ਐੱਮ ਏ ਵਿੱਚ ਵੀ ਤਾਂ ਫੇਲ ਹੋ ਜਾਂਦੇ ਆ। ਕੋਈ ਜ਼ਰੂਰੀ ਨਹੀਂ ਪਹਿਲੀ ਦੂਜੀ ਦੀ ਕਲਾਸ ਹੀ ਹੁੰਦੀ ਆ, ਉੱਪਰਲੀਆਂ ਕਲਾਸਾਂ ਵਿੱਚ ਵੀ ਤਾਂ ਜਾ ਕੇ ਫੇਲ ਹੁੰਦੇ ਆ। ਸ਼ੇਖ ਫਰੀਦ ਸਾਹਿਬ ਜੀ ਜਦੋਂ ਮਹਾਂਪੁਰਸ਼ਾਂ ਦੀ, ਉਸ ਮਹਾਂਪੁਰਸ਼ ਦੀ ਸੰਗਤ ਜਿਹਦੀ ਪਰਮੇਸ਼ੁਰ ਨਾਲ ਬਾਣਾ ਆਈ ਆ, ਜਿਹਦਾ ਕਨੈਕਸ਼ਨ ਪਰਮੇਸ਼ੁਰ ਨਾਲ ਜੁੜਿਆ ਹੋਇਆ, ਉਸੇ ਸਭ ਡਿਵੀਜ਼ਨ ਤੋਂ, ਉਸੇ ਹੀ ਸਭ ਸਟੇਸ਼ਨ ਤੋਂ ਕਨੈਕਸ਼ਨ ਮਿਲਦਾ ਜਿਹਦਾ ਕਨੈਕਸ਼ਨ ਪਿੱਛੇ ਜੁੜਿਆ ਹੁੰਦਾ। ਬਿਜਲੀ ਦੇ ਬੜੇ ਬੜੇ ਬਣੇ ਹੋਏ ਪਿੰਡਾਂ ਵਿੱਚ ਬਿਜਲੀ ਘਰ ਬਣੇ ਹੋਏ ਆ, ਪਿੱਛੋਂ ਬਿਜਲੀ ਆਉਂਦੀ, ਉੱਥੋਂ ਗਾਹਾਂ ਲੋਕਾਂ ਨੂੰ ਬਿਜਲੀ ਦੇਈ ਜਾਂਦੇ। ਕੀਤਾ ਪਸਾਓ ਏਕੋ ਕਵਾਓ, ਤਿਸ 'ਤੇ ਹੋਏ ਲੱਖ ਦਰਿਆਓ। ਸ੍ਰਿਸ਼ਟੀ ਸਾਜੀ, ਉਹਦੇ 'ਤੇ ਲੱਖਾਂ ਹੀ ਦਰਿਆ ਪੈਦਾ ਕੀਤੇ। ਉਹਨਾਂ ਦਰਿਆਵਾਂ ਤੋਂ ਨਹਿਰਾਂ ਕੱਢੀਆਂ, ਨਹਿਰਾਂ ਤੋਂ ਛੋਟੇ ਛੋਟੀਆਂ ਖਾਲਿਆਂ ਵਿੱਚ ਜਾ ਕੇ ਛੋਟੀਆਂ ਛੋਟੀਆਂ ਕਿਆਰੀਆਂ ਵਿੱਚ, ਕਿਸੇ ਨੇ ਮੇਥੀ ਬੀਜੀ ਆ, ਕਿਸੇ ਨੇ ਪਾਲਕ ਬੀਜੀ, ਛੋਟੀ ਛੋਟੀਆਂ ਕਿਆਰੀਆਂ ਵਿੱਚ। ਜੇ ਉਹ ਸਾਰਾ ਹੀ ਪਾਣੀ ਇੱਕ ਪਾਸੇ ਨੂੰ ਮੋੜ ਦਈਏ ਤਾਂ ਇੱਕ ਪਾਸਾ ਰੋੜ ਦੂਗਾ। ਜੇ ਦਰਿਆ ਹੀ ਰੋੜ ਦਈਏ, ਇੱਕ ਪਾਸੇ ਨੂੰ ਨਹਿਰ ਦਾ ਹੀ ਪਾਸਾ ਮੋੜ ਦਈਏ, ਉੱਥੇ ਹੋਣਾ ਤਾਂ ਕੀ, ਉਹਨੂੰ ਪਿੰਡੇ ਹੀ ਰੋੜ ਦੇਣਾ। ਉਹਨੂੰ ਢੰਗ ਤਰੀਕੇ ਦੇ ਨਾਲ ਉਸ ਪਾਵਰ ਨੂੰ ਲਿਆ ਕੇ ਛੋਟੀਆਂ ਛੋਟੀਆਂ ਜਗ੍ਹਾ 'ਤੇ ਉੱਨੀ ਉੱਨੀ ਪਾਵਰ ਦੇ ਦਿੱਤੀ। ਦਰਿਆ ਉਹਦਾ ਮਤਲਬ ਹੈ ਜਿਨ੍ਹਾਂ ਦੇ ਅਸਥਾਨਾਂ 'ਤੇ ਬੈਠੇ ਵੱਡੇ ਦਰਿਆ ਸਨ, ਇਹ ਦਰਿਆ ਸਨ ਵੱਡੇ, ਇਹਨਾਂ ਦੀ ਨਿਸ਼ਾਨੀ ਗੁਰਬਾਣੀ ਵਿੱਚ ਦੱਸੀ ਹੈ। ਤਿੰਨਾਂ ਦਰਿਆਵਾਂ ਸਿਉਂ ਦੋਸਤੀ, ਮਨਮੁੱਖ ਸੱਚਾ ਨਾਉਂ। ਜਿਨ੍ਹਾਂ ਦੇ ਮਨ ਵਿੱਚ ਵੀ ਸੱਚਾ ਪਰਮੇਸ਼ੁਰ ਦਾ ਨਾਮ ਸੀ ਅਤੇ ਮੂੰਹ ਵਿੱਚ ਵੀ ਪਰਮੇਸ਼ੁਰ ਦਾ ਨਾਮ ਸੀ, ਮਨ ਤਾਂ ਮੁੱਖ ਦੋਏ ਸੱਚੇ ਸੀ, ਮਨ ਸਾਚਾ ਮੁੱਖ ਸਾਚਾ ਸੋਏ, ਅਵਰ ਨਾ ਪੇਖੈ ਏਕ ਸਿਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਇਹ ਵੱਡੀਆਂ ਪਾਵਰਾਂ ਸਨ, ਇਹਨਾਂ ਤੋਂ ਅੱਗੇ ਜਿੱਦਾਂ ਬੜੇ ਬੜੇ ਮਹਾਂਪੁਰਸ਼ ਸੰਤ ਬਾਬਾ ਜਨਕ ਸਿੰਘ ਜੀ, ਸੰਤ ਬਾਬਾ ਬਹਾਲ ਸਿੰਘ ਜੀ, ਇਹਨਾਂ ਨੂੰ ਕਨੈਕਸ਼ਨ ਦਿੱਤੇ ਅੱਗੇ ਤੋਂ ਅੱਗੇ, ਬਹੁਤ ਮਹਾਂਪੁਰਸ਼ਾਂ ਨੂੰ ਕਨੈਕਸ਼ਨ ਦਿੱਤੇ, ਇਹਨਾਂ ਤੋਂ ਗਾਹਾਂ ਕਨੈਕਸ਼ਨ, ਉਹਨਾਂ ਤੋਂ ਗਾਹਾਂ ਛੋਟਿਆਂ ਛੋਟਿਆਂ ਨੂੰ ਗਾਹਾਂ ਤੋਂ ਗਾਹਾਂ ਕਨੈਕਸ਼ਨ। ਇਹ ਦਰਿਆ ਸਨ ਵੱਡੇ ਵੱਡੇ, ਵੱਡੀਆਂ ਪਾਵਰਾਂ ਲੈ ਕੇ ਪਰਮੇਸ਼ੁਰ ਤੋਂ ਜਿਹੜੀ ਵੱਡੀ ਪਾਵਰ, ਉਹਨਾਂ ਨੇ ਫਿਰ ਵੰਡ ਵੰਡ ਕੇ ਅੱਗੇ ਪਾਵਰ ਦਿੱਤੀ ਹੈ। ਮਹਾਰਾਜ ਜੀ ਬੈਠੇ ਸਨ, ਸੰਗਤ ਬੈਠੀ ਸੀ, ਉਹਨਾਂ ਨੇ ਬੜੇ ਐਸੇ ਰਹਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਤਿੰਨ ਵਾਰੀ ਕਿਹਾ ਅਤੇ ਇੱਕ ਬੀਬੀ ਕੋਲ ਬੈਠੀ ਮਨ ਦੇ ਅੰਦਰ ਭਾਵਨਾ ਕਰਕੇ ਕਹਿਣ ਲੱਗੀ, ਮੇਰੀ ਵੀ ਰਸਨਾ 'ਤੇ ਕਿੱਦਾਂ ਇਹ ਤਾਂ ਇੱਦਾਂ ਆ ਜਾਵੇ। ਸੰਤ ਬਾਬਾ ਬਿਸ਼ਨ ਸਿੰਘ ਜੀ ਨੰਗਲ ਵਾਲੇ ਕੋਲ ਬੈਠੇ ਸੀ, ਉਹ ਕਹਿਣ ਲੱਗੇ, ਬੀਬੀ ਤੇਰੀ ਮੈਂ ਸਿਫਾਰਿਸ਼ ਮਹਾਰਾਜ ਨੂੰ ਕਰ ਦੂੰਗਾ। ਅਤੇ ਜਦੋਂ ਹਲੇ ਬਾਬਾ ਬਿਸ਼ਨ ਸਿੰਘ ਇਹ ਬਚਨ ਕਰਦੇ ਸੀ ਤਾਂ ਸੰਤ ਮਹਾਰਾਜ ਕਹਿਣ ਲੱਗੇ, ਬਾਬਾ ਜੀ ਚੁੱਪ ਕਰਕੇ ਬੈਠ ਜਾਓ, ਸਾਨੂੰ ਪਤਾ ਜਗਿਆਸੂ ਵਿੱਚ ਕਿੰਨੀ ਪਾਵਰ ਹੈ, ਇਹ ਕਿੰਨਾ ਭਾਰ ਚੱਕ ਸਕਦਾ। ਜੇ 10 ਕਿਲੋ ਭਾਰ ਚੱਕਣ ਵਾਲੇ ਦੇ ਸਿਰ 'ਤੇ 50 ਕਿਲੋ ਰੱਖ ਦਈਏ, ਸਦਾਈ ਹੋ ਜੂਗਾ। ਉਹਦੀ ਭਾਵ ਉਹਦੀ ਤਾਕਤ ਦੇਖ ਕੇ, ਸਰੀਰਕ ਬਲ ਨੂੰ ਦੇਖ ਕੇ, ਅਵਸਥਾ ਦੇਖ ਕੇ ਉਹਨੂੰ ਕਨੈਕਸ਼ਨ ਦਿੱਤਾ ਜਾਂਦਾ, ਐਵੇਂ ਹੀ ਨਹੀਂ ਕਿਸੇ ਨੂੰ ਕਨੈਕਸ਼ਨ ਤੋੜ ਦਿੱਤਾ ਜਾਂਦਾ। ਕਹਿੰਦੇ ਸਾਨੂੰ ਪਤਾ ਜਗਿਆਸੂ ਕਿੱਥੇ ਕੁ ਹੈ, ਉਹਦੇ ਅਨੁਸਾਰ ਅਸੀਂ ਉਹਨੂੰ ਵਸਤੂ ਦਿੰਦੇ ਹਾਂ। ਜੇ ਵਸਤੂ ਚੱਕਣ ਯੋਗ ਨਹੀਂ ਅਤੇ ਉਹਨੂੰ ਦਿੱਤੀ ਨਹੀਂ ਜਾਂਦੀ, ਤਾਂ ਤੁਹਾਰਾ ਆਪਣੀ ਪਾਵਰ ਕਿਸੇ ਨੂੰ ਦਿੱਤੀ ਨਹੀਂ। ਕਹਿਣ ਲੱਗੇ, ਕੋਈ ਚੱਕਣ ਯੋਗ ਨਹੀਂ ਹੈ, ਕੋਈ ਲਿਆਓ ਜਿਹਨੂੰ ਦੇ ਦਈਏ, ਚੱਕਣ ਯੋਗ ਜਿਹੜਾ ਹੋਵੇ ਉਸਨੂੰ ਦੇ ਦਿੰਦੇ ਹਾਂ। ਪਰ ਬੜੇ ਬੜੇ ਗੁਰਸਿੱਖ ਉਹਦੇ ਵਿੱਚ ਫੇਲ ਹੋ ਗਏ। ਅੱਜ ਜਿਨ੍ਹਾਂ ਨੂੰ ਦੁਨੀਆ ਮੰਨਦੀ ਆ ਉਹ ਵੀ ਫੇਲ ਹੋ ਗਏ। ਅਤੇ ਉਹਦੇ ਤੋਂ ਬਾਅਦ ਸ਼ੇਖ ਫਰੀਦ ਸਾਹਿਬ ਜੀ ਜਾ ਕੇ ਗੁਰੂ ਦੀ ਸੇਵਾ, ਜੇ
ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰੂ ਕਾ ਮਨ ਮੰਨੇ। ਸਤਿਗੁਰੂ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਮਹਾਂਪੁਰਸ਼ ਦਾ ਮਨ ਮੰਨ ਜਾਵੇ ਜਗਿਆਸੂ ਦੇ ਤਾਂ ਉਹਦੇ ਪਾਪ ਖਤਮ ਹੋ ਜਾਂਦੇ ਆ। ਜੇ ਮਹਾਂਪੁਰਸ਼ ਦਾ ਮਨ ਨਹੀਂ ਮੰਨਿਆ, ਠੀਕ ਹੈ ਉਹ ਕਰੀ ਜਾਂਦਾ ਸੇਵਾ, ਮਨ ਨਹੀਂ ਅੰਦਰੋਂ ਮੰਨਿਆ ਤਾਂ ਉਹਦੇ ਪਾਪ ਖਤਮ ਨਹੀਂ ਹੁੰਦੇ। ਪਾਪ ਤਾਂ ਖਤਮ ਹੁੰਦੇ, ਖੁਸ਼ੀ ਲੈ ਲਵੇ ਮਹਾਂਪੁਰਸ਼ ਦੀ, ਖੁਸ਼ੀ ਲੈ ਲਵੇ ਪਾਪ ਖਤਮ ਹੋ ਜਾਂਦੇ। ਉਹ ਖੁਸ਼ ਹੋ ਗਿਆ ਤਾਂ ਪਾਪ ਖਤਮ ਹੋ ਗਏ। ਅਤੇ ਸੇਵਾ ਕਰਦਿਆਂ ਸਮਾਂ ਬੀਤਿਆ, ਇੱਕ ਦਿਨ ਪੇਪਰ ਦਾ ਟਾਈਮ ਆ ਗਿਆ। ਗੁਰਦੁਆਰੇ ਜਿਹੜਾ ਉਹਨਾਂ ਦਾ ਅਸਥਾਨ ਸੀ ਉੱਥੇ ਅੱਗ ਬੁਝਾ ਦਿੱਤੀ, ਅੱਗ ਨਾ ਮਿਲੀ। ਤੜਕੇ ਦੇਖਿਆ ਆਲੇ ਦੁਆਲੇ ਮੀਂਹ ਪਿਆ, ਅੱਗਾਂ ਬੁਝ ਗਈਆਂ। ਬਾਬਾ ਫਰੀਦ ਸਾਹਿਬ ਜੀ ਨੇ ਦੂਰ ਨਿਗਾਹ ਮਾਰੀ, ਤੜਕੇ ਬਾਹਰ ਨਿਕਲ ਕੇ, ਗੁਰੂ ਦਾ ਇਹ ਖੇਡ ਰਚਿਆ ਹੋਇਆ ਸੀ, ਦੂਰ ਦੇਖਿਆ ਇੱਕ ਲੈਟ ਜਗਦੀ ਆ, ਲੈਟ ਦੇਖ ਕੇ ਦੀਵਾ ਜਗਦਾ, ਉੱਥੇ ਗਿਆ ਸ਼ੇਖ ਫਰੀਦ। ਅੱਗੇ ਦੇਖਿਆ ਬੇਸਵਾ ਦਾ ਘਰ ਹੈ। ਜੇ ਚੰਗੀ ਅਵਸਥਾ ਧਾਰਮਿਕ ਅਵਸਥਾ ਹੈ ਕਿਤੇ ਵੀ ਮਿਲ ਜਾਵੇ ਉਹਦੇ ਤੋਂ ਪ੍ਰਾਪਤੀ ਕਰ ਲਈਦੀ ਆ। ਜ਼ਰੂਰੀ ਥੋੜ੍ਹਾ ਜਦੋਂ ਦੁਕਾਨ 'ਤੇ ਸੌਦਾ ਲੈਣ ਜਾਈਦਾ, ਉਹ ਬੰਦੇ ਦੀ ਜਾਤ ਨਹੀਂ ਦੇਖੀਦੀ, ਬੰਦੇ ਦਾ ਕਰਮ ਨਹੀਂ ਦੇਖੀਦਾ, ਕੇਵਲ ਸੌਦਾ ਹੀ ਲੈਣਾ। ਜੇ ਬੰਦਾ ਕਹੇ ਮੈਂ ਤਾਂ ਇਹਦੇ ਤੋਂ ਲੈਣਾ ਨਹੀਂ, ਇਹਦਾ ਕਰਮ ਨਹੀਂ ਚੰਗਾ, ਅਸੀਂ ਤਾਂ ਸੌਦਾ ਖਰੀਦਣਾ, ਪੈਸੇ ਦੇਣੇ ਆ, ਸਾਨੂੰ ਇਸ ਗੱਲ ਨਾਲ ਮਤਲਬ ਕੋਈ ਨਹੀਂ ਆ। ਅੱਗ ਆ ਕਿਸੇ ਦੇ ਘਰੋਂ ਵੀ ਲੈ ਆਓ, ਉਹਦੇ ਵਿੱਚ ਅੱਗ ਦੇ ਵਿੱਚ ਛੂਤ ਛਾਤ ਨਹੀਂ, ਕਿਉਂਕਿ ਅੱਗ ਤਾਂ ਇੱਕ ਪਰਮੇਸ਼ੁਰ ਦੀ ਬਖਸ਼ੀ ਹੋਈ ਦਾਤ ਹੈ। ਕਿਸੇ ਦੇ ਘਰੋਂ ਵੀ ਆ ਜਾਵੇ, ਹਵਾ ਹੈ, ਅੱਗ ਹੈ, ਪਾਣੀ ਹੈ, ਇਹ ਸਾਰੀਆਂ ਪਰਮੇਸ਼ੁਰ ਦੀਆਂ ਦਾਤਾਂ ਨੇ, ਇਹਦੇ ਵਿੱਚ ਕੋਈ ਕਿਸੇ ਦਾ ਨਹੀਂ। ਪਾਣੀ ਪੀਣ ਜਾਂਦੇ, ਕਈ ਵਾਰ ਪੌ ਬਹਾਲਿਆ, ਉਹਦੀ ਜਾਤ ਬਰਾਦਰੀ ਨਹੀਂ ਦੇਖੀ ਦੀ, ਪਾਣੀ ਪਲਾਈ ਜਾਂਦਾ। ਉਹ ਪਵਿੱਤਰ ਚੀਜ਼ਾਂ ਨੇ। ਅਤੇ ਉਹ ਸ਼ੇਖ ਫਰੀਦ ਸਾਹਿਬ ਜੀ ਨੇ ਦੇਖਿਆ ਦੂਰ ਇੱਕ ਦੀਵਾ ਬਲਦਾ, ਜਾ ਕੇ ਦੀਵਾ ਵਾਲੇ ਦੇ ਘਰ ਗਏ ਅਤੇ ਹਾਰ ਸ਼ਿੰਗਾਰ ਦੇਖੇ। ਧਾਰਮਿਕ ਸਥਾਨਾਂ 'ਤੇ ਬੜੋ ਅਤੇ ਅੰਦਰ ਵੜਦਿਆਂ ਨੂੰ ਧਾਰਮਿਕ ਬਿਰਤੀ ਬਣ ਜਾਂਦੀ ਆ, ਰੱਬ ਦਾ ਚੇਤਾ ਆਉਣ ਲੱਗ ਜਾਂਦਾ। ਜਦੋਂ ਤੁਸੀਂ ਇਹ ਬੇਸਵਾ ਦੇ ਦੁਆਰਿਆਂ 'ਤੇ ਜਾਵੋ, ਇਹਨਾਂ ਲੋਕਾਂ ਦੇ ਦੁਆਰਿਆਂ 'ਤੇ ਜਾਵੋ, ਨੱਚਣ ਗਾਉਣ ਵਾਲਿਆਂ ਦੇ ਦਰਵਾਜ਼ਿਆਂ ਦੇ ਅੰਦਰ ਵੜੋ, ਤੁਹਾਨੂੰ ਅੰਦਰ ਵੜਦਿਆਂ 'ਤੇ ਬਿਰਥੀ ਬਿਖਰ ਜਾਂਦੀ ਆ। ਉਹਨਾਂ ਦੇ ਹਾਵ ਭਾਵ, ਉਹਨਾਂ ਦੇ ਅੰਦਰ ਦੇ ਸ਼ਿੰਗਾਰ ਜੋ ਕੀਤੇ ਆ, ਉਹ ਦੇਖ ਕੇ ਤੁਹਾਡੀ ਮਨ ਬਿਰਤੀ 'ਤੇ ਅਸਰ ਹੋ ਜੂਗਾ। ਬਾਬਾ ਫਰੀਦ ਸਾਹਿਬ ਅੰਦਰ ਬੜੇ ਅਤੇ ਬੇਸਵਾ ਦਾ ਦੇਖਿਆ ਘਰ ਹੈ, ਬੇਸਵਾ ਹੈ। ਉੱਥੇ ਜਾ ਕੇ ਬਾਬਾ ਜੀ ਕਹਿਣ ਲੱਗੇ ਮਾਤਾ ਜੀ ਅੱਗ ਚਾਹੀਦੀ ਹੈ। ਕਹਿੰਦੇ ਅੱਗ ਤਾਂ ਮਿਲ ਜਾਊਗੀ, ਇੱਥੇ ਅੱਗ ਮੁੱਲ ਮਿਲਦੀ ਹੈ, ਇੱਥੇ ਅੱਗ ਅਸੀਂ ਮੁਫਤ ਨਹੀਂ ਦਿੰਦੇ। ਜਦਕਿ ਅੱਗ ਕਿਸੇ ਤੋਂ ਵੀ ਲੈਣ ਜਾਓ, ਆਪਾਂ ਅੱਗੇ ਕਈ ਵਾਰੀ ਮੈਂ ਦੇਖਿਆ ਘਰਾਂ ਵਿੱਚ ਕਈ ਲੋਕ ਅੱਗ ਦੱਬ ਲੈਂਦੇ ਸੀ ਤਾਂ ਕਈ ਸਵੇਰ ਨੂੰ ਉਹਨਾਂ ਦੇ ਘਰੋਂ ਅੱਗ ਲੈਣ ਜਾਂਦੇ ਹੁੰਦੇ ਸੀ। ਮੈਂ ਦੇਖਿਆ ਆਪਣੀ ਉਮਰ ਦੇ ਵਿੱਚ ਕਈਆਂ ਘਰਾਂ ਤੋਂ ਮੈਂ ਅੱਗ ਲਿਆਉਂਦੇ ਵੀ ਦੇਖੇ ਆ, ਉੱਥੋਂ ਗੋਟਾ ਚੱਕ ਲਿਆਉਣਾ ਅਤੇ ਲਿਆ ਕੇ ਅੱਗ ਬਾਲ ਲੈਣੀ। ਉਹ ਕਹਿੰਦੀ ਅੱਗ ਇੱਥੇ ਮੁੱਲ ਨਹੀਂ ਮਿਲਦੀ। ਅੱਗ ਦਾ ਮੁੱਲ ਵੀ ਕੀ ਹੈ, ਕੋਲਾ ਦੇ ਵੀ ਦਿੱਤਾ, ਫਰਕ ਤਾਂ ਕੋਈ ਨਹੀਂ ਪੈਂਦਾ। ਜਦੋਂ ਪੇਪਰ ਵੱਡੀ ਕਲਾਸ ਦਾ ਤਾਂ ਵੱਡਾ ਪੇਪਰ ਹੈ। ਉਹ ਸ਼ੇਖ ਫਰੀਦ ਸਾਹਿਬ ਕਹਿਣ ਲੱਗੇ ਠੀਕ ਹੈ, ਅੱਗ ਤੁਸੀਂ ਪੈਸੇ ਲੈ ਲਓ। ਕਹਿੰਦੇ ਪੈਸੇ ਨਹੀਂ, ਇੱਥੇ ਪੈਸਿਆਂ ਨੂੰ ਨਹੀਂ ਮਿਲਦੀ। ਕਹਿੰਦੇ ਹੋਰ ਦੱਸੋ ਕੀ ਦੇਈਏ। ਉਹ ਕਹਿੰਦੇ ਇੱਕ ਕੋਲਾ ਮਿਲ ਜੂਗਾ, ਅੱਖ ਕੱਢ ਕੇ ਇੱਕ ਰੱਖ ਦੇ ਅਤੇ ਕੋਲਾ ਲੈ ਜਾ। ਬਾਬੇ ਫਰੀਦ ਸਾਹਿਬ ਨੇ ਕਿਹਾ ਬੜਾ ਔਖਾ ਕੰਮ ਹੈ, ਅੱਖ ਬੰਦੇ ਦੀ ਨਿਕਲ ਜਾਵੇ ਬੰਦਾ ਇੱਕ ਤਾਂ ਬੇਸਾਜ ਹੋ ਜਾਂਦਾ, ਇੱਕ ਬੰਦੇ ਨੂੰ ਦਿਸਣ ਤੋਂ ਅੱਧਾ ਰਹਿ ਜਾਂਦਾ। ਅੱਖ ਕੱਢ ਦਿਓ ਬੰਦਾ ਬੇਸਾਜ ਹੋ ਜਾਂਦਾ, ਸਭ ਤੋਂ ਬੇਸਾਜ ਬੰਦਾ ਅੱਖ ਕੱਢੇ 'ਤੇ ਹੀ ਹੁੰਦਾ। ਫਿਰ ਬਾਬੇ ਫਰੀਦ ਨੇ ਸੋਚਿਆ ਜੋਬਨ ਜਾਂਦੇ ਨਾ ਡਰਾਂ, ਜੇ ਸੌ ਪ੍ਰੀਤ ਨਾ ਜਾਏ। ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕਮਲਾਏ। ਕਿੰਨੀ ਵਾਰੀ ਜਵਾਨੀ ਮਿਲੀ ਆ, ਕਈ ਵਾਰੀ ਸੁੱਕ ਗਈ, ਪਤਾ ਹੀ ਨਹੀਂ ਲੱਗਿਆ, ਕੁਛ ਪ੍ਰਾਪਤੀ ਨਹੀਂ ਹੋਈ, ਜਵਾਨੀ ਤਾਂ ਮਿਲ ਗਈ, ਕੁਛ ਲੱਭਾ ਨਹੀਂ ਆ। ਕਿੰਨੀ ਵਾਰ ਜਵਾਨੀ ਮਿਲੀ ਆ, ਜੇ ਹੁਣ ਜਵਾਨੀ ਜਾਂਦੀ ਜਾਵੇ, ਜੇ ਸਰੀਰ ਦੀ ਸੁਹੱਪਣ ਜਾਂਦੀ ਜਾਵੇ, ਮੈਂ ਗੁਰੂ ਦਾ ਸੇਵਾ ਕਰਨੀ ਹੈ। ਮਹਾਰਾਜਾ ਰਣਜੀਤ ਸਿੰਘ ਨੇ ਵੀ ਉਹਨਾਂ ਗੁਰਸਿੱਖਾਂ ਨੂੰ ਕਿਹਾ ਸੀ, ਜਿਹੜਾ ਹਜ਼ੂਰ ਸਾਹਿਬ ਸੇਵਾ ਕਰਦਾ ਸੀ ਗੁਰਸਿੱਖ, ਉਹਨੇ ਕਿਹਾ ਜੀ ਮਹਾਰਾਜ ਨੇ ਕਿਹਾ ਜਿਹੜਾ ਮੇਰਾ ਅਸਥਾਨ ਬਣਾਊਗਾ ਉਹਦੀ ਵੰਸ ਨਹੀਂ ਰਹੂਗੀ। ਹੈ ਕੋਈ ਬੰਦਾ ਜਿਹੜਾ ਕਹੇ ਮੇਰੀ ਵੰਸ ਨਾ ਰਹੇ? ਮਹਾਰਾਜ ਰਣਜੀਤ ਸਿੰਘ ਕਹਿੰਦੇ, ਉਹਨੇ ਕਿਹਾ ਮੇਰੀ ਵੰਸ ਰਹਿੰਦੀ ਰਹੇ ਨਾ ਰਹੇ, ਮੈਨੂੰ ਇਸ ਗੱਲ ਨਾਲ ਮਤਲਬ ਨਹੀਂ ਹੈ, ਮੇਰੇ ਗੁਰੂ ਦਾ ਅਸਥਾਨ ਬਣਾਓ। ਅਤੇ ਬਾਬੇ ਫਰੀਦ ਨੇ ਕਿਹਾ ਆਹ ਬੱਚਾ ਸਾਂਭੋ, ਵੀ ਬੇਦਾ ਸਾਰਿਆਂ ਦਾ ਇਹ ਭੰਗ ਕਰਦਾ, ਬੀਬੀਆਂ ਛੱਡ ਦਿੰਦੀਆਂ, ਮੁੜ ਕੇ ਫੜਦੀਆਂ ਨੇ, ਇੱਥੇ ਗੁਰੂ ਗ੍ਰੰਥ ਸਾਹਿਬ ਦੇ ਮੋਹਰੇ ਵੀ ਕਈ ਵਾਰ ਜੰਗਲਿਆਂ ਨਾਲ ਬੱਚੇ ਝੂਟਦੇ ਆ, ਫੜਦੀਆਂ ਨੇ। ਇੱਕ ਰਾਧਾ ਸੁਆਮੀਆਂ ਵਿੱਚ ਵੱਡਾ ਗੁਣ ਹੈ ਇਹ, ਬੱਚਾ ਤਾਂ ਕੀ ਕੋਈ ਬੰਦਾ ਵੀ ਚੂੰ ਨਹੀਂ ਕਰਦਾ, ਉਹਨਾਂ ਵਿੱਚ ਗੁਣ ਹੈ, ਗੁਣ ਲਏ ਨਹੀਂ ਗੁਰਸਿੱਖਾਂ ਨੇ।
ਆ ਬੱਚੇ ਨੱਠੇ ਫਿਰਦੇ ਆ, ਪਤਾ ਨਹੀਂ ਕਿਹਦਾ ਉਹ ਬੀਬੀ ਕਿਤੇ ਬੈਠੀ ਹੋ, ਆ ਦੇਖੋ ਚੀਕਾਂ ਮਾਰਦੇ ਆ, ਸਾਰਿਆਂ ਦਾ ਭੰਗ ਕਰ ਰਹੇ ਆ, ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ ਅਤੇ ਉਹਦੇ ਵਿੱਚ ਉਹ ਵਿਘਨ ਪਾ ਰਹੇ। ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕਮਲਾਏ। ਬਾਬੇ ਫਰੀਦ ਸਾਹਿਬ ਨੇ ਕਿਹਾ ਜੀ ਠੀਕ ਹੈ, ਅੱਖ ਵਿੱਚ ਉਂਗਲੀ ਮਾਰੀ, ਜ਼ੋਰ ਦੀ ਉਂਗਲੀ ਮਾਰ ਕੇ ਡੇਲਾ ਕੱਢ ਕੇ ਤੋੜ ਕੇ ਬਾਹਰ ਰੱਖ ਦਿੱਤਾ, ਕਹਿੰਦੇ ਜੀ ਅੱਗ ਦੇ ਦਿਓ। ਸੱਜੀ ਅੱਖ ਕੱਢੀ, ਸੱਜੀ ਅੱਖ ਕੱਢ ਕੇ ਅਤੇ ਉੱਤੇ ਪੱਟੀ ਬੰਨ ਲਈ, ਪੱਟੀ ਬੰਨ ਕੇ ਬਾਬਾ ਜੀ ਕੋਲਾ ਲੈ ਕੇ ਆਏ, ਅੱਗ ਗਰਮ ਕੀ, ਪਾਣੀ ਗਰਮ ਕੀਤਾ, ਪਾਣੀ ਗਰਮ ਕਰਕੇ ਗੁਰੂ ਦਾ ਇਸ਼ਨਾਨ ਕਰਾਇਆ। ਪਾਸ ਹੋ ਗਿਆ ਸਮਾਂ, ਦਿਨ ਚੜ੍ਹਿਆ, ਬਾਬਾ ਜੀ ਉਹਨੇ ਪੁੱਛਿਆ ਉਹਨਾਂ ਦੇ ਗੁਰੂ ਨੇ, ਫਰੀਦ ਅੱਖ ਬੰਨੀ ਹੋਈ ਹੈ? ਆਮ ਸਾਡੇ ਪਿੰਡਾਂ ਵਿੱਚ ਜਦੋਂ ਅੱਖ ਦੁਖਣੀ ਆ ਜਾਵੇ ਕਹਿੰਦੇ ਆ ਗਈ ਹੋ ਆ। ਕਹਿੰਦਾ ਜੀ ਆਈਓ ਆ ਇਹ। ਕਹਿੰਦੇ ਆਈਓ ਤਾਂ ਫਿਰ ਖੋਲ੍ਹ ਦੇ। ਉਹਨਾਂ ਨੇ ਪੱਟੀ ਖੋਲ੍ਹੀ ਅਤੇ ਅੱਖ ਆ ਗਈ। ਅੱਖ ਪਹਿਲੇ ਜਿੱਡੀ ਨਹੀਂ ਆਈ, ਥੋੜ੍ਹੀ ਛੋਟੀ ਆਈ। ਆਮ ਬੰਦਿਆਂ ਦੀ ਖੱਬੀ ਅੱਖ ਛੋਟੀ ਹੁੰਦੀ, ਸ਼ੇਖ ਫਰੀਦ ਦੀ ਅੱਜ ਵੀ ਖਾਨਦਾਨ ਦੇ ਵਿੱਚ ਅੱਖ ਜਿਹੜੀ ਬਣਦੀ ਸੱਜੀ ਛੋਟੀ ਆ, ਖੱਬੀ ਅੱਖ ਵੱਡੀ ਆ। ਪਾਸ ਹੋ ਗਿਆ, ਦਰਗਾਹ ਵਿੱਚ ਪ੍ਰਵਾਨਗੀ ਹੋ ਗਈ, ਸਰਟੀਫਿਕੇਟ ਦੇ ਦਿੱਤਾ। ਉਹਨਾਂ ਦਾ ਸਰਟੀਫਿਕੇਟ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ੇਖ ਫਰੀਦ ਸਾਹਿਬ ਬੈਠੇ ਆ, ਪ੍ਰਵਾਨਗੀ ਲੈ ਕੇ ਬੈਠੇ, ਉੱਦਾਂ ਨਹੀਂ ਬੈਠੇ। ਜਿਨ੍ਹਾਂ ਜਿਨ੍ਹਾਂ ਨੂੰ ਪ੍ਰਵਾਨਗੀ ਮਿਲੀ ਇੱਥੇ ਬੈਠ ਗਏ, ਪਤੀ ਮਿਲ ਗਿਆ ਪ੍ਰਵਾਨਗੀ ਹੋ ਗਈ, ਇਸਤਰੀ ਨੂੰ ਪ੍ਰਵਾਨਗੀ ਹੋ ਗਈ। ਜਿੰਨਾ ਚਿਰ ਕਮੀ ਆ ਇਸਤਰੀ ਵਿੱਚ ਕਮੀ ਆ, ਲੱਭ ਲੋਭ ਹੰਕਾਰ ਕੀ ਮਾਤੀ ਮਾਇਆ ਮਾਹੇ ਸਮਾਣੀ, ਇਨੀ ਬਾਤੀ ਸ਼ੋ ਪਾਈਏ ਨਾਹੀਂ ਪਈ ਕਾਮਣ ਆਣੀ। ਇਸਤਰੀ ਨਿਆਣੀ ਹੈ, ਲੱਭ ਲੋਭ ਹੰਕਾਰ, ਲੱਭ ਸਰੀਰ ਵਾਸਤੇ, ਸਰੀਰ ਦੇ ਮਤਲਬ ਤਾਂ ਹੀ ਪਤੀ ਨਾਲ ਮਤਲਬ ਰੱਖਣਾ, ਹੋਰ ਕੋਈ ਮਤਲਬ ਨਹੀਂ। ਸੁੱਖ ਮਿਲਣਾ, ਜੇ ਨਾ ਸੁੱਖ ਮਿਲਿਆ ਛੱਡ ਕੇ ਚਲੇ ਜਾਣਾ। ਦੂਜਾ ਪਰਿਵਾਰ ਵਾਸਤੇ ਲੋਭ, ਕਹਿੰਦੇ ਪਰਿਵਾਰ ਪਤੀ ਤੋਂ ਬਿਨਾਂ ਚੋਰੀ ਸਮਾਨ ਪਿੱਛੇ ਨੂੰ ਆਪਣੇ ਪਰਿਵਾਰਾਂ ਨੂੰ ਦੇਣਾ, ਲੋਭ। ਹੰਕਾਰ, ਜ਼ਿਆਦਾ ਪੜ੍ਹੇ ਦਾ, ਸੁਹੱਪਣ ਦਾ, ਵੱਡੇਪਣ ਦਾ, ਪਰਿਵਾਰ ਵੱਡਾ, ਮੈਂ ਵੱਡੇ ਘਰ ਦੀ ਹਾਂ, ਇਹ ਸਿੱਖ ਦੇ ਅੰਦਰ ਔਗਣ ਹੋਣ। ਮਾਇਆ ਮਾਹੇ ਸਮਾਣੀ, ਮਾਇਆ ਮਾਹੇ ਸਮਾਣੀ ਹੁੰਦਾ ਜਿੱਦਾਂ ਲੋਕ ਕਰਨ ਉੱਦਾਂ ਹੀ ਕਰਨੀ ਹੈ। ਲੋਕਾਂ ਨੇ ਪਾਰਟੀ ਪੈਂਟ ਪਾਈ ਤਾਂ ਅਸੀਂ ਵੀ ਪਾ ਲੈਣੀ ਹੈ। ਲੋਕਾਂ ਨੇ ਜੋ ਕੀਤਾ ਉਹ ਅਸੀਂ ਕਰ ਲੈਣਾ, ਜੋ ਨਹੀਂ ਦੇ ਧਾਰਮਿਕ ਪੱਖ ਨਹੀਂ ਦੇਖਣਾ, ਜੋ ਲੋਕ ਕਰਦੇ ਆ ਉਹੀ ਕਰਨਾ। ਇਹਨੂੰ ਕਹਿੰਦੇ ਮਾਇਆ ਮਾਹੇ ਸਮਾਣੀ, ਦੁਨੀਆ ਮਗਰ ਲੱਗਣਾ, ਆਪਣਾ ਧਾਰਮਿਕ ਪੱਖ ਜਾਂਦਾ ਜਾਵੇ, ਧਾਰਮਿਕ ਪੱਖ ਨੂੰ ਉਸ ਪਾਸੇ ਨਹੀਂ ਰੱਖਣਾ, ਸਿਰਫ ਦੁਨੀਆ ਵਾਲੇ ਪਾਸੇ ਨੂੰ ਜਾਣਾ। ਲੋਕ ਮੈਨੂੰ ਚੰਗਾ ਕਹਿਣ, ਲੋਕ ਮੈਨੂੰ ਕਹਿਣ ਇਹ ਵੱਡਾ, ਲੋਕ ਮੈਨੂੰ ਕਹਿਣ ਦੀ ਸੇਵਾ ਜ਼ਿਆਦਾ। ਧਾਰਮਿਕ ਆਪਣਾ ਮਾਇਆ ਮਾਹੇ ਸਮਾਣੀ। ਸੰਸਾਰ ਅੱਜ ਦੇਖੋ ਕਿੰਨਾ ਜੀਵਨ ਬਦਲਿਆ ਗੁਰਸਿੱਖਾਂ ਦਾ। ਅੱਜ ਨਾਲੋਂ ਤੋਂ ਪਹਿਲੇ 30-35 ਸਾਲ ਪਹਿਲਾਂ ਪਿੱਛੇ ਨਿਗਾਹ ਮਾਰੋ, ਗੁਰਸਿੱਖਾਂ ਦੇ ਜੀਵਨ ਵੱਲ ਨਿਗਾਹ ਮਾਰੋ, ਬਹੁਤ ਘਾਟ ਹੈ, ਵੱਡੀ ਘਾਟ ਹੈ। ਬਹੁਤ ਸਾਰੇ ਲੋਕ ਕਹਿੰਦੇ ਬਾਹਰ ਗੁਰਸਿੱਖੀ ਬੜੀ ਹੈ, ਨੌਂਦਾ ਨੂੰਦਾ ਉਹਨਾਂ 'ਚ ਕੋਈ ਨਹੀਂ ਹੈ, ਸਾਜਰੇ ਦੁਮਾਲੇ ਸਜਾ ਲੈਂਦੇ ਆ, ਕੋਈ ਧਾਰਮਿਕ ਪੱਖ ਨਹੀਂ ਹੈ। ਧਾਰਮਿਕ ਪੱਖ ਦੀ ਬੜਾ ਔਖਾ ਕੰਮ ਹੈ, ਐਵੇਂ ਨਹੀਂ ਦੁਨੀਆ ਧਾਰਮਿਕ, ਇਹ ਪੌੜੀਆਂ ਉੱਦਾਂ ਹੀ ਨਹੀਂ ਚੜ੍ਹ ਹੋ ਜਾਂਦੀਆਂ, ਬੜੀਆਂ ਔਖੀਆਂ ਪੌੜੀਆਂ। ਅਤੇ ਪੌੜੀ ਤਾਂ ਮਕਾਨ ਦੀ ਚੜ੍ਹਨੀ ਹੋਵੇ, ਸਾਹ ਵਾਲਾ ਬੰਦਾ ਪੌੜੀ ਉਹ ਨਹੀਂ ਚੜ੍ਹ ਸਕਦਾ ਜਿਹਨੂੰ ਸਾਹ ਚੜ੍ਹਦਾ ਹੋਵੇ। ਧਾਰਮਿਕ ਪੱਖ ਦੀ ਪੌੜੀ ਤਾਂ ਬੜੀ ਔਖੀ ਹੈ, 10 ਪੌੜੀਆਂ ਚੜ੍ਹ ਕੇ, 9 ਪੌੜੀਆਂ ਚੜ੍ਹ ਕੇ 10ਵੀਂ ਪੌੜੀ 'ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ। ਉਹ ਵੀ ਜੇ ਕੋਈ ਸੰਭਾਲ ਗਿਆ ਤਾਂ ਠੀਕ ਹੈ, ਨਹੀਂ ਸੰਭਾਲੀ ਨਾ ਸਹੀ। 9 ਗੁਣ ਗੁਰਸਿੱਖ ਦੇ ਅੰਦਰ ਹੋਣੇ ਚਾਹੀਦੇ ਆ। ਗੁਰੂ ਨਾਨਕ ਸਾਹਿਬ ਵਾਲਾ ਗੁਣ ਹੈ ਨਾਨਕੇ ਕਰ ਕੇਵਲ ਨਾਮ, ਪਰਮੇਸ਼ੁਰ ਦੀ ਹੋਂਦ ਨੂੰ ਚੇਤੇ ਰੱਖੋ। ਪਰਮੇਸ਼ੁਰ ਤੋਂ ਬਿਨਾਂ ਸੰਸਾਰ ਵਿੱਚ ਦੂਜਾ ਕੋਈ ਨਹੀਂ ਹੈ। ਕਹੋ ਨਾਨਕੇ ਤੱਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਜਿਹੜੇ ਲੋਕ ਭੁੱਲੇ ਹੋਏ ਸਨ ਉਹਨਾਂ ਨੂੰ ਦੱਸਿਆ ਬਾਈ ਰੱਬ ਦਾ ਪਰਮੇਸ਼ੁਰ ਹਰ ਜਗ੍ਹਾ 'ਤੇ ਵਿਆਪਕ ਹੈ। ਮੁਸਲਮਾਨਾਂ ਨੂੰ ਕਿਹਾ ਤੁਸੀਂ ਲਹਿੰਦੇ ਪਾਸੇ ਮੰਨਦੇ ਹੈ, ਪਰਮੇਸ਼ੁਰ ਨੂੰ ਜਿੱਧਰ ਵੀ ਮਰਜ਼ੀ ਮੰਨ ਲਓ ਉੱਧਰ ਹੀ ਹੈ। ਅਤੇ ਦੂਜੇ ਪਾਸੇ ਗੁਰੂ ਅੰਗਦ ਦੇਵ ਮਹਾਰਾਜ ਨੇ ਵਚਨ ਮੰਨ ਕੇ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਵੇਂ ਕੰਮ ਹੱਲ ਪਾਏ ਸੀ। ਵੱਡੇ ਵੱਡੇ ਗੁਰਸਿੱਖ ਜਿਨ੍ਹਾਂ ਨੂੰ ਤੁਸੀਂ ਬ੍ਰਹਮ ਅਵਸਥਾ ਵਾਲੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਕਹਿੰਦੇ ਹੋ, ਵੀ ਉਸ ਵੇਲੇ ਹਾਜ਼ਰ ਸੀ। ਭਾਈ ਸਧਾਰਨ ਵਰਗੇ, ਬਾਬਾ ਬੁੱਢਾ ਜੀ ਵਰਗੇ, ਬਾਬਾ ਸ੍ਰੀ ਚੰਦ ਜੀ ਜਿਨ੍ਹਾਂ ਦਾ ਪੰਥ ਚੱਲਦਾ ਹੈ, ਵੱਡੇ ਵੱਡੇ ਮਹਾਤਮਾ ਉਹਨਾਂ ਦੇ ਪੰਥ ਵਿੱਚ ਹੋਏ ਹੈ, ਸੰਦੇਹ ਗਏ ਨੇ ਬਾਬਾ ਸ੍ਰੀ ਚੰਦ ਜੀ ਮਹਾਰਾਜ, ਉਹਨਾਂ ਉਹ ਵੀ ਉਸ ਵੇਲੇ ਹਾਜ਼ਰੇ ਹੀ ਸਨ, ਵਿੱਚੇ ਹੀ ਸਨ ਗੁਰਸਿੱਖਾਂ ਦੇ। ਪਰ ਜੇ ਪ੍ਰਵਾਨਗੀ ਲੈ ਗਏ ਗੁਰੂ ਅੰਗਦ ਦੇਵ ਮਹਾਰਾਜ, ਬਚਨ ਮੰਨ ਕੇ ਪ੍ਰਵਾਨਗੀ ਕਰ ਗਏ। ਬਚਨ ਮੰਨਣਾ ਸਿੱਖ ਦੇ ਅੰਦਰ ਸਭ ਤੋਂ ਵੱਡੀ ਇੱਕ ਸਾਧ ਸੰਗਤ ਜੀ ਵੱਡਾ ਗੁਣ ਹੈ। ਜੋ ਗੁਰੂ ਗ੍ਰੰਥ ਸਾਹਿਬ ਜੋ ਕਹਿੰਦੇ ਉਹਦੇ ਅਨੁਸਾਰ ਸਿੱਖ ਤੁਰੇ, ਮਹਾਂਪੁਰਸ਼ ਦੇ ਕਹੇ ਮਨਸਾਰ ਤੁਰ ਪਵੇ। ਦੂਜਾ ਗੁਣ ਹੈ ਗੁਰਸਿੱਖ ਦੇ ਅੰਦਰ ਹੁਕਮ ਮੰਨਣਾ, ਹੁਕਮ ਮੰਨਿਆ ਹੋਵੇ ਪ੍ਰਵਾਨ।
ਕਈ ਵਾਰ ਕਹਿੰਦੇ ਜੀ ਹੁਕਮ ਤਾਂ ਮੰਨਦੇ, ਕਹਿੰਦੇ ਗੁਰੂ ਮੰਨ ਜਾਵੇ, ਉਹਨੇ ਕਿਹਾ ਠੀਕ ਹੈ, ਅਤੇ ਆਪਣੀ ਮਰਜ਼ੀ ਅਨੁਸਾਰ ਗੁਰਸਿੱਖ ਆਹ ਨਹੀਂ ਪੜ੍ਹਨਾ, ਆਹ ਨਹੀਂ ਪੜ੍ਹਨਾ, ਜੋ ਗੁਰੂ ਨੇ ਕਿਹਾ ਉਹ ਪੜ੍ਹ ਲਓ, ਜੋ ਮਹਾਂਪੁਰਸ਼ ਨੇ ਕਿਹਾ ਪੜ੍ਹ ਲਓ, ਜਿਹੜਾ ਪ੍ਰਵਾਨ ਹੈ ਜੋ ਉਹਨੇ ਕਿਹਾ ਤੂੰ ਪੜ੍ਹ ਲਾ। ਇੱਥੇ ਜਿਨ੍ਹਾਂ ਦੇ ਪੱਲੇ ਹੈ ਨਹੀਂ ਕੁਛ ਵੀ, ਜਿਨ੍ਹਾਂ ਨੂੰ ਕੁਛ ਪਤਾ ਨਹੀਂ, ਆਹ ਬਾਣੀ ਨਹੀਂ ਪੜ੍ਹਨੀ, ਚੌਪਈ ਨਹੀਂ ਪੜ੍ਹਨੀ, ਦਸਮ ਗ੍ਰੰਥ ਦੀ ਬਾਣੀ ਨਹੀਂ ਪੜ੍ਹਨੀ, ਇਹ ਮੂਰਖ ਲੋਕ ਐਵੇਂ ਤੁਰੇ ਫਿਰਦੇ ਆ, ਜਿਨ੍ਹਾਂ ਨੂੰ ਆਪ ਨਾ ਦੇ ਚੁਰੂ ਪਰ ਪਾਣੀ ਅਤੇ ਨਿੰਦੇ ਜੇ ਗੰਗਾ ਆਣੀ, ਆਪ ਚੂਲੀ ਪਰ ਪਾਣੀ ਕਿਸੇ ਨੂੰ ਦੇਣਾ ਨਹੀਂ, ਨਿੰਦਿਆ ਭਗੀਰਥ ਵਰਗਿਆਂ ਦੀ ਕਰਨੀ ਹੈ। ਦੂਜਾ ਗੁਣ ਹੈ ਹੁਕਮ ਮੰਨਣਾ, ਤੀਜਾ ਗੁਣ ਹੈ ਗੁਰੂ ਅਮਰਦਾਸ ਮਹਾਰਾਜ ਨੇ, ਜਿਹਦਾ ਹੁਕਮ ਨਹੀਂ ਮੰਨ ਸਕਦਾ, ਸਮਰੱਥਾ ਮੇਰੇ ਅੰਦਰ ਗੁਰੂ ਦਾ ਹੁਕਮ ਮੰਨਣ ਦੀ ਨਹੀਂ, ਉਹ ਸੇਵਾ ਕਰੇ ਮਨ ਨੂੰ ਨੀਵਾਂ ਕਰੇ ਲਿਆ ਕੇ। 12 ਸਾਲ ਗਾਗਰ ਢੋਈ ਹੈ ਬਿਰਧ ਅਵਸਥਾ ਦੇ ਅੰਦਰ, ਸਾਡੇ ਵਰਗੇ, ਮੇਰੀ ਜਿੰਨੀ ਉਮਰ ਹੋਈ ਹੈ ਇੰਨੀ ਉਮਰ 'ਚ ਗੁਰੂ ਅਮਰਦਾਸ ਮਹਾਰਾਜ ਸੇਵਾ ਵਿੱਚ ਆਏ। ਹੁਣ ਤਾਂ ਮੇਰੀ ਉਮਰ ਵਾਲੇ ਬੰਦੇ ਦੇਖ ਦੇਖ ਕੇ ਪੈਰ ਰਾਤ ਨੂੰ ਰੱਖਦੇ, ਡਿੱਗ ਨਾ ਪਈਏ। 12 ਕਿੰਨਾ ਉੱਥੋਂ ਬਾਟ ਹੈ ਬਿਆਸ ਦਰਿਆ ਦੀ, ਤਕਰੀਬਨ 8-10 ਕਿਲੋਮੀਟਰ ਤਾਂ ਹੈਗਾ ਹੀ ਹੈ ਖਡੂਰ ਸਾਹਿਬ। ਰਾਤ ਨੂੰ ਜਾ ਕੇ ਗਾਗਰ ਲਿਆਉਣੀ, ਔਰ ਪ੍ਰਪੱਖ ਨਿਯਮ, ਕੋਈ ਅੱਗਾ ਪਿੱਛਾ, ਟਾਈਮ ਦਾ ਅੱਗਾ ਪਿੱਛਾ ਨਹੀਂ, ਅਤੇ ਲਿਆ ਕੇ ਗੁਰੂ ਦੀ ਪ੍ਰਵਾਨਗੀ ਹੋਈ, ਜਿਹੜਾ ਨਹੀਂ ਹੁਕਮ ਮੰਨਣ ਦੀ ਸਮਰੱਥਾ ਉਹ ਸੇਵਾ ਕਰ ਲਵੇ। 4 ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਗੁਰੂ ਦਾ ਘਰ ਸੋਹਣਾ ਹੋਵੇ, ਸਭ ਤੋਂ ਸੁੰਦਰ ਗੁਰੂ ਰਾਮਦਾਸ ਮਹਾਰਾਜ ਦਾ ਘਰ ਹੈ। ਜਦੋਂ ਬੀਬੀ ਭਾਨੀ ਦੀ ਸ਼ਾਦੀ ਕੀਤੀ, ਗੁਰੂ ਬੀਬੀ ਭਾਨੀ ਦੀ ਮੰਗਣਾ ਕੀਤਾ, ਸ਼ਹਿਰ ਦੇ ਕੁਛ ਬੰਦੇ ਗੁਰੂ ਅਮਰਦਾਸ ਮਹਾਰਾਜ ਕੋਲ ਆਏ, ਮਹਾਰਾਜ ਇਹ ਬੀਬੀ ਤੁਸੀਂ ਉਹਦੇ ਨਾਲ ਮੰਗ ਦਿੱਤੀ, ਮੁੰਡੇ ਦਾ ਤਾਂ ਆਪਣਾ ਘਰ ਵੀ ਨਹੀਂ ਹੈ, ਕਿਰਾਏ 'ਤੇ ਰਹਿੰਦਾ ਉਹ, ਮੁੰਡੇ ਕੋਲ ਪੈਸੇ ਹੈ ਨਹੀਂ, ਇੱਥੇ ਛੋਲੇ ਵੇਚਦਾ, ਰੇਹੜੀ 'ਤੇ ਫੜੀ ਜੇ ਲਾ ਕੇ ਛੋਟੀ ਜਿਹੀ ਛਾਬਾ ਰੱਖਿਆ, ਛੋਲੇ ਵੇਚਦਾ, ਕੁੜੀ ਨੂੰ ਕੀ ਖਿਲਾਊਗਾ, ਐਡੇ ਵੱਡੇ ਘਰ ਦੀ ਕੁੜੀ ਹੈ, ਤੁਸੀਂ ਆ ਜਿਹਦਾ ਘਰ ਵੀ ਨਹੀਂ ਉਹਦੇ ਕੋਲ ਕੁੜੀ, ਇਹਦੇ ਕੋਲ ਖਾਣ ਨੂੰ ਕੁਛ ਨਹੀਂ ਉਹਦੇ ਕੁੜੀ ਤੁਸੀਂ ਮੰਗ ਦਿੱਤੀ ਹੈ। ਗੁਰੂ ਅਮਰਦਾਸ ਮਹਾਰਾਜ ਬਹੁਤ ਵੱਡੇ ਜਿਹਨਾਂ ਸੇਵਾ ਦੇ ਪੁੰਜ, ਕਹਿਣ ਲੱਗੇ ਭੋਲਿਓ ਇਹਦੇ ਘਰ ਵਰਗਾ ਦੁਨੀਆਂ 'ਚ ਕਿਸੇ ਦਾ ਘਰ ਨਹੀਂ ਹੈ, ਤੁਸੀਂ ਇਹਦੇ ਭੋਜਨ ਦੀ ਪਦਾਰਥਾਂ ਦੀ ਗੱਲ ਕਰਦੇ ਹਾਂ, ਪਦਾਰਥਾਂ ਲੱਖਾਂ, ਦੁਨੀਆਂ ਇਹਦੇ ਭੋਜਨ ਛੱਕ ਕੇ ਜਾਇਆ ਕਰੂਗੀ। ਗੁਰੂ ਨੇ ਬਖਸ਼ਿਸ਼ ਕਰ ਦਿੱਤੀ, ਜਿਹਦੇ ਕੋਲ ਕੁਛ ਵੀ ਨਹੀਂ ਸੀ ਉਹਨੂੰ ਦੁਨੀਆਂ ਅੱਜ ਚੇਤੇ ਕਰਦੀ ਹੈ। ਸਿੱਖ ਦਾ ਐਡਾ ਜੀਵਨ ਹੈ, ਆਪਣਾ ਘਰ ਜਿੱਦਾਂ ਦਾ ਮਰਜ਼ੀ ਹੋਵੇ, ਗੁਰੂ ਦੇ ਘਰ ਨੂੰ ਸੋਹਣਾ ਦੇਖੇ, ਸੁੰਦਰ ਬਣਾਵੇ। ਸੋਨੇ ਦਾ ਘਰ ਮਹਾਰਾਜਾ ਰਣਜੀਤ ਸਿੰਘ ਨੇ ਬਣਾ ਦਿੱਤਾ, ਅੱਜ ਦੁਨੀਆਂ ਮਹਾਰਾਜਾ ਰਣਜੀਤ ਸਿੰਘ ਨੂੰ ਚੇਤੇ ਕਰਦੀ ਹੈ। ਉਸ ਵੇਲੇ 16 ਕੁਇੰਟਲ 64 ਕਿਲੋ ਸੋਨਾ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਦਰਬਾਰ ਸਾਹਿਬ 'ਤੇ ਸੋਨਾ ਲਾਇਆ, ਆਪਣੇ ਖਜ਼ਾਨੇ ਵਿੱਚੋਂ ਦਿੱਤਾ, ਜਿਹੜੀ ਕੋਈ ਸੁੰਦਰ ਚੀਜ਼ ਹੋਣੀ ਗੁਰੂ ਅਮਰਦਾਸ ਮਹਾਰਾਜ 'ਤੇ ਸੋਹਣੀ ਲੱਗਦੀ ਹੈ। ਚਾਨਣੀ ਦਾ 1,00,000 ਰੁਪਈਆ ਮੁੱਲ ਦੱਸਦੇ ਆ, ਉੱਪਰ ਨੂੰ ਦੇਖੀ ਮਹਾਰਾਜਾ ਰਣਜੀਤ ਸਿੰਘ ਨੇ, ਬੜੀ ਸੁੰਦਰ ਹੈ, ਇਹ ਤਾਂ ਗੁਰੂ ਰਾਮਦਾਸ ਮਹਾਰਾਜ 'ਤੇ ਲੱਗਣੀ ਚਾਹੀਦੀ ਸੀ। ਉਹ ਚੰਦੋਆ ਅੰਮ੍ਰਿਤਸਰ ਦਰਬਾਰ ਸਾਹਿਬ ਭੇਜਿਆ, ਉਹਨਾਂ ਨੇ ਕਿਹਾ ਤੇਰੇ 'ਤੇ ਲੱਗ ਚੁੱਕਿਆ, ਗੁਰੂ ਅਮਰਦਾਸ ਮਹਾਰਾਜ 'ਤੇ ਲੱਗਣਾ ਨਹੀਂ ਆ। ਉਹ ਚੰਦੋਆ ਰੱਖ ਛੱਡਿਆ ਉਹਨਾਂ ਨੇ, ਅਟੈਕ ਵੇਲੇ ਉਹ ਚੰਦੋਆ ਸੜ ਗਿਆ। ਗੁਰਸਿੱਖ ਦਾ ਜੀਵਨ, ਆਪਣਾ ਘਰ ਜਿੱਦਾਂ ਦਾ, ਅੱਜ ਕੋਠੀਆਂ ਗੁਰਸਿੱਖਾਂ ਦੀਆਂ ਟੌਪ ਦੀਆਂ ਪਿੰਡਾਂ 'ਚ ਗੁਰਦੁਆਰੇ ਦੇਖੋ, ਗੁਰਸਿੱਖਾਂ ਦੇ ਜੀਵਨ, ਕਈ ਗੁਰਸਿੱਖਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਪੱਟ ਕੱਢ ਕੇ ਵੀ, ਇੱਕ ਗੁਰਸਿੱਖ ਨੇ ਸਾਰੇ ਦਰਵਾਜ਼ੇ ਪੱਟ ਕੇ, ਮੀਂਹ ਬਹੁਤ ਪਿਆ ਅਤੇ ਸਿੱਖ ਠੰਡ ਨਾਲ ਸਾਰੇ ਕੰਬਦੇ ਸੀ, ਮੀਂਹ ਹਟਿਆ ਨਾ, ਅਤੇ ਸਿੱਖ ਨੇ ਸਾਰੇ ਦਰਵਾਜ਼ੇ ਕੱਢ ਕੇ ਅੱਗ ਲਾ ਦਿੱਤੀ। ਗੁਰੂ ਬੜੇ ਰਾਮਦਾਸ ਮਹਾਰਾਜ ਬੜੇ ਖੁਸ਼ ਹੋਏ, ਕਹਿੰਦੇ ਕਹਿਣ ਵੀ ਅੱਗ ਬਾਲੀ, ਕਹਿੰਦੇ ਮਹਾਰਾਜ ਇੱਕ ਸਿੱਖ ਲਿਆਇਆ, ਆਪਣੇ ਦਰਵਾਜ਼ੇ ਤਾਕੀਆਂ ਸਾਰੇ ਪੱਟ ਲਿਆ, ਲਿਆ ਕੇ ਅੱਗ ਲਾਤੀ। ਗੁਰੂ ਦੀ ਸੰਗਤ ਨੂੰ ਖੁਸ਼ ਕਰਨਾ, ਗੁਰੂ ਦਾ ਦਰਵਾਜ਼ਾ, ਗੁਰੂ ਦਾ ਘਰ ਸੋਹਣਾ ਦੇਖਣਾ। ਅੱਜ ਕਈ ਪਿੰਡਾਂ 'ਚ ਅਸੀਂ ਦੇਖਿਆ ਸਿੱਖਾਂ ਦੀਆਂ ਕੋਠੀਆਂ ਇੱਦਾਂ ਦੀ, ਰਹਿੰਦਾ ਵੀ ਉੱਥੇ ਕੋਈ ਨਹੀਂ। ਗੁਰੂ ਨਾਨਕ ਦੇ ਘਰ ਨੂੰ ਸਾਰੀ ਦੁਨੀਆ ਮੱਥਾ ਟੇਕਣ ਜਾਂਦੀ ਹੈ, ਉਹਦਾ ਇੱਕ ਗੁਰਸਿੱਖ ਦਾ ਗੁਣ ਹੈ ਬਹੁਤ ਵੱਡਾ। ਇਹ 4 ਗੁਣ ਹੈ ਗੁਰੂ ਰਾਮਦਾਸ ਮਹਾਰਾਜ ਦਾ। 5 ਗੁਣ ਹੈ ਗੁਰੂ ਅਰਜਨ ਦੇਵ ਮਹਾਰਾਜ, ਤੇਰਾ ਕੀ ਆ ਮਿੱਠਾ ਲਾਗੇ, ਨਾਮ ਪਦਾਰਥ ਨਾਨਕ ਮੰਗੇ। ਪਰਮੇਸ਼ਰ ਦੇ ਹੁਕਮ ਨੂੰ ਮੰਨਣਾ, ਭਾਣੇ ਨੂੰ ਮੰਨਣਾ। 3 ਪਾਬੇ ਬੀਬੀ ਭਾਨੀ ਨੂੰ ਗੁਰੂ ਅਮਰਦਾਸ ਮਹਾਰਾਜ ਨੇ ਦਾਜ ਵਿੱਚ ਦਿੱਤੇ ਸੀ ਜਦੋਂ ਵਿਆਹੀ ਹੈ, ਕਹਿੰਦੇ ਪੁੱਤ 3 ਪੰਬੇ ਲੈ ਜਾ, ਇਹ ਚੇਤੇ ਰੱਖੀ, ਸਭ ਤੋਂ ਵੱਡਾ ਦਾਜ ਹੈ, ਸੁਖੀ ਰਹੇਗੀ। 3 ਪੰਬਿਆਂ ਨੂੰ ਯਾਦ ਰੱਖੀ, ਸੁਖੀ ਰਹੇਗੀ। ਪੱਬਾ ਭਾਣਾ, ਪਤੀ ਦੇ ਭਾਣੇ ਦੇ ਅੰਦਰ ਉਹਦੇ ਹੁਕਮ, ਭਾਣਾ ਹੁੰਦਾ ਹੁਕਮ, ਉਹਦੇ ਹੁਕਮ 'ਚ ਰਹਿਣਾ।
ਪੱਬਾ ਭਾਣਾ ਪੱਬਾ ਭਲਾ, ਦੁੱਖ ਸੁੱਖ ਆ ਜਾਵੇ ਜੋ ਕੁਛ ਕਰੇ ਸੋ ਭਲਾ ਕਰ ਮਾਨੀਏ ਹਿਕਮਤ ਹੁਕਮ ਚੁਕਾਈਏ। ਇਹ ਨਹੀਂ ਪਤੀ ਫੈਸਲਾ ਕਰਕੇ ਆ ਜਾਵੇ ਮੁੜ ਕੇ ਆ ਜਾਂਦਾ, ਕਹਿੰਦਾ ਘਰ ਦੇ ਨਹੀਂ ਮੰਨਦੇ, ਉਹਦੇ ਫੈਸਲੇ ਨੂੰ ਠਕਰਾ ਕੇ ਰੱਖ ਦੇਣਾ। ਪੱਬਾ ਭਲਾ ਅਤੇ ਪੱਬਾ ਭੁੱਲੀ, ਜੇ ਕੋਈ ਗਲਤੀ ਹੋ ਜਾਵੇ ਮਾਫ਼ੀ ਮੰਗ ਲੈਣੀ, ਜੇ ਗਲਤੀ ਹੋ ਜਾਵੇ ਉਹਦੀ ਮਾਫ਼ੀ ਮੰਗਣੀ ਆ, ਗਲਤੀ ਦਾ ਅਹਿਸਾਸ ਕਰਕੇ ਉਹਦੇ ਤੋਂ ਮਾਫ਼ੀ ਪ੍ਰਵਾਨਗੀ ਕਰ ਲੈਣੀ। ਛੇਵੇਂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਿੱਖ ਦੇ ਅੰਦਰ ਇਹ ਪੰਜ ਗੁਣ ਹੋਣ ਫਿਰ ਸਿੱਖ ਨੂੰ ਨਾ ਕੋਈ ਟਿਕਣ ਦੇਵੇ ਤਾਂ ਫਿਰ ਤਲਵਾਰ ਚੱਕ ਲਈ ਛੇਵੇਂ ਪਾਤਸ਼ਾਹ ਜੀ ਨੇ ਇੰਨੇ ਗੁਣਾਂ ਵਾਲੇ ਸਿੱਖ ਨੂੰ। ਅਤੇ ਛੇਵੇਂ ਪਾਤਸ਼ਾਹ ਜੀ ਨੇ ਕਿਹਾ ਸਿੱਖ ਦੇ ਅੰਦਰ ਜਜ਼ਬਾ ਵੀ ਤਾਂ ਹੋਣਾ ਚਾਹੀਦਾ, ਅਤੇ ਜੇ ਸਿੱਖ ਦੇ ਅੰਦਰ ਭਾਣਾ ਮੰਨਦਿਆਂ ਵੀ ਕੋਈ ਟਿਕਣ ਨਾ ਦੇਵੇ ਤਾਂ ਛੇਵੇਂ ਪਾਤਸ਼ਾਹ ਨੇ ਤਲਵਾਰ ਚੱਕ ਲਈ ਫਿਰ। ਅਤੇ ਉਹਨਾਂ ਨੇ ਕਿਹਾ ਘੋੜੇ ਲਿਆਓ ਵੀ ਸ਼ਸਤਰ ਲਿਆਓ, ਜਿਹੜਾ ਸਿੱਖ ਲਿਆਊਗਾ ਅਸੀਂ ਉੱਤੇ ਬਹੁਤ ਖੁਸ਼ ਹਾਂ। ਕਈ ਲੋਕਾਂ ਨੇ ਉਸ ਵੇਲੇ ਵੀ ਗੱਲਾਂ ਕੀਤੀਆਂ। ਸੱਤਵੇਂ ਪਾਤਸ਼ਾਹ ਜੀ ਗੁਰੂ ਹਰਰਾਜ ਸਾਹਿਬ ਦਾ, ਉਹਨਾਂ ਦੇ ਵਿੱਚ ਵੱਡਾ ਗੁਣ ਦੇਖਿਆ, ਫੁੱਲ ਟੁੱਟ ਗਿਆ ਚੋਲੇ ਦੇ ਨਾਲ ਲੱਗ ਕੇ, ਅਤੇ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਏ ਉੱਥੇ ਬਗੀਚੀ ਜਿੱਥੇ ਫੁੱਲਾਂ ਫੁੱਲ ਲਾਏ ਹੋਏ ਸਨ। ਪੁੱਛਣ ਲੱਗੇ ਆ ਫੁੱਲ ਕਿਹਨੇ ਤੋੜਿਆ, ਇਹ ਫੁੱਲ ਤਾਂ ਜਾਂ ਗੁਰੂ ਦਰਬਾਰ ਵਿੱਚ ਸੁੰਦਰ ਲੱਗਦਾ ਜਾਂ ਡਾਲੀ ਨਾਲ ਸੋਹਣਾ ਲੱਗਦਾ, ਟੁੱਟਿਆ ਹੋਇਆ ਫੁੱਲ ਨਹੀਂ ਚੰਗਾ ਲੱਗਦਾ। ਮਾਲੀ ਨੇ ਕਿਹਾ ਜੀ ਸਾਹਿਬਜ਼ਾਦੇ ਆਏ ਸੀ, ਉਹਨਾਂ ਦੇ ਫੁੱਲ ਚੋਲੇ ਦੇ ਨਾਲ ਲੱਗ ਕੇ ਟੁੱਟ ਗਿਆ। ਅਤੇ ਛੇਵੇਂ ਪਾਤਸ਼ਾਹ ਜੀ ਨੇ ਗੁਰੂ ਹਰਰਾਜ ਸਾਹਿਬ ਨੂੰ ਸੱਦਿਆ, ਕਹਿੰਦੇ ਇੰਨਾ ਲੰਮਾ ਚੋਲਾ ਪਾਇਆ ਜੇ ਸੰਭਾਲ ਨਹੀਂ ਸਕਦੇ ਤਾਂ ਫਿਰ ਪਾਇਆ ਕਾਹਦੇ ਲਈ। ਸੱਤਵੇਂ ਪਾਤਸ਼ਾਹ ਜੀ ਨੇ ਚੋਲਾ ਇਕੱਠਾ ਕਰਕੇ ਫੜ ਲਿਆ, ਸਾਰੀ ਜ਼ਿੰਦਗੀ ਚੋਲਾ ਇਕੱਠਾ ਕਰਕੇ ਫੜ ਕੇ ਹੀ ਤੁਰਦੇ ਰਹੇ। ਜੋ ਗੁਰੂ ਨੇ ਬਚਨ ਕਰ ਦਿੱਤਾ ਤਤਕਾਲ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਜਦੋਂ ਸੱਤਵੇਂ ਪਾਤਸ਼ਾਹ ਕਹਿਣ ਲੱਗੇ, ਛੇਵੇਂ ਪਾਤਸ਼ਾਹ ਕਹਿੰਦੇ ਜੇ ਤੁਸੀਂ ਆਪਣੇ ਚੋਲੇ ਨੂੰ ਨਹੀਂ ਸੰਭਾਲ ਸਕਦੇ, ਸਿੱਖ ਦੇ ਮਨ ਨੂੰ ਕਿੱਦਾਂ ਸੰਭਾਲੋਗੇ, ਗੁਰਸਿੱਖਾਂ ਦੇ ਮਨਾਂ ਨੂੰ ਕਿੱਦਾਂ ਸੰਭਾਲੋਗੇ, ਤੁਹਾਤੋਂ ਆਪਣਾ ਚੋਲਾ ਹੀ ਨਹੀਂ ਸੰਭਾਲ ਹੁੰਦਾ, ਸਾਰਾ ਜੀਵਨ ਚੋਲਾ ਫੜ ਕੇ ਤੁਰਦੇ ਰਹੇ। ਜਦੋਂ ਗੁਰਗੱਦੀ 'ਤੇ ਬੈਠ ਗਏ, ਗੁਰਸਿੱਖਾਂ ਨੇ ਕਿਹਾ ਮਹਾਰਾਜ ਹੁਣ ਤਾਂ ਚੋਲਾ ਛੱਡ ਦਿਓ, ਹੁਣ ਤਾਂ ਫੜ ਕੇ ਨਾ ਤੁਰੋ। ਸੱਤਵੇਂ ਪਾਤਸ਼ਾਹ ਕਹਿੰਦੇ ਭੋਲਿਓ, ਅਣਜਾਣ ਪੁਣੇ ਵਿੱਚ ਫੁੱਲ ਟੁੱਟ ਗਿਆ ਸੀ, ਇਹ ਸਜ਼ਾ ਮਿਲੀ ਆ। ਜੇ ਜਾਣ ਬੁੱਝ ਕੇ ਗੁਰੂ ਦਾ ਬਚਨ ਛੱਡ ਦਿੱਤਾ, ਪਤਾ ਨਹੀਂ ਕਿਹੜੀ ਸਜ਼ਾ ਮਿਲਣੀ। ਜਿੰਨਾ ਚਿਰ ਗੁਰਗੱਦੀ 'ਤੇ ਰਹੇ ਚੋਲਾ ਫੜ ਕੇ ਹੀ ਤੁਰਦੇ ਰਹੇ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਭਾਵੇਂ 5 ਸਾਲ ਦਾ ਹੋਵੇ, ਗੁਰੂ ਭਾਵੇਂ 50 ਸਾਲ ਦਾ ਹੋਵੇ, ਗੁਰੂ ਭਾਵੇਂ 100 ਸਾਲ ਦਾ, ਗੁਰੂ ਗੁਰੂ ਹੀ ਆ। ਇਹ ਨਾ ਦੇਖੋ ਬੱਚਾ ਆ, ਮੱਥਾ ਨਹੀਂ ਟੇਕਣਾ। ਜਿਹਦੇ ਅੰਦਰ ਗੁਰੂ ਦੀ ਜੋਤ ਹੈ, ਚਾਹੇ ਛੋਟਾ ਸਰੀਰ ਹੈ ਚਾਹੇ ਵੱਡਾ, ਚਾਹੇ ਉਮਰ ਵੱਡੀ ਹੈ ਚਾਹੇ ਛੋਟੀ ਹੈ। 5-5 ਸਾਲ ਦੇ ਬੱਚੇ ਧਰੂ 'ਤੇ ਪ੍ਰਹਲਾਦ ਸਨ, 8ਵੇਂ ਪਾਤਸ਼ਾਹ ਜੀ 6.25 ਸਾਲ ਦੇ ਗੱਦੀ 'ਤੇ ਬੈਠੇ, 6.25 ਸਾਲ ਦੀ ਉਮਰ ਚੜ੍ਹਾਈ ਕਰ ਗਏ। ਗੁਰਸਿੱਖ ਦਾ ਜੀਵਨ ਹੈ ਜਿਹਦੇ ਵਿੱਚ ਗੁਰੂ ਹੈ ਉਹਨੂੰ ਮੱਥਾ ਟੇਕਣਾ। ਸਾਰੇ ਗੁਰਸਿੱਖਾਂ ਨੇ 8ਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਮੱਥਾ ਟੇਕਿਆ। ਜੇ ਗੁਰਸਿੱਖ ਦਾ ਕਹਿੰਦੇ ਮੱਥਾ ਹੀ ਨਹੀਂ ਟੇਕਣਾ, ਮੈਂ ਤਾਂ ਵੱਡੀ ਉਮਰ ਦਾ, ਇਹ ਛੋਟੀ ਦਾ। ਜਿਹਦੇ ਅੰਦਰ ਗੁਰੂ ਵਾਲੇ ਇੰਨੇ ਗੁਣ ਨੇ, ਜਿਸ ਦੇ ਅੰਦਰ ਇੰਨੇ ਗੁਣ ਹੋਣ, ਉਹ ਭਾਵੇਂ ਛੋਟੀ ਉਮਰ ਦਾ ਹੋਵੇ ਚਾਹੇ ਵੱਡੀ ਉਮਰ ਦਾ ਹੋਵੇ, ਪਿਛਲੇ ਗੁਣ ਲਾ ਲਓ 7 ਗੁਣ ਜਿਹਦੇ ਵਿੱਚ ਹੈ, ਉਹ ਛੋਟੀ ਉਮਰ ਦਾ ਹੋਵੇ ਚਾਹੇ ਵੱਡੀ ਦਾ ਹੋਵੇ, ਲੰਮੇ ਪੈ ਕੇ ਮੱਥਾ ਟੇਕ ਦਿਓ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਇੱਥੇ ਉਮਰ ਨਹੀਂ ਲਿਖੀ, ਵੱਡੀ ਉਮਰ ਦਾ ਸਾਧੂ ਹੈ, ਛੋਟੀ ਦਾ ਵੀ ਹੋ ਸਕਦਾ। ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਦੱਸਿਆ ਇੱਥੇ ਉਮਰ ਦਾ ਕੋਈ ਤਕਾਜ਼ਾ ਹੈ, 5-5 ਸਾਲ ਦੇ ਹੈ। ਧਰੂ ਨੇ ਜਦੋਂ ਸਾਹ ਰੋਕ ਲਿਆ, ਸਾਰੀ ਹਵਾ ਹੀ ਰੁਕ ਗਈ। ਬੰਦਗੀ ਕਰਦਿਆਂ ਸਾਹ ਰੋਕ ਲਿਆ ਅਤੇ ਸਾਰੀ ਦੁਨੀਆ ਲੋਕ ਮਰਨ ਲੱਗ ਗਏ, ਹਵਾ ਰੋਕ ਦਿੱਤੀ। ਹਵਾ ਦਾ ਤੱਤ ਸੀ, ਹਵਾ ਦੇ ਨਾਲ ਸੰਬੰਧ ਜੁੜ ਗਿਆ। ਜਦ ਹਵਾ ਨੂੰ ਰੋਕੀ ਸਾਰੀ ਰੁਕ ਗਈ, ਹਵਾ ਉੱਥੇ ਹੀ ਖੜ ਗਈ। ਫਿਰ ਪਰਮੇਸ਼ੁਰ ਆ ਕੇ ਇਕੱਠ ਉਹਦੇ ਸਾਹਮਣੇ ਖੜ੍ਹੇ ਹੋਏ, ਉਹਨੂੰ ਬਥੇਰਾ ਉਹਨੂੰ ਉਠਾਲਿਆ, ਨਹੀਂ ਉੱਠਿਆ। ਜਿਹੜੀ ਅੰਦਰ ਫੋਟੋ ਲੈ ਕੇ ਬੈਠਾ ਸੀ ਮਹਾਰਾਜ ਨੇ, ਉਹ ਫੋਟੋ ਖਿੱਚੀ ਉਹਦੇ ਅੰਦਰੋਂ ਧਰੂ ਦੇ ਸਾਹਮਣੇ, ਦੇਖਿਆ ਉਹੀ ਸਰੀਰ ਖੜ੍ਹਾ, ਮੱਥਾ ਟੇਕ ਦਿੱਤਾ। ਹਵਾ ਉਸ ਵੇਲੇ ਹਵਾ ਸਿਰਫ ਧਰੂ ਨੇ ਛੱਡ ਦਿੱਤੀ, ਸਾਰੀ ਦੁਨੀਆ ਦੇ ਵਿੱਚ ਹਵਾ ਫੈਲ ਗਈ। ਇੱਕ ਬੰਦੇ ਨੇ ਸਾਰੀ ਦੁਨੀਆ ਦੀ ਹਵਾ ਰੋਕ ਦਿੱਤੀ।
ਉਹਦੇ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ ਜਿਨ੍ਹਾਂ ਨੂੰ ਨੌਵਾਂ ਗੁਣ ਹੈ ਗੁਰਸਿੱਖ ਦੇ ਅੰਦਰ, ਬਾਹੇਂ ਜਿਨ੍ਹਾਂ ਦੀ ਪਕੜੀਏ ਧਰ ਪਈਏ ਧਰਮ ਨਾ ਛੋਡੀਏ। ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋਡੀਏ। ਗੁਰੂ ਤੇਗ ਬਹਾਦਰ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰਦੱਸੇ ਬਾਟ ਮਰੀਦਾਂ ਜੋਲੀਏ। ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕੱਲੂ ਮੈਂ ਸਾਕਾ। ਅੱਜ ਤਾਂ ਕੱਟੜਵਾਦ ਦੁਨੀਆ 'ਚ ਫੈਲ ਗਿਆ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਮੇਰੇ ਸਿੱਖ ਬਣੋ, ਉਹਨਾਂ 500 ਪੰਡਤਾਂ ਨੂੰ ਇਹ ਨਹੀਂ ਕਿਹਾ ਮੇਰੇ ਸਿੱਖ ਬਣੋ। ਅੱਜ ਤਾਂ ਕਹਿੰਦੇ ਮੈਨੂੰ ਵੋਟ ਪਾਈ ਤਾਂ ਮੈਂ ਤੇਰੀ ਮਦਦ ਕਰਨੀ। ਕਿਸੇ ਸੰਤ ਕੋਲ ਚਲ ਜਾ, ਉਹ ਕਹਿੰਦਾ ਮੇਰੇ ਕੋਲ ਆਇਆ ਕਰ ਤਾਂ ਮੈਂ ਤੇਰੀ ਮਦਦ ਕਰਨੀ ਹੈ, ਤਾਂ ਮੈਂ ਤੇਰੀ ਅਰਦਾਸ ਕਰਨੀ ਹੈ। ਉਹਨੇ ਨਹੀਂ ਕੁਛ ਵੀ ਕਿਹਾ, ਉਹਨੇ ਕਿਹਾ ਤੁਸੀਂ ਕਹਿ ਦਿਓ ਗੁਰੂ ਤੇਗ ਬਹਾਦਰ ਸਾਹਿਬ ਸਾਡਾ ਗੁਰੂ ਆ, ਜੇ ਉਹ ਮੁਸਲਮਾਨ ਬਣ ਜਾਵੇ ਅਸੀਂ ਬਣ ਜਾਵਾਂਗੇ। ਉਹਨਾਂ ਨੂੰ ਨਹੀਂ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਨੇ ਮੇਰੇ ਸਿੱਖ ਬਣੋ, ਠੀਕ ਹੈ ਕੋਈ ਗੱਲ ਨਹੀਂ, ਜਿਨ੍ਹਾਂ ਦੀ ਮਦਦ ਕਰਨੀ ਖੜ੍ਹੇ ਹੋ ਕੇ ਕੀਤੀ। ਸਿੱਖ ਦੇ ਅੰਦਰ ਨੌਵਾਂ ਗੁਣ ਹੈ, ਦਸਵੇਂ ਗੁਣ 'ਚ ਜਾ ਕੇ ਗੁਰੂ ਤੇਗ ਬਹਾਦਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਇੰਨੇ ਗੁਣ ਜਿਹਦੇ ਵਿੱਚ ਆ ਜਾਓ, ਪੇਪਰ ਆਇਆ ਵੀ ਪੇਪਰ ਹੈ, ਇੱਕ ਪੇਪਰ ਪਾਇਆ ਫਿਰ ਜਿਨ੍ਹਾਂ ਵਿੱਚ ਇਹ ਗੁਣ ਸੀ ਉਹ ਸਿਰ ਦੇਗਾ, ਜਿਨ੍ਹਾਂ 'ਚ ਨਹੀਂ ਗੁਣ ਸੀ ਉਹਨਾਂ 'ਚ ਸਿਰ ਨਹੀਂ ਦਿੱਤਾ। ਹਿੰਮਤ ਹੀ ਨਹੀਂ ਪਈ, ਇੱਕ ਗੁਣ ਦੀ ਘਾਟ ਹੋਵੇ ਹਿੰਮਤ ਪੈਂਦੀ ਨਹੀਂ ਹੈ। ਅਤੇ ਸਿਰ ਜੇ ਸਿਰ ਦਿੱਤਿਆਂ ਹਰੀ ਮਿਲੇ ਤੋ ਵੀ ਸਸਤਾ ਜਾਣ, ਸਿਰ ਤਾਂ ਰਹਿਣਾ ਤਾਂ ਫਿਰ ਵੀ ਨਹੀਂ। ਬਾਬੇ ਫਰੀਦ ਸਾਹਿਬ ਨੇ ਕਿਹਾ ਜੇ ਸਿਰ ਹੁਣ ਨਾ ਰਿਹਾ, ਹੁਣ ਮੈਂ ਅੱਖ ਕੱਢਤੀ, ਰਹਿਣਾ ਤਾਂ ਫਿਰ ਵੀ ਨਹੀਂ, ਅੱਖ ਫਿਰ ਵੀ ਤਾਂ ਜਾਂਦੀ ਲੱਗਣੀ ਹੈ। ਅਤੇ ਦਸਵੇਂ ਗੁਣ 'ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਪੇਪਰ ਪਾਇਆ। ਸਿੱਖ ਦੇ ਅੰਦਰ ਗੁਣ ਨੇ, ਜਿਹੜੇ ਸਿੱਖ ਦੇ ਅੰਦਰ ਗੁਣ ਹੋਣ, ਇਸਤਰੀ ਦੇ ਅੰਦਰ ਗੁਣ ਹੋਣ ਪਤੀ ਖੁਸ਼ ਹੋ ਜਾਂਦਾ, ਸਿੱਖ ਦੇ ਅੰਦਰ ਔਗਣ ਹੋਣ ਗੁਰੂ ਨਹੀਂ ਖੁਸ਼ ਹੁੰਦਾ, ਔਗਣ ਹੈ। ਪਤਨੀ ਦੇ ਅੰਦਰ ਔਗਣ ਹੋਣ ਗੁਰੂ ਨਹੀਂ, ਉਹਦਾ ਪਤੀ ਨਹੀਂ ਖੁਸ਼ ਹੁੰਦਾ, ਭਾਵੇਂ ਸਾਰੀ ਜ਼ਿੰਦਗੀ ਇਕੱਠੇ ਹੀ ਰਹਿਣ, ਜਦ ਬਣੀ ਨਾ ਦੋਹਾਂ ਦੀ, ਅੰਦਰੋਂ ਵਿਚਾਰ ਹੀ ਨਹੀਂ ਰਲਦੇ। ਅਤੇ ਉਹਦੇ ਤੋਂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ 12 ਮਹਾਂ ਜੀ ਦੇ ਜੋ ਵਿਚਾਰ ਦੱਸੀ ਹੈ ਉਹਦੇ ਵਾਸਤੇ ਵਿਚਾਰ ਕਰਨੀ ਹੈ। ਮੱਘਰ ਮਾਹੇ ਸੁਹੰਦੀਆ ਹਰ ਪਿਰ ਸੰਗ ਬੈਠੜੀਆ। ਮੱਘਰ ਮਹੀਨੇ ਦੇ ਵਿੱਚ ਵਿਚਾਰ ਦਿੰਦੇ ਸਤਿਗੁਰੂ ਜੀ, ਕਹਿੰਦੇ ਉਹ ਸੋਭਦੀਆਂ ਨੇ ਇਸਤਰੀਆਂ, ਸੋਭਨੀਕ ਨੇ ਜਿਹੜੀਆਂ ਆਪਣੇ ਪਤੀ ਦੇ ਕੋਲ ਬੈਠੀਆਂ ਨੇ। ਕੋਲ ਬੈਠੀਆਂ ਇਹ ਨਹੀਂ ਕਿ ਪਤੀ ਪਤਨੀ ਨਹੀਂ ਕਹੇ ਜਾ ਸਕਦੇ। ਸਕੂਲਾਂ ਕਾਲਜਾਂ 'ਚ ਵਿਦਿਆਰਥੀ ਲੜਕੀਆਂ ਅਤੇ ਲੜਕੇ ਇਕੱਠੇ ਬਹਿੰਦੇ ਆ, ਪਤੀ ਪਤਨੀ ਨਹੀਂ ਹੁੰਦੇ ਉਹ। ਇਹ ਨਹੀਂ ਪਤੀ ਦੇ ਕੋਲ ਬੈਠਾ ਅਤੇ ਕੋਈ ਤੀਵੀਂ ਬਹਿ ਗਈ ਬੰਦੇ ਦੇ ਕੋਲ ਅਤੇ ਉਹਦੀ ਪਤਨੀ ਬਣ ਗਈ। ਉਹਦਾ ਨਿਸ਼ਾਨੀ ਦੱਸੀ ਆ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੇ, ਕਹਿੰਦੇ ਧਨ ਪਿਰ ਇਹ ਨਾ ਆਖੀਏ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧਨ ਪਿਰ ਕਹੀਏ ਸੋਏ। ਅੱਖਾਂ ਦੇ ਪਿੱਛੇ ਜੋਤ ਇੱਕ ਹੈ, ਦੇਖਣ ਨੂੰ ਅੱਖਾਂ ਦੋ ਨੇ। ਤੁਸੀਂ ਕਿਤਾਬ ਲੈ ਲਓ, ਇੱਕ ਇੱਧਰ ਰੱਖ ਲਓ ਇੱਕ ਇੱਧਰ ਰੱਖ ਲਓ, ਵੱਖਰੀ ਵੱਖਰੀ ਕਿਤਾਬ ਕਦੀ ਅੱਖਾਂ ਪੜ੍ਹਦੀਆਂ ਨਹੀਂ। ਇਸੇ ਤਰ੍ਹਾਂ ਗੁਰਸਿੱਖ ਹੈ, ਇਸਤਰੀ ਹੈ, ਦੇਖਣ ਨੂੰ ਦੋਏ ਦੋ ਦਿਸਦੇ ਹੋਣ, ਇੱਕ ਇਸਤਰੀ ਹੈ ਇੱਕ ਪਤੀ ਹੈ, ਉਹਨਾਂ ਦੀ ਪਿੱਛਿਓਂ ਸੋਚ ਇੱਕ ਹੈ, ਪਿੱਛਿਓਂ ਜੋਤ ਇੱਕ ਹੈ, ਸੋਚਣੀ ਇੱਕ ਹੈ, ਭਾਵਨਾ ਇੱਕ ਹੈ। ਤਾਂ ਕਹਿੰਦੇ ਉਹ ਸੋਭਨੀਕ ਹੈ ਇਸਤਰੀ, ਮਗਰ ਮਾਹ ਸੁਹੰਦੀਆਂ ਹਰ ਪਿਰ ਸੰਗ ਬੈਠਣੀਆਂ, ਜਿਹੜੀਆਂ ਆਪਣੇ ਪਤੀ ਦੇ ਨਾਲ ਸੋਭਨੀਕ ਨੇ, ਜਿਹੜੀਆਂ ਆਪਣੇ ਪਤੀ ਦੀ ਖੁਸ਼ੀ ਲੈ ਕੇ ਬੈਠੀਆਂ ਨੇ। ਤਿੰਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਇੱਕ ਤਾਂ ਬਹਿ ਗਈਆਂ, ਦੇਖਣ ਨੂੰ ਬੈਠੀਆਂ ਲੱਗਦੀਆਂ, ਜਿਹੜੀਆਂ ਸਾਹਿਬ ਨੇ ਨੇੜੇ ਕਰ ਲਈਆਂ ਉਹਨਾਂ 'ਤੇ ਖੁਸ਼ ਹੈ। ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਸੋਭਾ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਜਿਨ੍ਹਾਂ ਦੇ ਸਥਾਨ 'ਤੇ ਤੁਸੀਂ ਬੈਠੇ ਹੋ, ਹਿੰਦੁਸਤਾਨ ਵਿੱਚ ਨਹੀਂ ਵਿਸ਼ਵ ਦੇ ਵਿੱਚ। ਜਿੱਥੇ ਜਿੱਥੇ ਗੁਰਸਿੱਖ ਮਿਲੂਗਾ ਉਹ ਵੱਖਰੀ ਗੱਲ ਦੱਸੂਗਾ, ਮੈਨੂੰ ਇਸ ਤਰ੍ਹਾਂ ਹੋਇਆ, ਮੇਰੇ ਨਾਲ ਇਸ ਤਰ੍ਹਾਂ ਹੋਇਆ। ਪਤਾ ਨਹੀਂ ਸਿਫਤਾਂ ਦੀ ਗਿਣਤੀ ਨਹੀਂ, ਤੁਸੀਂ ਹਜ਼ਾਰਾਂ ਹੀ ਬੰਦੇ ਇਕੱਠੇ ਕਰ ਲਓ, ਹਰੇਕ ਬੰਦਾ ਆਪਣਾ ਆਪਣਾ ਗੱਲ ਦੱਸੂ ਮੇਰੇ ਨਾਲ ਇਹ ਬੀਤੀ ਹੈ, ਔਰ ਉਹਨਾਂ ਦੀ ਸਿਫਤ ਕਰੇਗਾ। ਸਿਫਤਾਂ ਕੀਤੀਆਂ ਗਿਣੀਆਂ ਹੀ ਨਹੀਂ ਜਾ ਸਕਦੀਆਂ, ਸੋਭਾ ਉਹਨਾਂ ਦੀ ਸੋਭਾ ਦੀ ਗਿਣਤੀ ਇੱਕ ਤਾਂ ਹੁੰਦੀ ਗਿਣਤੀ ਮਿਣਤੀ, ਇੰਨੀਆਂ ਕੁ ਗੱਲਾਂ ਉਹਦੇ ਵਿੱਚ ਨੇ, ਇੱਕ ਬੰਦੇ ਦੀ ਗਿਣਤੀ ਨਹੀਂ ਕੀਤੀ ਜਾ। ਕਈ ਵਾਰੀ ਕਈ ਨਵੇਂ ਬੰਦੇ ਆਉਂਦੇ, ਨਵੀਂ ਗੱਲ ਦੱਸਦੇ ਆ ਸਾਡੇ ਨਾਲ ਆਹ ਹੋਈ ਹੈ, ਗਿਣਤੀ ਹੀ ਨਹੀਂ ਹੈ, ਪਤਾ ਨਹੀਂ ਕਿਹੜੇ ਵੇਲੇ ਹੋਰ ਕੋਈ ਸਿਫਤ ਨਿਕਲ ਆਉਂਦੀ ਹੈ। ਉਹਨਾਂ ਵਿੱਚ ਨਿਮਰਤਾ ਸੀ, ਉਹਨਾਂ ਵਿੱਚ ਸੰਤੋਖ ਸੀ, ਉਹਨਾਂ ਵਿੱਚ ਮੋਹ ਨਹੀਂ ਸੀ, ਉਹਨਾਂ ਵਿੱਚ ਲੋਭ ਨਹੀਂ ਸੀ, ਪਤਾ ਨਹੀਂ ਗਿਣਤੀ ਕਿੰਨੀ ਕਿ ਉਹਦਾ ਗਿਣਤੀ ਕੋਈ ਨਹੀਂ। ਤਿਨਕੀ ਸੋਭਾ ਕਿਆ ਗਣੀ, ਉਹਨਾਂ ਦੀ ਸੋਭਾ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਇਹ ਸਾਹਿਬ ਮੇਲੜੀਆਂ, ਤਨ ਮਨ ਮੌਲਿਆ ਰਾਮ ਸਿਉਂ ਸੰਗ ਸਾਧ ਸਹੇਲੜੀਆ। ਮੌਲ ਜਾਣਾ ਹੁੰਦਾ ਤਰੱਕੀ ਕਰ ਜਾਣੀ, ਬੂਟੇ ਜਿਸ ਵੇਲੇ ਮੌਲ ਜਾਂਦੇ ਪੱਤੇ ਨਿਕਲ ਜਾਂਦੇ, ਅੱਗੇ ਤੋਂ ਅੱਗੇ ਡਾਲੀਆਂ ਵਧਣੀਆਂ ਸ਼ੁਰੂ ਕਰ ਦਿੰਦੀਆਂ।
ਤਨ ਮੌੜ ਜਾਂਦਾ ਗੁਰੂ ਦੀ ਸੇਵਾ ਵਾਸਤੇ, ਗੁਰੂ ਦੀ ਸੇਵਾ ਵਾਸਤੇ ਤਿਆਰ ਹੋ ਜਾਂਦਾ, ਮੈਂ ਗੁਰੂ ਦੀ ਸੇਵਾ ਕਰਨੀ। ਤਨ ਤਰੱਕੀ ਕਰ ਗਿਆ, ਮਨ ਗੁਰੂ ਦੇ ਨਾਲ ਰਹਿਣ ਲੱਗ ਗਿਆ, ਗੁਰੂ ਨੂੰ ਚੇਤੇ ਕਰਦਾ ਹਰ ਵੇਲੇ, ਗੁਰੂ ਨੂੰ ਅੰਦਰ ਯਾਦ ਰੱਖਦਾ, ਗੁਰੂ ਦੇ ਨਾਲ ਹਰ ਵੇਲੇ ਜੁੜਿਆ ਹੋਇਆ ਮਨ। ਤਨ ਮਨ ਮੌਲਿਆ ਰਾਮ ਸਿਉਂ, ਰਾਮ ਸਿਉਂ ਦੇ ਨਾਲ ਜੁੜਿਆ, ਕਿਸੇ ਮਹਾਂਪੁਰਸ਼ ਦੇ ਨਾਲ ਜੁੜਿਆ, ਉਹਨੇ ਰਾਮ ਦੇ ਨਾਲ ਜੋੜ ਦਿੱਤਾ, ਪਰਮੇਸ਼ਰ ਨਾਲ ਜੋੜ ਦਿੱਤਾ। ਗੁਰੂ ਅਮਰਦਾਸ ਮਹਾਰਾਜ ਜਦੋਂ ਗਏ ਗੁਰੂ ਅੰਗਦ ਦੇਵ ਮਹਾਰਾਜ ਦੇ ਨੇੜੇ, ਤਨ ਮਨ ਐਸਾ ਮੌਲਿਆ, ਬੁਢੇਪਾ ਨਹੀਂ ਦੇਖਿਆ, ਬੁਢੇਪਾ ਨਹੀਂ। ਇਹ ਨਹੀਂ ਕਿ ਕਈ ਵਾਰ ਬੁੱਢਾ ਜਿਹੜਾ ਦਰਖਤ ਪੁਰਾਣਾ ਹੋ ਜਾਂਦਾ, ਉਹਨੂੰ ਦਰਖਤ ਨੂੰ ਪੱਤੇ ਨਿਕਲਣ ਨੂੰ ਹਟ ਜਾਂਦੇ, ਤਰੱਕੀ ਨਹੀਂ ਬਹੁਤਾ ਕਰਦਾ। ਆਹ ਪੁਰਾਣੇ ਅੰਬ ਹੈ ਸਾਡੇ, ਤਰੱਕੀ ਕਰਦੇ ਨਹੀਂ, ਜਿੰਨੀ ਮਰਜ਼ੀ ਖਾਦ ਪਾ ਲਈਏ, ਛੋਟੇ ਬੂਟੇ ਨੂੰ ਥੋੜ੍ਹੀ ਜਿਹੀ ਖਾਦ ਪਾ ਦੇ, ਇਕਦਮ ਤਰੱਕੀ ਕਰਦਾ। ਇਹ ਨਹੀਂ ਕਿ ਜਵਾਨੀ ਵਿੱਚ ਇਹ ਬੰਦੇ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਣੀ ਆ, ਬੁੱਢੇ ਹੋ ਕੇ ਹੋਣੀ ਨਹੀਂ ਆ। ਜੇ ਤਨ ਮਨ ਮੌਲਣਾ ਤਾਂ ਬੁਢੇਪੇ ਵਿੱਚ ਵੀ ਮੌਲ ਜਾਣਾ, ਜੇ ਨਹੀਂ ਮੌਲਣਾ ਤਾਂ ਜਵਾਨੀ ਵਿੱਚ ਵੀ ਨਹੀਂ ਮੌਲਣਾ। ਬਾਬਾ ਫਰੀਦ ਸਾਹਿਬ ਨੇ ਬਚਨ ਕੀਤਾ, ਫਰੀਦਾ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ, ਕਾਲਾਂ ਵਾਲਿਆਂ ਵਿੱਚ ਜਿਨ੍ਹਾਂ ਨੇ ਨਹੀਂ ਪਰਮੇਸ਼ਰ ਨੂੰ ਸਿਮਰਿਆ, ਧੌਲਿਆਂ ਵਿੱਚ ਕੋਈ ਸਿਮਰਦਾ, ਇੰਦਰੇ ਰਹਿ ਜਾਂਦੇ ਆ, ਲੱਕ ਦੁਖਣ ਲੱਗ ਜਾਂਦਾ, ਗੋਡੇ ਦੁਖਣ ਲੱਗ ਜਾਂਦੇ, ਬਹਿ ਨਹੀਂ ਹੁੰਦਾ। ਧੌਲੀ ਰਾਵੈ ਕੋਏ ਕਰ ਸਾਈਂ ਸਿਉਂ ਪਿਹੜੀ ਰੰਗ ਨਵੇਲਾ ਹੋਏ। ਅਤੇ ਨਾਲ ਹੀ ਗੁਰੂ ਅਮਰਦਾਸ ਮਹਾਰਾਜ ਨੇ ਇੱਕ ਬਚਨ ਲਿਖਿਆ, ਮਹੱਲਾ ਤੀਜਾ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ। ਕਾਲਿਆਂ ਧੌਲਿਆਂ ਦਬਾਲਿਆਂ ਦੇ ਕੋਲ ਨਹੀਂ, ਜੇ ਕੋ ਚਿੱਤ ਪਰਮੇਸ਼ੁਰ ਨਾਲ ਲਾ ਲਵੇ। ਗੁਰੂ ਅਮਰਦਾਸ ਮਹਾਰਾਜ ਦਾ ਬੁਢੇਪੇ ਵਿੱਚ ਇਹ ਤਨ ਮਨ ਮੌਲਿਆ, ਪਹਿਲਾਂ ਨਹੀਂ ਸੀ ਪਤਾ। ਇੱਕੀ ਵਾਰ ਗੰਗਾ ਦੇ ਦਰਸ਼ਨ ਕਰ ਗਏ, 22ਵੀਂ ਵਾਰੀ ਗੁਰੂ ਬਣ ਕੇ ਗਏ, ਫਿਰ 22ਵੀਂ ਵਾਰੀ ਗੁਰੂ ਬਣ ਕੇ ਗਏ। ਅੱਜ ਵੀ ਉੱਥੇ ਹਰਿਦੁਆਰ ਉਹਨਾਂ ਦੀ ਜਗ੍ਹਾ ਬਣੀ ਆ ਗੁਰੂ ਅਮਰਦਾਸ ਮਹਾਰਾਜ ਦੀ। ਅਤੇ ਤਨ ਮਨ ਮੌਲਿਆ ਰਾਮ ਸਿਉਂ, ਸੰਗ ਸਾਧ ਸਹੇ ਲੜੀਆ। ਮੌਲਿਆ ਕਿੱਦਾਂ? ਸਾਧਾਂ ਨਾਲ ਸਹੇਲਪੁਣਾ ਪਾਇਆ, ਸਾਧਾਂ ਨਾਲ ਮਿੱਤਰਚਾਰਾ ਪਾਇਆ, ਰੱਬ ਦਿਆਂ ਪਿਆਰਿਆਂ ਨਾਲ ਮਿੱਤਰਚਾਰਾ ਪਾਇਆ। ਤੁਸੀਂ ਕਿਸੇ ਅਫਸਰ ਤੋਂ ਕੰਮ ਕਢਾਉਣਾ ਹੋਵੇ, ਉਹਦੇ ਨਿਆਣਿਆਂ ਨਾਲ ਮਿੱਤਰਚਾਰਾ ਪਾ ਲਓ, ਉਹਦੇ ਨਿਆਣਿਆਂ ਨਾਲ ਮਿੱਤਰਚਾਰਾ ਪਾ ਲਓ ਅਫਸਰ ਤੋਂ ਕੰਮ ਕਢਾਉਣਾ। ਉਹ ਫਿਰ ਨਿਆਣੇ ਕਹਿੰਦੇ, ਪਾਪਾ ਮੈਂ ਮਰਨ ਲੱਗਾ ਜੇ ਤੂੰ ਇਹਦਾ ਕੰਮ ਨਹੀਂ, ਮੇਰਾ ਮਿੱਤਰਿਆ ਇਹ, ਜੇ ਤੂੰ ਕੰਮ ਨਹੀਂ ਕਰਨਾ ਮੈਂ ਮਰਨ ਲੱਗਾ। ਉਹ ਫਿਰ ਅਫਸਰ ਕਰ ਦਿੰਦਾ, ਜਿਹੜੇ ਉਹਦੇ ਪਿਆਰੇ ਆ ਉਹਨਾਂ ਨਾਲ ਸਹੇਲਪੁਣਾ ਪਾ ਲਾ, ਵੀ ਜਿਹੜੇ ਰੱਬ ਦੇ ਬੰਦੇ ਆ, ਰੱਬ ਦਿਆਂ ਬੰਦਿਆਂ ਨਾਲ ਸਹੇਲਪੁਣਾ ਪਾ ਲਾ। ਵੀ ਅੱਜ ਕੱਲ੍ਹ ਰੱਬ ਦਿਆਂ ਬੰਦਿਆਂ ਨੂੰ ਗੱਲਾਂ ਕਰਦੇ ਆ, ਉਹ ਕਹਿੰਦੇ ਖਰੇ ਵਿਹਲੇ ਹੀ ਖਾਂਦੇ ਆ, ਵਿਹਲੇ ਹੀ ਖਾਣਾ ਜਿਹਨਾਂ ਦਾ ਪਿਤਾ ਅਮੀਰ ਹੋਵੇ। ਸੰਤਾਂ ਮਹਾਤਮਾ ਨੇ ਫਿਰ ਵਿਹਲੇ, ਉਹਨਾਂ ਦਾ ਪਿਤਾ ਅਮੀਰ ਹੈ, ਉਹ ਬੈਠੇ, ਜਿਹੜੇ ਅਮੀਰ ਬੱਚੇ, ਅਮੀਰ ਪਰਿਵਾਰਾਂ ਦੇ ਬੱਚੇ ਆ, ਉਹ ਕੰਮ ਥੋੜ੍ਹੋ ਕਰਦੇ ਆ, ਉਹ ਮੌਜ ਲੈ ਰਹੇ ਆ। ਇੱਦਾਂ ਜਿਹੜਾ ਬਾਪ ਅਮੀਰ ਹੋਵੇ, ਜਿਹਦਾ ਪਿਤਾ ਗੁਰੂ ਨਾਨਕ ਹੋਵੇ, ਜਿਹਦਾ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਹੋਵੇ, ਉਹਨੇ ਮੰਨ ਲਿਆ ਮੇਰੇ ਨਿਆਣੇ ਚੱਕੋ ਪੋਤਾ ਚਾਬੀਆਂ ਲੈ, ਸਾਰਾ ਜੋ ਮਰਜ਼ੀ ਪਦਾਰਥ ਖਾਓ, ਆਹ ਜਿੱਥੇ ਤੁਸੀਂ ਬੈਠੇ ਦੇਖੋ ਪਦਾਰਥਾਂ ਦਾ ਘਾਟਾ। ਉਹ ਭਾਵੇਂ ਸਮਾਂ ਜਿੱਦਾਂ ਦਾ ਮਰਜ਼ੀ ਕੱਟ ਗਏ, ਅੱਗੇ ਬਿਨਾਂ ਪੱਖਿਆਂ ਤੋਂ ਮੱਛਰਾਂ ਦੇ ਵਿੱਚ ਬਹਿ ਕੇ ਧੁੱਪੇ ਤੋਂ ਘੁੰਮ ਘੁੰਮ ਕੇ ਚੋਹ ਦੇ ਵਿੱਚ ਸਿਆਲ ਨੂੰ ਠੰਡੇ ਪਾਣੀ 'ਚ ਬਹਿ ਕੇ ਸਾਨੂੰ ਏ ਸੀ ਲਵਾ ਕੇ ਦੇ ਗਿਆ ਪੱਖੇ, ਅੱਜ ਅਸੀਂ ਮਾੜੀ ਜਿਹੀ ਗਰਮੀ ਹੋਵੇ ਉੱਠ ਕੇ ਨੱਠ ਜਾਂਦੇ ਹਾਂ। ਪਰ ਉਹ ਆਪਣੇ ਜੀਵਨ ਨੂੰ ਕਰੜਾ ਕਰਕੇ ਕਰ ਗਏ। ਪਰ ਅਮੀਰੀ ਇੱਥੇ ਸਾਡੇ ਜਿਹੜੇ ਅਸੀਂ ਬਾਅਦ ਵਿੱਚ ਆਉਣੇ ਵਾਲੇ, ਸਾਡੀਆਂ ਪੀੜ੍ਹੀਆਂ ਨੂੰ ਸੁੱਖ ਦੇਗਾ। ਆਇਆਂ ਬੰਦਿਆਂ ਨੂੰ ਕਮਰੇ ਬਿਣਦੇ ਆ, ਬਾਥਰੂਮ ਬਣੇ ਨੇ ਤਾਂ ਬਾਹਰ ਜਾਣਾ ਪੈਂਦਾ ਸੀ, ਉਹਨਾਂ ਦੀ ਕਮਾਈ ਆ। ਸਾਧਾਂ ਨਾਲ ਸਹੇਲਪੁਣਾ ਪਾਉਣਾ, ਉਹਦਿਆਂ ਰੱਬ ਦਿਆਂ ਪਿਆਰਿਆਂ ਨਾਲ ਸਹੇਲਪੁਣਾ ਪਾਉਣਾ, ਸੰਗ ਸਾਧ ਸਹੇਲੜੀਆ, ਤਿੰਨ ਦੁੱਖ ਨਾ ਕਬ ਹੋ ਉਤਰੇ, ਸੰਗ ਸਾਧ ਸਹੇਲੜੀਆ, ਸਾਧ ਜਨਾਂ 'ਤੇ ਬਾਹਰੀ, ਤਿੰਨ ਦੁੱਖ ਨਾ ਕਬੋ, ਸਾਧ ਜਨਾਂ 'ਤੇ ਬਾਹਰੀ ਸੇ ਰਹਿਣ ਅਕੇਲੜੀਆ। ਜਿਹੜੇ ਕਹਿੰਦੇ ਸਾਧਾਂ ਦੇ ਨਾਲ ਨਹੀਂ ਮਿਲਣਾ, ਸੰਤਾਂ ਨਾਲ ਸਹੇਲਪੁਣਾ ਨਹੀਂ ਕਰਨਾ, ਕਹਿੰਦੇ ਸਮਝ ਲਓ ਇਕੱਲੇ ਹੀ ਆ, ਇਕੱਲੇ ਹੀ ਆ, ਉਹਨਾਂ ਦੇ ਨਾਲ ਕੋਈ ਨਹੀਂ ਆ। ਤਿੰਨ ਦੁੱਖ ਨਾ ਕਬੋ ਉਤਰੇ ਸੇ ਜੰਮ ਕੇ ਬਸ ਪੜੀਆ, ਉਹਨਾਂ ਦਾ ਦੁੱਖ ਉਤਰ ਸਕਦਾ ਹੀ ਨਹੀਂ ਜੰਮ ਦੇ ਫੰਦੇ ਵਿੱਚ। ਸਤਿਗੁਰੂ ਬਾਬਾ ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਹੈ, ਅੰਚਲ ਗਏ ਕਿ ਸਾਧ ਕਾ ਤਰਨਾ ਇਹ ਸੰਸਾਰ, ਜਦੋਂ ਬੰਦੇ ਨੂੰ ਡਾਵਾਂ ਡੋਲ ਹੋਵੇ, ਪਾਣੀ 'ਚ ਲੰਘਣਾ ਹੋਵੇ, ਕਿਸੇ ਦਾ ਆਸਰਾ ਲੈ ਲਵੇ, ਸੌਖਾ ਚਲੇ ਜਾਂਦਾ। ਚਿੱਕੜ ਹੋਵੇ, ਬੁੜਾ ਡਿੱਗ ਪੈਂਦਾ, ਕਿਸੇ ਮੁੰਡੇ ਦੇ ਮੋਢੇ 'ਤੇ ਹੱਥ ਰੱਖ ਕੇ ਸੌਖਾ ਹੀ ਚੱਲ ਜਾਂਦਾ। ਆਸਰਾ ਹੋਵੇ ਕਿਸੇ ਦਾ, ਜਿਹੜਾ ਕਹਿੰਦਾ ਮੈਂ ਤਾਂ ਆਸਰਾ ਲੈਣਾ ਹੀ ਨਹੀਂ, ਡਿੱਗ ਜਾਵੇ, ਮੈਂ ਤਾਂ ਕਿਸੇ ਸੰਤ ਦੇ ਨੇੜੇ ਜਾਣਾ ਹੀ ਨਹੀਂ, ਸਿੱਧੇ ਗੁਰੂ ਗ੍ਰੰਥ ਸਾਹਿਬ ਨੂੰ ਮਿਲਣਾ। ਸਿੱਧੇ ਤਾਂ ਤੁਸੀਂ ਚੀਫ ਮਿਨਿਸਟਰ ਨੂੰ ਨਹੀਂ ਮਿਲ ਸਕਦੇ, ਇੱਥੇ ਜਾ ਕੇ ਮਿਲਣ ਨੂੰ। ਰੱਬ ਤਾਂ ਬਹੁਤ ਵੱਡੀ ਗੱਲ ਹੈ, ਇੱਕ ਬੰਦਿਆਂ ਦਾ ਚੁਣਿਆ ਹੋਇਆ ਬੰਦਾ, ਉਹਨੂੰ ਤੁਸੀਂ ਮਿਲਣਾ, ਅਤੇ ਮੋਹਰੇ ਬੜੀਆਂ ਸਿਫਾਰਿਸ਼ਾਂ ਪਾਉਣੀਆਂ ਪੈਂਦੀਆਂ ਤਾਂ ਜਾ ਕੇ ਮਿਲਦਾ ਬੰਦਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਚੇਤਾ ਰੱਖਿਓ, ਜਿਹੜੇ ਸਾਧਾਂ ਤੋਂ ਬਾਹਰੇ ਆ,
ਜਿਹੜੇ ਕਹਿੰਦੇ ਸੰਤਾਂ ਨੂੰ ਨਹੀਂ ਮਿਲਣਾ, ਸਿੱਧੇ ਹੀ ਗੁਰੂ ਗ੍ਰੰਥ ਸਾਹਿਬ ਨੂੰ ਮਿਲਣਾ। ਸਾਧ ਜਨਾਂ 'ਤੇ ਗੁਰੂ ਗ੍ਰੰਥ ਸਾਹਿਬ ਦਾ ਵਚਨ ਹੈ, ਸਾਧ ਜਨਾਂ 'ਤੇ ਬਾਹਰੀ, ਇੱਕ ਸਾਧ ਵਚਨ ਹੈ, ਇੱਕ ਜਨ ਹੈ, ਜਨ ਵੀ ਉਹਦਾ ਹੀ ਨਾਮ ਹੈ, ਸਾਧ ਵੀ ਤਕਰੀਬਨ ਤਿੰਨ ਰਲਦੇ ਮਿਲਦੇ ਨਾਮ ਹੈ, ਅਵਸਥਾ ਦੇ ਨਾਮ ਹੈ। ਪ੍ਰਹਲਾਦ ਨੂੰ ਸਾਧ ਵੀ, ਪ੍ਰਹਲਾਦ ਨੂੰ ਸੰਤ ਵੀ ਲਿਖਿਆ, ਪ੍ਰਹਲਾਦ ਨੂੰ ਜਨ ਵੀ ਲਿਖਿਆ, ਪ੍ਰਹਲਾਦ ਨੂੰ ਭਗਤ ਵੀ ਲਿਖਿਆ। ਭਗਤ ਜਨਾਂ ਦੀ ਸਦਾ ਤੂੰ ਰੱਖਦਾ ਹਰ ਜੀਓ, ਭਗਤ ਜਨਾਂ ਪ੍ਰਹਲਾਦ ਨੂੰ ਲਿਖਿਆ, ਪ੍ਰਹਲਾਦ ਸੰਤ ਕੀ ਪੈ ਜਨ ਰਾਖੀ ਹਰ ਨਾਕ ਸਾਰੇ ਗੁਣ। ਅਤੇ ਸਾਧਾਂ ਦੇ ਤੋਂ ਬਾਹਰਾ ਹੋਵੇ, ਸਾਧ ਜਨਾਂ 'ਤੇ ਬਾਹਰੀ ਸੇ ਰਹਿਣ ਅਕੇਲੜੀਆ, ਤਿੰਨ ਦੁੱਖ ਨਾ ਕਬੂ ਉਤਰੇ, ਮਤ ਭੁਲੇਖਾ ਰਹਿ ਜਾਵੇ ਸਾਨੂੰ ਜੰਮ ਨਹੀਂ ਫੜੂਗਾ, ਸੇ ਜੰਮ ਕੇ ਬਸ ਪੜੀਆ, ਜੰਮ ਉਹਨਾਂ ਨੂੰ ਫੜ ਕੇ ਲਿਜਾਵੇਗਾ। ਕਬੀਰ ਜੰਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਇੱਕ ਜੋ ਸਾਧੂ ਮੋਹਿ ਮਿਲਿਓ ਤਿੰਨ ਲੀਆ ਆਂਚਲ ਲਾਏ। ਮੈਨੂੰ ਤਾਂ ਇੱਕ ਸਾਧੂ ਮਿਲ ਗਿਆ, ਕਹਿੰਦੇ ਉਹਨੇ ਬਚਾ ਦਿੱਤਾ, ਉੱਦਾਂ ਆ ਕੰਮ ਔਖਾ ਬੜਾ। ਆਹ ਜਿਹੜੇ ਤੁਸੀਂ ਇੱਥੇ ਪੁਲਿਸ ਹੈ ਮਹਾਂਪੁਰਸ਼ ਦੱਸਦੇ ਹੁੰਦੇ, ਕਹਿੰਦੇ ਇਹ ਇਸ ਧਰਤੀ ਦੇ ਜਾਮ ਹੈ, ਇੱਕ ਅੱਗੇ ਇਹਦੇ ਵਰਗੀ ਇੱਕ ਹੋਰ ਆ ਫੌਜ ਮੂਹਰੇ, ਕਹਿੰਦੇ ਉਹ ਅੱਗੇ ਲਿਜਾਣੇ ਵਾਲੇ ਜਾਮ ਹੈ। ਕਟਾਪਾ ਤਾਂ ਇਹਨਾਂ ਦਾ ਨਹੀਂ ਸਹਿ ਹੁੰਦਾ, ਉਹਨਾਂ ਦਾ ਬਹੁਤ ਔਖਾ। ਕਬੀਰ ਸਾਹਿਬ ਨੇ ਕਿਹਾ ਉਹ ਤਾਂ ਬਹੁਤ ਔਖਾ, ਸਹਿਆ ਨਹੀਂ ਜਾਂਦਾ। ਕਹਿੰਦੇ ਸੇ ਜੰਮ ਕੇ ਬਸ ਬੜੀਆ, ਰਤਨ ਜਵੇਹਰ ਲਾਲ ਹਰ ਕੰਠ 'ਤੇ ਨਾ ਜੜੀਆ, ਰਤਨ ਜਵੇਹਰ ਲਾਲ ਹਰ, ਜਿੱਦਾਂ ਕੰਠ ਦੇ ਵਿੱਚ ਕਈ ਲੋਕ ਗਹਿਣੇ ਪਾਉਂਦੇ ਆ, ਰਤਨ ਪਾ ਕੇ ਸੋਨੇ ਵਿੱਚ ਜਵਾਹਰ ਪਾ ਲੈਣੇ, ਸੋਹਣੇ ਇਹਦੇ ਵਿੱਚ ਨਗ ਪਾ ਲੈਣੇ, ਕਹਿੰਦੇ ਇਹ ਉੱਦਾਂ ਜਿੱਦਾਂ ਗਹਿਣਾ ਕਈ ਬੰਦੇ ਨਾਲ ਗਲ ਵਿੱਚ ਪਾ ਕੇ ਰੱਖਦੇ, ਗਲ ਉਹਨੂੰ ਲਾਉਂਦੇ ਆ ਜਿਹੜਾ ਜ਼ਿਆਦਾ ਪਿਆਰਾ ਹੋਵੇ। ਆਵੇ ਭੈਣੇ ਗਲ ਮਿਲੇ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਗਲ ਮਿਲ ਕੇ ਉਹਨੂੰ ਹੀ ਗੰਦਾ ਗਲ ਮਿਲਦਾ ਜੇ ਇੰਨਾ ਪ੍ਰੇਮ ਹੋਵੇ। ਅਤੇ ਕਹਿੰਦੇ ਫਿਰ ਤਿੰਨ ਦੁੱਖ ਨਾ ਕਬੂ ਉਤਰ, ਜੰਮ ਕੇ ਬਸ ਪੜੇ, ਰਤਨ ਜਵੇਹਰ ਲਾਲ ਹਰ, ਹਰੀ ਪਰਮੇਸ਼ਰ ਨਿਰੰਕਾਰ ਨੂੰ ਜਿਨ੍ਹਾਂ ਨੇ ਕੰਠ ਦੇ ਨਾਲ, ਜਿਨ੍ਹਾਂ ਨੇ ਆਪਣੇ ਗਲੇ ਦੇ ਨਾਲ ਪਰੋਇਆ ਹੋਇਆ, ਗਹਿਣੇ ਮੰਗਰ ਉਹਨੂੰ ਸੰਭਾਲ ਕੇ ਰੱਖਿਆ ਹੋਇਆ, ਕੰਠ 'ਤੇ ਨਾ ਜੜੀਆ, ਨਾਨਕ ਬਾਂਛੇ ਧੂੜ ਤਿੰਨ। ਕਹਿੰਦੇ ਗੁਰੂ ਨਾਨਕ ਸਾਹਿਬ ਕਹਿੰਦੇ ਉਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਗਲੇ ਨਾਲ ਪਰਮੇਸ਼ਰ ਨੂੰ ਪਿਆਰ ਦੇ ਨਾਲ ਰੌਲਾਇਆ ਹੋਇਆ, ਮੈਂ ਉਹਨਾਂ ਬੰਦਿਆਂ ਦੀ ਧੂੜ ਮੰਗਦਾ। ਦੇਖੋ ਗੁਰਸਿੱਖ ਕਹਿੰਦੇ ਅਸੀਂ ਨਹੀਂ, ਉਹ ਸਿੱਧੇ ਮੈਂ ਕਈ ਦੇਖਿਆ ਸੰਤਾਂ ਨੂੰ ਫਤਿਹ ਬੁਲਾਈ ਜਾਂਦੇ, ਫਤਿਹ ਬਰਾਬਰ ਦੇ ਨੂੰ ਹੁੰਦੀ ਆ, ਵੱਡੇ ਨੂੰ ਫਤਿਹ ਥੋੜ੍ਹੋ ਹੁੰਦੀ ਹੈ। ਕਈ ਦੋਏ ਕੰਮ ਕਰੀ ਜਾਂਦੇ, ਨਾਲੇ ਫਤਿਹ ਵੀ ਬੁਲਾਈ ਜਾਂਦੇ, ਮੱਥਾ ਵੀ ਟੇਕੀ ਜਾਂਦੇ, ਪਤਾ ਨਹੀਂ ਅਗਿਆਨਤਾ ਹੈ ਕਿਤੇ ਸੋਝੀ ਲਈ ਨਹੀਂ ਹੈ। ਸੰਤਾਂ ਮਹਾਤਮਾ ਨੂੰ ਕਹਿੰਦੇ ਤਿੰਨ ਕਿ ਨਾਨਕ ਬਾਂਛੇ ਧੂੜ ਤਿੰਨ, ਉਹਦੀ ਧੂੜ ਲੈਣੀ ਆ, ਮੈਂ ਉਹਨੂੰ ਫਤਿਹ ਥੋੜ੍ਹੋ, ਮੇਰੇ ਬਰਾਬਰ ਦਾ ਥੋੜ੍ਹੋ ਆ, ਫਤਿਹ ਤਾਂ ਬਰਾਬਰ ਦੇ ਨੂੰ ਆ। ਨਾਨਕ ਬਾਂਛੇ ਧੂੜ ਤਿੰਨ, ਪ੍ਰਭ ਸਰਨੀ ਦਰ ਪੜੀਆ, ਪਰਮੇਸ਼ਰ ਦੀ ਸਰਨ ਵਿੱਚ ਦਰ 'ਤੇ ਪਏ ਆ, ਰੀਸਾਂ ਕਰਨ ਦਨਾੜੀਆਂ ਜੋ ਸੇਵਨ ਦਰ ਖੜੀਆਂ, ਜੋ ਜੋ ਦੀਸੇ ਗੁਰ ਸੇ ਖੜਾ, ਤਿਸ ਨਿਬ ਨਿਬ ਲਾਗੋਂ ਪਾਏ ਜੀਓ, ਆਖਾਂ ਬਿਰਥਾਂ ਜੀ ਕੀ ਮੈਂ ਸੱਜਣ ਦੇ ਮਿਲਾਏ ਜੀਓ, ਜਿਹੜੇ ਦਰਵਾਜ਼ੇ 'ਤੇ ਖੜਾ ਮੈਨੂੰ ਪਰਮੇਸ਼ਰ ਮਿਲਾ ਦਿਓ ਜੀ। ਪਹੁੰਚਾ ਨਗਰ ਦੁਆਰਕਾ, ਸਿੰਘ ਦੁਆਰ ਖਲੋਤਾ ਜਾਏ, ਸੁਦਾਮਾ ਪਹੁੰਚਿਆ ਦੁਆਰਕਾ, ਮੋਰੇ ਦੁਆਰਪਾਲ ਖੜਾ, ਉਹਨੂੰ ਕਹਿੰਦਾ ਮੈਂ ਭਗਵਾਨ ਕ੍ਰਿਸ਼ਨ ਨੂੰ ਮਿਲਣਾ। ਕਹਿੰਦੇ ਤੈਨੂੰ ਕੀ ਕੰਮ ਹੈ? ਕਹਿੰਦਾ ਮੇਰੇ ਮਿੱਤਰ ਹੈ ਉਹ। ਸਰਨੀ ਦਰਪੜੀਆ, ਨਾਨਕ ਬਾਂਛੇ ਤੋੜ ਤਿੰਨ, ਪ੍ਰਭ ਸਰਨੀ ਦਰਪੜੀਆ, ਮਹਾਰਾਜ ਮੈਨੂੰ ਜਿਹੜੇ ਦਰਵਾਜ਼ੇ 'ਤੇ ਮੈਨੂੰ ਮਿਲਾ ਦਿਓ, ਮੈਂ ਮਿਲਣਾ ਚਾਹੁੰਦਾ, ਮੈਨੂੰ ਵੀ ਮਿਲਾ ਦਿਓ। ਤੁਸੀਂ ਦਰਵਾਜ਼ੇ 'ਤੇ ਹਰ ਵੇਲੇ ਰਹਿੰਦੇ, ਹਰ ਵੇਲੇ ਤੁਸੀਂ ਉਹਦਾ ਦਰਸ਼ਨ ਕਰਦੇ, ਤੁਸੀਂ ਮੇਰਾ ਵੀ ਮਿਲਾਪ ਕਰਾ ਦਿਓ। ਮਗਰ ਪ੍ਰਭ ਅਰਾਧਨਾ ਬੌੜਨਾ ਜਨ ਮੜੀਆ, ਮਗਰ ਦੇ ਮਹੀਨੇ ਵਿੱਚ ਸਤਿਗੁਰੂ ਜੀ ਨੇ ਕਿਹਾ ਪਰਮੇਸ਼ੁਰ ਦਾ ਆਰਾਧਨ ਕਰੋ ਭਾਈ, ਮੁੜ ਕੇ ਜਨਮਾਂ ਵਿੱਚ ਨਹੀਂ ਆਉਂਗੇ ਤੁਸੀਂ, ਮੁੜ ਕੇ ਜਨਮਾਂ ਵਿੱਚ ਆਪਣੀ ਮਰਜ਼ੀ ਨਾਲ ਆ ਜਾਵੇ, 100 ਵਾਰੀ ਕੋਈ ਆ ਜਾਵੇ, ਇਹ ਨਹੀਂ ਵੀ ਉਹਦੀ ਮਰਜ਼ੀ ਨਾਲ ਕਿਤੇ ਜਮਾਤਾਂ, ਕਿਤੇ ਭਖਾਰੀਆਂ ਦੇ ਝੁੱਗੀਆਂ 'ਚ ਜਾਂ ਕਿਤੇ ਇੱਧਰ ਉੱਧਰ, ਆਪਣੀ ਮਰਜ਼ੀ ਨਾਲ ਆ ਸਕਦਾ ਜਦੋਂ ਮਰਜ਼ੀ, ਖੁਸ਼ੀ ਹੈ, ਮੁਕਤ ਪੁਰਸ਼ ਹੈ, ਜਿੱਧਰ ਮਰਜ਼ੀ ਚਲੇ ਜਾਵੇ ਉਹਦੀ ਮਰਜ਼ੀ ਆ, ਮਰਜ਼ੀ ਨਾਲ ਆ ਜਾਵੇ, ਮਰਜ਼ੀ ਨਾਲ ਚਲੇ ਜਾਵੇ। ਮਹਾਂਪੁਰਸ਼ ਵੀ ਦੁਆਰਾ ਆਏ, ਕਈ ਜਨਮ ਮਹਾਂਪੁਰਸ਼ਾਂ ਨੇ ਵੀ ਧਾਰਨ ਕੀਤੇ, ਉਹ ਆਪਣਾ ਦੀ ਮਰਜ਼ੀ ਹੈ। ਅਫਸਰ ਹੈ ਜੇਲ੍ਹ ਵਿੱਚ, ਆਪਣੀ ਮਰਜ਼ੀ ਨਾਲ ਜਾਂਦਾ, ਮਰਜ਼ੀ ਨਾਲ ਬਾਹਰ ਆ ਜਾਂਦਾ, ਬਾਕੀ ਜੇਲ੍ਹ 'ਚੋਂ ਨਾ ਆਪਣੀ ਮਰਜ਼ੀ ਨਾਲ ਆਏ ਨਾ ਜਾ ਸਕੇ। ਅਸੀਂ ਆਪਣੀ ਮਰਜ਼ੀ ਨਾਲ ਨਾ ਆਏ ਹਾਂ, ਨਾ ਆਪਣੀ ਮਰਜ਼ੀ ਨਾਲ ਜਾ ਸਕਦੇ ਹਾਂ। ਮਹਾਂਪੁਰਸ਼ ਆਪਣੀ ਮਰਜ਼ੀ ਨਾਲ ਆਏ ਤਾਂ ਮਰਜ਼ੀ ਨਾਲ ਚਲੇ ਗਏ, ਉਹ ਸਾਨੂੰ ਛਡਾਉਣ ਆਏ ਸੀ। ਜਿੱਦਾਂ ਜੇਲ੍ਹ 'ਚ ਅਫਸਰ ਕਹਿੰਦਾ ਵੀ ਇੱਦਾਂ ਕੰਮ ਨਾ ਗਾਹਾਂ ਕਰਿਓ, ਹੁਣ ਤੁਹਾਨੂੰ ਮੈਂ ਛਡਾ ਦਿੰਦਾ, ਗਾਹਾਂ ਇਹ ਕੰਮ ਨਾ ਕਰਿਓ, ਨਹੀਂ ਤੁਸੀਂ ਮੁੜ ਕੇ ਫਿਰ ਇੱਥੇ ਹੀ ਫਸ ਜਾਣਾ। ਉਹ ਸਮਝਾਉਣ ਆਉਂਦੇ ਆ, ਜਿਹੜੇ ਕੈਦੀ ਸਮਝ ਗਏ ਮੁੜ ਕੇ ਉਹ ਤਾਂ ਬਾਹਰ ਰਹਿ ਗਏ, ਮੁੜ ਕੇ ਨਾ ਆਏ, ਜਿਹੜੇ ਨਹੀਂ ਸਮਝੇ ਉਹਨੇ ਕਿਹਾ ਐਵੇਂ ਬੋਲੀ ਜਾਂਦਾ, ਹੈ ਇਹਨੂੰ ਕੀ ਪਤਾ, ਉਹ ਮੁੜ ਕੇ ਫਿਰ ਉੱਥੇ ਹੀ ਆ ਗਏ। ਇਹ ਜੇਲ੍ਹ ਖਾਨਾ ਹੈ ਸੰਸਾਰ,
ਮਗਰ ਪ੍ਰਭ ਆਰਾਧਣਾ, ਪਰਮੇਸ਼ੁਰ ਦਾ ਆਰਾਧਨ ਕਰਿਆ ਕਰੋ, ਉਹਨੂੰ ਚੇਤੇ ਕਰਿਆ ਕਰੋ, ਯਾਦ ਕਰਿਆ ਕਰੋ। ਆਰਾਧਨ ਹੁੰਦਾ ਚੇਤੇ ਰੱਖਣਾ, ਯਾਦ ਕਰਨਾ, ਹਰ ਵੇਲੇ ਉਹਦੀ ਯਾਦ ਬਣੀ ਰਹਿਣੀ। ਜਿੰਨਾ ਜ਼ਿਆਦਾ ਪਿਆਰ ਹੋਵੇ, ਮੁੜ ਮੁੜ ਕੇ ਉਹਦੀ ਯਾਦ ਅੰਦਰ ਵੜਦੀ ਰਹਿੰਦੀ ਹੈ। ਦੇਖੋ ਤੁਸੀਂ ਧਿਆਨ ਲਾ ਕੇ, ਜਿਹਦਾ ਕਿਸੇ ਚੀਜ਼ ਨਾਲ ਜ਼ਿਆਦਾ ਪਿਆਰ ਹੈ ਉਹੀ ਅੰਦਰ ਰਹਿੰਦੀ ਹੈ। ਜਿਨ੍ਹਾਂ ਨੇ ਪਰਮੇਸ਼ੁਰ ਨੂੰ ਮੱਘਰ ਮਹੀਨੇ ਦੇ ਵਿੱਚ ਸਤਿਗੁਰੂ ਜੀ ਨੇ ਗਿਆਨ ਬਖਸ਼ਿਆ ਹੈ, ਪਰਮੇਸ਼ੁਰ ਦਾ ਆਰਾਧਨ ਕਰਿਆ ਕਰੋ ਭਾਈ, ਚਾਹੇ ਜੀਭ ਬੰਦ ਕਰਕੇ, ਚਾਹੇ ਜੀਭ ਚਲਾ ਕੇ, ਕਿਸੇ ਤਰ੍ਹਾਂ ਵੀ ਉਹਦੀ ਸਿਫਤ ਸਲਾਹ ਕਰਿਆ ਕਰੋ, ਆਰਾਧਨ ਕਰਿਆ ਕਰੋ। ਬਹੁਤ ਨਾ ਜਨਮ ਮੜੀਆ, ਮੁੜ ਕੇ ਜਨਮਾਂ ਵਿੱਚ ਨਹੀਂ ਤੁਸੀਂ ਆਓਗੇ। ਸਾਰਿਆਂ ਦਾ ਧੰਨਵਾਦ, ਜਿੰਨੇ ਤੁਸੀਂ ਵਾਗੀ ਢਾਡੀ ਵੀ ਬਹੁਤ ਆਏ ਨੇ, ਉਹਨਾਂ ਸਾਰਿਆਂ ਦਾ ਆਪਾਂ ਵਿਚਾਰ ਸਰਵਣ ਕਰਨੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਇਹ 23 ਤਰੀਕ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਆ ਰਿਹਾ। ਬਹੁਤ ਸੰਗਤਾਂ ਪਿੰਡਾਂ ਵਿੱਚ ਮਨਾਉਣ ਗਈਆਂ, ਪਰ ਅਸੀਂ ਚੰਡੀਗੜ੍ਹ ਉਸ ਪਵਿੱਤਰ ਅਸਥਾਨ 'ਤੇ ਪੂਰਨਮਾਸੀ ਮੰਨਦੀ ਹੈ, ਅਤੇ ਉੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। 1 10ਵੇਂ ਪਾਤਸ਼ਾਹ ਜੀ ਦਾ ਜਨਮਦਿਨ ਉੱਥੇ ਮਨਾਉਂਦੇ ਹਾਂ ਅਸੀਂ, 1 ਗੁਰੂ ਨਾਨਕ ਸਾਹਿਬ ਜੀ ਦਾ। ਬਾਕੀ ਪੂਰਨਮਾਸੀ ਹਰੇਕ ਪੂਰਨਮਾਸੀ ਮਨਾਉਂਦੇ ਹਾਂ। ਗੁਰੂ ਨਾਨਕ ਸਾਹਿਬ ਜੀ ਦਾ ਜਨਮ ਦਿਹਾੜਾ ਆ ਰਿਹਾ। ਗੁਰਸਿੱਖ ਸਾਰਿਆਂ ਪਿੰਡਾਂ ਵਿੱਚ ਗੁਰਸਿੱਖਾਂ ਦੀ ਹੁਣ ਇੱਛਾ ਹੈ, ਪ੍ਰਭਾਤ ਫੇਰੀਆਂ ਕੱਢਣ ਵਾਸਤੇ ਤਿਆਰੀਆਂ ਨੇ, ਅਤੇ ਗੁਰਸਿੱਖਾਂ ਦੇ ਮਨ ਦੀ ਭਾਵਨਾ ਹੈ ਆਪਣੇ ਗੁਰੂ ਦਾ ਜਨਮਦਿਨ ਮਨਾਇਆ ਜਾਵੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।